ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਕਾਸ਼ਦੀਪ ਸਿੰਘ ਸਾਇੰਸ ਸਿਟੀ ਦੇ ਅੱਜ ਦੇ ਸਾਇੰਸ ਸਿਟੀ ਵੱਲੋਂ ਅੱਜ ਆਰਗੇਨਾਈਜ਼ ਕੀਤਾ ਜਾ ਰਿਹਾ ਆਨਲਾਈਨ ਵੈਬੀਨਾਰ ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਦਾ ਇਹ ਦਿਨ ਵਰਲਡ ਇੰਟੈਲੈਕਚੁਅਲ ਪ੍ਰਾਪਰਟੀ ਡੇ ਅਸੀਂ ਪੇਟੈਂਟ ਇਨਫੋਰਮੇਸ਼ਨ ਸੈਂਟਰ ਐਂਡ ਟੈਕਨੋਲੋਜੀ ਇਨੋਵੇਸ਼ਨ ਸਪੋਰਟ ਸੈਂਟਰ ਆਫ ਪੰਜਾਬ ਸਟੇਟ ਕਾਉਂਸਿਲ ਫॉर ਸਾਇੰਸ ਐਂਡ ਟੈਕਨੋਲੋਜੀ ਦੇ ਨਾਲ ਮਿਲ ਕੇ ਆਰਗੇਨਾਈਜ਼ ਕਰ ਰਹੇ ਹਾਂ। ਸਾਡੇ ਨਾਲ ਅੱਜ ਉਚੇਚੇ ਤੌਰ ਤੇ ਅੱਜ ਇਸ ਇਵੈਂਟ ਦੇ ਵਿੱਚ ਜੁੜੇ ਹੋਏ ਨੇ ਡਾਕਟਰ ਨੀਲਮ ਜੈਰਸ ਜੀ, डायरेक्टर जनरल पुष्पागुदा साइंस सिटी, डॉक्टर राजेश ग्रोवर जी, डायरेक्टर पुष्पागुदा साइंस सिटी, डॉक्टर बलविंदर सिंह सोच जी, एसोसिएट प्रोफेसर एंड हेड डिपार्टमेंट ऑफ बायोटेक्नोलॉजी एंड डिप्टी कोऑर्डिनेटर IPRS एंड टैक्नोलॉजी ट्रांसफर सैल पंजाबी यूनिवर्सिटी पटियाला एंड उन्होंने नाल साडे जुड़े ने पंजाबी यूनिवर्सिटी पटियाला तो ही डॉक्टर मिनी सिंह एसोसिएट प्रोफेसर डिपार्टमेंट ऑफ बायोटेक्नोलॉजी पंजाबी यूनिवर्सिटी पटियाला। तो मैं प्रोग्राम के शुरू रिक्वेस्ट करांगा डॉक्टर राजेश ग्रोवर डायरेक्टर पुष्पागुदा साइंस सिटी जी कि वो अज के वक्-वक् इंस्टीट्यूशनस तो साडे नाल जुड़े हुए विद्यार्थियों नूं और अज के जुड़े हुए साडे नाल सारे मेहमानों नूं जी आयां नूं कहण और अपने स्वागत शब्द जिहड़े नाल साझे करन। डॉक्टर राजेश ग्रोवर जी। धन्यवाद आकाशदीप एंड ਤੁਹਾਨੂੰ ਸਾਰਿਆਂ ਨੂੰ ਇਸ ਪਲੇਟਫਾਰਮ ਤੇ ਸਾਡੇ ਜਿਹੜੇ ਸ਼ਰੋਤਾ ਨੇ ਸਾਡੇ ਨਾਲ ਜੁੜੇ ਹੋਏ ਨੇ ਮੈਂ ਸਾਰਿਆਂ ਨੂੰ ਇੱਕ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹਰ ਸਾਲ IPR ਡੇ ਜਿਹੜਾ 26 ਅਪ੍ਰੈਲ ਨੂੰ ਮਨਾਇਆ ਜਾਂਦਾ ਔਰ ਬਟ ਕਿਉਂਕਿ ਕੁਝ ਐਡਮਿਨਿਸਟ੍ਰੇਟਿਵ ਕਾਰਨ ਸੀਗੇ ਜਿਹਦੇ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ ਸਾਨੂੰ 30 ਅਪ੍ਰੈਲ ਨੂੰ ਅੱਜ ਦੇ ਦਿਨ ਅਸੀਂ ਮਨਾ ਰਹੇ ਹਾਂ। ਔਰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅਸੀਂ ਇੱਕ ਇਹੋ ਜਿਹੀ ਸੁਸਾਇਟੀ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਕਰਕੇ ਨੌਲੇਜ ਦੀ ਖਾਸ ਕਰਕੇ ਸਾਇੰਸ ਦੀ ਨੌਲੇਜ ਦੀ ਇੱਕ ਬਹੁਤ ਵੱਡੀ ਇੱਕ ਮਹੱਤਤਾ ਹੈ, ਇੱਕ ਬਹੁਤ ਵੱਡੀ ਜ਼ਰੂਰਤ ਹੈ ਔਰ ਉਹਦੇ ਵਿੱਚ ਇਨੋਵੇਸ਼ਨ ਕ੍ਰੀਏਟੀਵਿਟੀ ਜਿਹੜਾ ਸਾਡੀ ਇਕਨੋਮੀ ਦੇ ਉੱਤੇ ਉਹਦਾ ਬਹੁਤ ਵੱਡਾ ਇੰਪੈਕਟ ਹੈ। ਤੇ ਇਸ ਨੂੰ ਹੀ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਜਿਹੜਾ ਡੇ ਹੈ ਇੰਟੈਲੈਕਚੁਅਲ ਪ੍ਰਾਪਰਟੀ ਡੇ, ਵਰਲਡ ਇੰਟੈਲੈਕਚੁਅਲ ਪ੍ਰਾਪਰਟੀ ਡੇ ਅਸੀਂ ਹਰ ਸਾਲ ਇਹਦਾ ਇੱਥੇ ਸਾਇੰਸ ਸਿਟੀ ਵੱਲੋਂ ਮਨਾਇਆ ਜਾਂਦਾ ਔਰ ਪਰਪਸ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਆਪਣੀ ਜਿਹੜੀ ਨੈਕਸਟ ਜਨਰੇਸ਼ਨ ਹੈ ਉਹਨੂੰ ਅਸੀਂ ਟ੍ਰੇਨ ਕਰ ਸਕੀਏ ਕਿਉਂਕਿ ਜਦੋਂ ਨੌਲੇਜ ਹੈ ਉਹ ਕ੍ਰੀਏਟੀਵਿਟੀ ਹੈ, ਇਨੋਵੇਸ਼ਨ ਹੈ ਤੇ ਤੁਹਾਡੇ ਜਿਹੜੇ ਰਾਈਟਸ ਨੇ ਉਹਨੂੰ ਵੀ ਪ੍ਰੋਟੈਕਟ ਕਰਨ ਦੀ ਜ਼ਰੂਰਤ ਹੈ। ਤੁਹਾਡੀ ਜਿਹੜੀ ਨੌਲੇਜ ਕੰਟਰੀਬਿਊਸ਼ਨ ਤੁਸੀਂ ਰਿਸਰਚ ਐਂਡ ਡਿਵੈਲਪਮੈਂਟ ਕੀਤੀ ਹੈ ਉਹਨੂੰ ਵੀ ਪ੍ਰੋਟੈਕਟ ਕਰਨ ਦੀ ਜ਼ਰੂਰਤ ਹੈ ਔਰ ਇਸ ਕਰਕੇ ਹੀ ਗਵਰਨਮੈਂਟ ਵੱਲੋਂ ਕੁਝ ਲਾਜ਼ ਬਣਾਏ ਗਏ, ਕੁਝ ਰੂਲਸ ਬਣਾਏ ਗਏ ਨੇ ਜਿਹਦੇ ਵਿੱਚ ਉਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਗਈ ਹੈ ਉਹ ਤੁਹਾਡੀ ਇੰਟੈਲੈਕਚੁਅਲ ਪ੍ਰਾਪਰਟੀ ਨੂੰ ਔਰ ਉਸੇ ਇੰਟੈਲੈਕਚੁਅਲ ਪ੍ਰਾਪਰਟੀ ਦੀ ਜਿਹੜੀ ਹੈਗੀ ਅੱਗੇ ਕਿਉਂਕਿ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਕੋਵਿਡ ਟਾਈਮ ਦੇ ਵਿੱਚ ਵੀ ਵੈਕਸੀਨਸ ਕਿੰਨੇ ਸਾਰੇ ਡਿਵੈਲਪ ਹੋਏ ਉਹ ਸਾਰੇ ਹੀ ਪ੍ਰਾਪਰਟੀ ਰਾਈਟਸ ਦੇ ਅੰਡਰ ਆਉਂਦੇ ਹੈਗੇ ਨੇ ਕਿ ਕੋਈ ਕੰਪਨੀ ਉਹਦਾ ਕਾਪੀ ਕਰਕੇ ਉਸੇ ਟੈਕਨੋਲੋਜੀ ਨੂੰ ਉਹਨੂੰ ਆਪਣਾ ਵੈਕਸੀਨਸ ਨਾਲ ਤਿਆਰ ਕਰ ਲਏ। ਇਸ ਤਰ੍ਹਾਂ ਹੀ ਕਿੰਨੇ ਹੀ ਈਵਨ ਸਾਡੀ ਜਿਓਗ੍ਰਾਫੀਕਲ ਇੰਡੀਕੇਟਰਸ ਜਾਂ ਜਿਹੜੀ ਵੀ ਸਾਡੇ ਬੁੱਕਸ ਲਿਖੀਆਂ ਜਾਂਦੀਆਂ ਨੇ ਬਹੁਤ ਸਾਰੇ ਇਸ ਤਰ੍ਹਾਂ ਦੀ ਚੀਜ਼ਾਂ ਹੈਗੀਆਂ ਨੇ ਜਿਹਦੇ ਵਿੱਚ ਕਾਪੀਰਾਈਟਸ ਵਗੈਰਾ ਇਸ਼ੂਜ਼ ਆਉਂਦੇ ਨੇ, ਪੇਟੈਂਟ ਇਸ਼ੂਜ਼ ਆਉਂਦੇ ਨੇ, ਉਹ ਸਾਰਿਆਂ ਦੀ ਹੀ ਅੱਜ ਜਿਹੜੀ ਆਪਾਂ ਇਸ ਪਲੇਟਫਾਰਮ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹੈਗੇ ਔਰ ਮੈਂ ਇਸ ਮੌਕੇ ਤੇ ਸਾਡੇ ਨਾਲ ਅਸੀਂ ਬੜੇ ਹੀ ਖੁਸ਼ਕਿਸਮਤ ਹਾਂ ਸਾਡੇ ਨਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਡਾਇਰੈਕਟਰ ਜਨਰਲ ਡਾਕਟਰ ਨੀਲਿਮਾ ਜੈਰਸ ਸਾਡੇ ਵਿੱਚ ਜੁਆਇਨ ਕੀਤਾ ਹੋਇਆ ਔਰ ਨਾਲ ਹੀ ਸਾਡੇ ਨਾਲ ਅੱਜ ਦੇ ਸਪੀਕਰਸ ਹੈਗੇ ਨੇ ਜਿਹੜੇ ਕਿ ਡਾਕਟਰ ਬਲਵਿੰਦਰ ਸਿੰਘ ਸੋਚ ਜੋ ਕਿ ਐਸੋਸੀਏਟ ਪ੍ਰੋਫੈਸਰ ਹੈ ਹੈਡ ਬਾਇਓਟੈਕਨੋਲੋਜੀ ਡਿਪਾਰਟਮੈਂਟ ਦੇ ਔਰ ਨਾਲ ਹੀ ਡਿਪਟੀ ਡਾਇਰੈਕਟਰ ਹੈਗੇ ਨੇ ਉੱਥੇ ਦੇ ਇਨੋਵੇਸ਼ਨ ਸੈੱਲ ਦੇ IPR ਸੈੱਲ ਦੇ ਔਰ ਜੋ ਕਿ ਸਾਡੇ ਨਾਲ ਅੱਜ ਗੱਲਬਾਤ ਕਰਨਗੇ IPR ਫॉर ਬਡਿੰਗ ਇਨੋਵੇਟਰਸ ਐਂਡ ਸਟਾਰਟਅਪਸ ਔਰ ਨਾਲ ਹੀ ਸਾਡੇ ਨਾਲ ਅੱਜ ਜੁੜੇ ਹੋਏ ਨੇ ਕੁਝ ਇਨੋਵੇਟਰਸ ਜਿਨ੍ਹਾਂ ਨੇ ਆਪਣੀ ਜਰਨੀ ਜਿਹੜੀ ਹੈਗੀ ਆ ਉਹ ਲੈਬ ਟੂ ਮਾਰਕੀਟ ਕੀਤੀ। ਉਹਦੇ ਵਿੱਚ ਸਾਡੇ ਨਾਲ ਡਾਕਟਰ ਮਿਨੀ ਸਿੰਘ ਫਰੋਮ ਐਸੋਸੀਏਟ ਪ੍ਰੋਫੈਸਰ ਇਨ ਦਾ ਡਿਪਾਰਟਮੈਂਟ ਆਫ ਬਾਇਓਟੈਕਨੋਲੋਜੀ ਉਹਨਾਂ ਨੇ ਵੀ ਸਾਡੇ ਨਾਲ ਜੁਆਇਨ ਕੀਤਾ ਹੈ ਔਰ ਇਸ ਦੇ ਇਲਾਵਾ ਸਾਡੇ ਨਾਲ ਦੋ ਇਨੋਵੇਟਰਸ ਜੁੜੇ ਹੈ ਇੱਕ ਮਿਸਟਰ ਚਰਨਜੀਤ ਸਿੰਘ ਜਿਨ੍ਹਾਂ ਨੇ ਆਪਣੀ ਟੈਕਨੋਲੋਜੀਜ਼ ਨੂੰ ਆਪਣੇ ਪ੍ਰੋਜੈਕਟਸ ਨੂੰ ਕਮਰਸ਼ੀਅਲਾਈਜ਼ ਕੀਤਾ ਹੈ। ਮਿਸਟਰ ਚਰਨਜੀਤ ਸਿੰਘ CAD ਐਪਲੀਕੇਸ਼ਨ ਇੰਜੀਨੀਅਰ ਨੇ ਔਰ ਪੈਰਾਮੀਟ੍ਰਿਕ ਡਿਜ਼ਾਈਨ ਐਂਡ ਸੋਲਿਊਸ਼ਨ ਦੇ ਵਿੱਚ और मिस्टर वनराज रापू साई तेजा वो भी इनोवेटर हैं और क्वालिटी एश्योरेंस इंजीनियर ने शिप बिल्डिंग सेंटर बियास दे विच। सो मैं सारिਆਂ ਦਾ ਇੱਥੇ ਇੱਕ ਵਾਰਮ ਵੈਲਕਮ ਕਰਦਾ ਹਾਂ, ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ ਔਰ ਇਹਦੇ ਨਾਲ ਹੀ ਮੈਂ ਕਿਉਂਕਿ ਸਾਡੇ ਵਿੱਚ ਇਨੋਵੇਟਰਸ ਨੂੰ ਅੱਜ ਸੁਣਨ ਦੇ ਲਈ ਸਾਡੇ ਜਿਹੜੇ
श्रोता ने वो साडे नाल जुड़े हुए ने। तो मैं सारिਆਂ ਦਾ एक बारी उस पार्टिसिपेंट का भी बहुत इत्थे जी आया करना। थैंक यू वेरी मच एंड ओवर टू डॉक्टर भल्ला। थैंक यू सर, थैंक्स अ लॉट। इस तो पहले कि हुण मैं साडे डायरैक्टर जनरल डॉक्टर नीलिमा जैस जी नूं इनॉग्रेट रिमार्क्स देने वास्ते कहां। मैं चाहांगा कि मैं उन्हां दा रूप आप सारिਆਂ दे नाल जरूर एक बारी ब्रीफ दे विच कर देवां। आप जी साइंस एंड एनवायरनमेंट क्षेत्र विच डबल गोल्ड मैडलिस्ट होने के नाल स्टेट अवार्डी भी ने। साइंस सिटी विखे बतौर डायरैक्टर जनरल की सेवा तो पहला आप जी पंजाब स्टेट काउंसिल फॉर साइंस एंड टैक्नोलॉजी विखे बतौर एग्जीक्यूटिव डायरैक्टर सेवा निभा चुके हैं। इस दे नाल ही आप जी स्टेट बायोडाइवर्सिटी बोर्ड एंड स्टेट इनोवेशन काउंसिल के मैंबर सैक्रटरी भी रह चुके हैं। राज विच पेटेंट इनफॉर्मेशन सेंटर, क्लाइमेट चेंज नॉलेज सेंटर, एनविस सेंटर ਅਤੇ ਰੀਜਨਲ ਸੈਂਟਰ ਫॉर ਐਜੂਕੇਸ਼ਨ ਔਨ ਸਸਟੇਨੇਬਲ ਡਿਵੈਲਪਮੈਂਟ ਬਣਾਉਣ ਵਿੱਚ ਆਪ ਜੀ ਨੇ ਅਹਿਮ ਭੂਮਿਕਾ ਨਿਭਾਈ ਹੈ। ਸਾਇੰਸ ਸਿਟੀ ਨੇ ਆਪ ਜੀ ਦੀ ਅਗਵਾਈ ਵਿੱਚ ਹੀ ਸਨ 2016 ਵਿੱਚ ਨੈਸ਼ਨਲ ਅਵਾਰਡ ਫॉर ਸਾਇੰਸ ਕਮਿਊਨੀਕੇਟਰ ਵੀ ਹਾਸਲ ਕੀਤਾ ਸੀ। ਸੋ ਮੈਂ ਹੁਣ ਗੁਜ਼ਾਰਿਸ਼ ਕਰਾਂਗਾ ਡਾਕਟਰ ਨੀਲਿਮਾ ਜੈਸ ਜੀ ਨੂੰ ਕਿ ਉਹ ਪਲੀਜ਼ ਆਪਣੇ ਇਨੋਗਰਲ ਰਿਮਾਰਕਸ ਜਿਹੜੇ ਸਾਡੇ ਨਾਲ ਸਾਂਝੇ ਕਰਨ। ਡਾਕਟਰ ਨੀਲਿਮਾ ਜੈਸ ਜੀ। Thank you so much, Akashdeep. Thank you for the very kind words. And a very good afternoon, everybody. Dr. Such, Dr. Mini Singh, ਸਾਡੇ ਨਾਲ ਦਿਵਿਆ ਕੌਸ਼ਿਕ ਹੈ, Punjab State Council for Science and Technology. So Punjab State Council is the sponsor of this program. So a very warm welcome to you, Divya, as well. I would have loved ਤੁਹਾਡੇ ਐਗਜ਼ੀਕਟਿਵ ਡਾਇਰੈਕਟਰ ਡਾਕਟਰ ਜਤਿੰਦਰ ਅਰੋੜਾ ਔਰ ਨਾਲ ਤੁਹਾਡੇ ਜੁਆਇੰਟ ਡਾਇਰੈਕਟਰ ਡਾਕਟਰ ਦੀਪਿੰਦਰ ਬਖਸ਼ੀ ਵੀ ਜੇ ਉਹ ਜੁਆਇਨ ਕਰ ਸਕਦੇ, ਬਟ ਆਈ ਨੋ ਕਿ ਦੇ ਆਰ ਬਿਜ਼ੀ ਸਮਵੇਅਰ ਐਲਸ, ਉਹਨਾਂ ਨੇ ਮੈਨੂੰ ਕਾਲ ਕਰਕੇ ਦੱਸਿਆ ਸੀ। ਬਟ ਇਨ ਐਨੀ ਕੇਸ you are the one who is representing everybody, so a very warm welcome to you also. We have with us Dr. Mini Singh and Mr. Charanjit Singh, Mr. Vanajar Raghu Sai Teja, and I'm not sure कि थोड़े mentor साडे नाल है कि नहीं, Mr. Kamaljeet Kent. तुसी सारियां दा बहुत बहुत स्वागत आज साडे इस प्रोग्राम दे विच, और नाल ही वो सारे स्टूडेंट्स ਜਿਹੜੇ ਅੱਜ ਸਾਡੇ ਨਾਲ ਜੁੜੇ ਹੈ ਔਰ ਅਗਰ ਉਹਨਾਂ ਦੇ ਮੈਂਟਰਸ ਟੀਚਰਸ ਵੀ ਜੁੜੇ ਹੈ ਤਾਂ we really welcome you all to this platform. ਔਰ ਆਕਾਸ਼ਦੀਪ ਜੀ ਨੇ ਕਿਹਾ ਇਨੌਗਰਲ ਰਿਮਾਰਕਸ, ਮੈਨੂੰ ਲੱਗਦਾ ਹੈ ਕਿ ਕੋਈ ਖਾਸ ਰਿਮਾਰਕਸ ਨਹੀਂ ਮੈਂ ਦੇਣੇ ਚਾਹਾਂਗੀ, ਮੈਂ ਸਿਰਫ ਇੱਕ ਦੋ ਗੱਲਾਂ ਕਰਨੀਆਂ ਚਾਹਾਂਗੀ ਤੁਹਾਡੇ ਨਾਲ। ਜੇ ਪੋਸੀਬਲ ਹੋਏ ਤਾਂ the person who is controlling the platform, ਜੇ ਕੁਝ ਲੋਕ ਮੇਰੀ ਕਿਸੇ ਗੱਲ ਦਾ ਜਵਾਬ ਦੇਣਾ ਚਾਹਣ ਤਾਂ ਪਲੀਜ਼ ਸਭ ਨੂੰ ਅਨਮਿਊਟ ਕਰ ਦਿਓ ਥੋੜੀ ਦੇਰ ਲਈ। ਅੱਜ ਅਸੀਂ ਇੱਕ ਬੜੇ ਇੰਪੋਰਟੈਂਟ ਮੁੱਦੇ ਤੇ ਗੱਲ ਕਰਨ ਵਾਲੇ ਹਾਂ ਔਰ ਇਹ ਮੁੱਦਾ ਹੈ ਸਾਡੀ ਪ੍ਰਾਪਰਟੀ ਦਾ। ਔਰ ਪ੍ਰਾਪਰਟੀ ਇੱਕ ਐਸੀ ਚੀਜ਼ ਹੈ ਜਿਹਦੀ ਕਿ ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਕੋਲ ਜਿੰਨੀ ਜ਼ਿਆਦਾ ਪ੍ਰਾਪਰਟੀ ਹੋਏ ਉਹ ਅਸੀਂ ਉਹਨੂੰ ਸੰਭਾਲ ਕੇ ਔਰ ਸਹੇਜ ਕੇ ਰੱਖੀਏ। ਔਰ ਇਹ ਹੈ ਇੰਟੈਲੈਕਚੁਅਲ ਪ੍ਰਾਪਰਟੀ, ਤਾਂ ਇਸ ਕਰਕੇ ਇਹਨੂੰ ਵਿਕਸਿਤ ਕਰਨਾ ਔਰ ਇਹਨੂੰ ਸਹੇਜਣਾ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਮੈਂ ਆਪਣੇ ਸ਼ਰੋਤਾਵਾਂ ਨੂੰ ਪੁੱਛਣਾ ਚਾਹਾਂਗੀ ਕਿ ਜੇ ਸਪੋਜ਼ ਤੁਸੀਂ ਕਿਸੇ ਜਗ੍ਹਾ ਤੇ ਖੜੇ ਹੋ ਔਰ ਕੋਈ ਤੁਹਾਨੂੰ ਕਹਿੰਦਾ ਹੈ ਜਾਂ ਤੁਸੀਂ ਕਿਸੇ ਨੂੰ ਦੱਸਦੇ ਹੋ ਕਿ ਜ਼ਮੀਨ ਦਾ ਇਹ ਟੁਕੜਾ ਮੇਰਾ ਹੈ, ਤਾਂ ਉਹ ਕਿਵੇਂ ਦੱਸਦੇ ਹੋ, ਕੀ ਕਰਦੇ ਹੋ ਤੁਸੀਂ ਇੱਕ ਜਨਰਲ ਪ੍ਰਾਪਰਟੀ ਨੂੰ अपनी प्रूव करन वास्ते? कोई दस सकता है? कोई अनम्यूट? रजिस्ट्री करवाते हैं। हाँ जी, रजिस्ट्री कराते हैं, बिल्कुल रजिस्ट्री कराते हैं। तो हम क्या करते हैं रजिस्ट्री करवाने के लिए, और क्या करना होता है, हमें उसकी बाउंड्री मार्क करनी पड़ती है कि कौन सी, अगर हम मान लो हमारे पास जमीन है तो हम उसकी निशानदेही कराते हैं। आपने देखा होगा कई बार जमीन के टुकड़ों पर छोटे छोटे से कॉर्नर में पत्थर लगे होते हैं, वो बेसिकली निशानदेही होती है। या हम उसमें एक बाउंड्री वॉल बनाते हैं और उस बाउंड्री वॉल के अंदर जो जगह है उस जगह को अपना सिद्ध करने के लिए हम उसकी रजिस्ट्री कराते हैं।
यानी कि गवर्नमेंट के तरफ से हमें एक डॉक्यूमेंट मिलता है जो हम कहीं भी दिखा के प्रूव कर सकते हैं कि ये चीज मेरी है। अब इस चीज को बेचूं, रखूं, जो मर्जी करूं, वो मेरा हक है, मालिकाना हक मेरा है। इसी तरह से अगर आपके पास कोई गाड़ी है, उसमें भी उसकी, आप अपनी गाड़ी में हर किसी को नहीं बैठने देते, आप अपने घर में हर किसी को नहीं घुसने देते बिना अपनी इजाजत के। वो इसीलिए क्योंकि वो आपकी प्रॉपर्टी है, और उसकी भी, गाड़ी की भी हम रजिस्ट्रेशन करवाते हैं। इसी तरह से वो जो प्रॉपर्टी जो हमारे अपने सोच की, हमारे अपने दिमाग की उपज है, हमारी इंटेलेक्चुअल प्रॉपर्टी है, अब उस प्रॉपर्टी को हम कैसे सहेजें, कैसे हम प्रूव करें कि अगर कोई किताब मैंने लिखी है, मान लो मैंने फिजिक्स पे एक किताब लिखी है और एक सिमिलर किताब फिजिक्स पे डॉक्टर सूच ने लिखी है, वो आज के स्पीकर हैं, आज के मेन स्पीकर हैं। अब हो सकता है कि आप सबको डॉक्टर सूच की किताब बहुत पसंद आए और मेरी बिल्कुल ना पसंद आए, और उसके बाद मैं कोशिश करूं कि नहीं, जो डॉक्टर सूच ने लिखी थी वो उन्होंने नहीं लिखी, वो मैंने लिखी थी। या तो मैं प्रूव करूंगी मैंने लिखी थी, या डॉक्टर सूच प्रूव करेंगे कि नहीं उन्होंने लिखी थी। तो वो प्रूव करने के लिए हम क्या करते हैं, उसके लिए हम अपनी किताब की कॉपीराइट रजिस्ट्रेशन करवाते हैं। इसी तरह से मान लीजिए मैंने कोई प्रोडक्ट बनाया और उस प्रोडक्ट को, वो प्रोडक्ट मेरा है, ये किसी को भी बताने के लिए मुझे उसकी रजिस्ट्रेशन करवानी पड़ती है, विच कैन बी इन फॉर्म ऑफ अ पेटेंट, और इट कैन बी अ कॉपीराइट जैसे मैंने कहा, और इट कैन बी अ डिजाइन रजिस्ट्रेशन, और इट कैन बी अ ट्रेडमार्क, or maybe if it is a plant, maybe it can be a plant variety. So all these issues are covered under intellectual property rights. तो जो इंटेलेक्चुअल प्रॉपर्टी राइट्स में मैं बहुत ज्यादा बात नहीं करूंगी, क्योंकि हमारे पास एक बहुत एक्सपर्ट है डॉक्टर सूच, इनके साथ पिछले 15-20 साल से हम काम कर रहे हैं, इसी इशू पे काम कर रहे हैं। और बेसिकली हम क्यों इसको पर इतना फोकस देते हैं, या पंजाब स्टेट काउंसिल फॉर साइंस एंड टेक्नोलॉजी या गवर्नमेंट ऑफ पंजाब क्यों फोकस देती है, वो इसीलिए कि किसी भी देश की इकोनॉमी इस चीज पे डिपेंड करती है कि उसके लोगों के पास इंटेलेक्चुअल प्रॉपर्टी कितनी है। और ये जितने सारी ये स्कीम्स चल रही हैं गवर्नमेंट की, मेक इन इंडिया, स्किल इंडिया, आत्मनिर्भर भारत, ये जितनी स्कीम्स हैं, ये सारी स्कीम्स में इंटेलेक्चुअल प्रॉपर्टी की इम्पोर्टेंस बहुत ज्यादा है। सिर्फ वो चीज बना के उसकी इंटेलेक्चुअल प्रॉपर्टी लेना ही काफी नहीं है, वो कैसे ली जाती है, क्या करना है, कितनी तरह की प्रॉपर्टी होती है, इसके बारे में आज हमें सूच साहब बताएंगे। पर उसके अलावा हमारे साथ 3 बड़े अच्छे इन्वेंटर्स हैं जिन्होंने प्रोडक्ट्स बनाए हैं। उसमें से मिनी सिंह जी के 2 ऐसे प्रोडक्ट हैं जो मार्केट में अब अवेलेबल हैं। तो उस चीज को मे आई रिक्वेस्ट अनम्यूट कर लें प्लीज अपने आप को जो बोल रहे हैं बीच में। अगर कोई प्रोडक्ट बनाया गया है, उस प्रोडक्ट को मार्केट तक ले जाना, सिर्फ प्रोडक्ट बनने से कोई फर्क नहीं पड़ता जब तक वो लोगों के काम ना आ सके, जब तक उसे लोग इस्तेमाल ना कर सके। तो उसकी कमर्शियलाइजेशन कराना वो एक टीडियस प्रोसेस होता है, पर उसमें हमें हार नहीं माननी। और आज मिनी सिंह हमें यही बताएंगे कि हम कैसे एक प्रोडक्ट को मार्केट तक ले जा सकते हैं। इसके अलावा 2 यंग इनोवेटर्स हैं हमारे पास, मिस्टर चरणजीत सिंह और मिस्टर साई तेजा। ये हमें बताएंगे कि ये आजकल इस पे काम कर रहे हैं, इनका काफी ज्यादा आगे ये निकल चुके हैं उसको मार्केट तक ले जाने में, कमर्शियलाइजेशन में, कि इनको क्या प्रॉब्लम्स आ रही हैं या इन्होंने उनको ओवरकम कैसे किया। सबसे बड़ी इंपॉर्टेंट बात यही है कि कोई अगर इशू आता है तो उसे हम ओवरकम कैसे करें। सो आई वुड सजेस्ट कि हम इनकी बातों को आज ध्यान से सुने
और उससे सीखें। और मुझे लगता है कि अगर हमारे इस वेबिनार से जो आप इंफॉर्मेशन लेते हो, अगर आप में से 2-4 लोग भी इस चीज को सुन लें, सीख लें और समझ लें और इनोवेटर्स बन जाएं और मार्केट में जाएं, तो मुझे लगेगा कि ये हमारा जो एफर्ट है ये सफल एफर्ट होगा। So thank you very much. Let us hear from the experts. Akashdeep, you are mute. Yes, unmute. Yes, sir. ਇਸ ਤੋਂ ਪਹਿਲਾਂ ਕਿ ਮੈਂ ਡਾਕਟਰ ਸੂਚ ਨੂੰ ਰਿਕੁਐਸਟ ਕਰਾਂ ਕਿ ਉਹ ਆਪਣਾ ਅੱਜ ਦੇ ਟੌਪਿਕ ਦੇ ਉੱਪਰ ਡਿਸਕਸ਼ਨ ਜਿਹੜੀ ਉਹ ਸ਼ੇਅਰ ਕਰਨ, ਮੈਂ ਆਪ ਸਾਰਿਆਂ ਦੇ ਨਾਲ ਡਾਕਟਰ ਸੂਚ ਜੀ ਦੇ ਬਾਰੇ 'ਚ ਥੋੜਾ ਜਿਹਾ ਤਾਰੂਫ ਉਹਨਾਂ ਦਾ ਕਰਵਾ ਦਿਆਂ। ਡਿਪਾਰਟਮੈਂਟ ਜਿਹੜੇ ਉਹ ਹੈਡ ਨੇ ਡਿਪਾਰਟਮੈਂਟ ਆਫ ਬਾਇਓਟੈਕਨੋਲੋਜੀ ਦੇ ਐਂਡ ਡਿਪਟੀ ਕੋਆਰਡੀਨੇਟਰ ਇੰਟੈਲੈਕਚੁਅਲ ਪ੍ਰੋਪਰਟੀ ਰਾਈਟਸ ਐਂਡ ਟੈਕਨੋਲੋਜੀ ਟ੍ਰਾਂਸਫਰ ਸੈੱਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ। ਐਂਡ ਇਸ ਤੋਂ ਪਹਿਲਾਂ ਉਹਨਾਂ ਨੇ ਜਿਹੜੀਆਂ ਸੇਵਾਵਾਂ ਨਿਭਾਈਆਂ ਨੇ ਐਜ਼ scientist in Patent Information Center established by Patent Facilitating Center, TIFAC, Department of Science and Technology, Government of India, New Delhi, and Government of Punjab at Punjab State Council for Science and Technology, Chandigarh. ਉਹਨਾਂ ਨੇ ਵੱਖ-ਵੱਖ ਜਿਹੜੇ ਆ ਲੈਕਚਰਸ ਜਿਹੜੇ ਨੇ ਪੂਰੇ ਨਾਰਥ ਇੰਡੀਆ ਦੇ ਵਿੱਚ ਜੇ ਸਟੇਟ ਵਾਈਜ਼ ਗੱਲ ਕਰੀਏ ਤਾਂ JNK ਤੋਂ ਲੈ ਕੇ ਪੰਜਾਬ, ਹਿਮਾਚਲ, ਹਰਿਆਣਾ, ਰਾਜਸਥਾਨ, ਉੱਤਰਾਂਚਲ ਤੱਕ ਉਹਨਾਂ ਨੇ ਅਲੱਗ-ਅਲੱਗ ਯੂਨੀਵਰਸਿਟੀਜ਼ ਦੇ ਵਿੱਚ ਔਰ ਕਾਲਜਿਸ ਦੇ ਵਿੱਚ 300 ਤੋਂ ਜ਼ਿਆਦਾ ਜਿਹੜੇ ਲੈਕਚਰਸ ਨੇ ਉਹ ਦੇ ਚੁੱਕੇ ਨੇ ਔਰ 50 ਤੋਂ ਜ਼ਿਆਦਾ ਉਹਨਾਂ ਦੇ ਰਿਸਰਚ ਪੇਪਰ ਜਿਹੜੇ ਆ ਉਹ ਪਬਲਿਸ਼ ਹੋ ਚੁੱਕੇ ਨੇ। ਸੋ ਉਹਨਾਂ ਨੇ ਸਾਡੇ ਨਾਲ ਅੱਜ ਜਿਸ ਟੌਪਿਕ ਦੇ ਉੱਪਰ ਡਿਸਕਸ਼ਨ ਕਰਨੀ ਆ ਉਹ ਹੈ ਇੰਟੈਲੈਕਚੁਅਲ ਪ੍ਰੋਪਰਟੀ ਰਾਈਟਸ ਫॉर ਬਡਿੰਗ ਇਨੋਵੇਟਰਸ ਐਂਡ ਸਟਾਰਟਅਪਸ। तो मैं रिक्वेस्ट करांगा डॉक्टर बलविंदर सिंह सूद जी कि वो अपना जो टॉपिक है वो स्टार्ट करेंगे। डॉक्टर सूद प्लीज। थैंक यू काशदीप जी, थैंक यू। मोस्ट रिस्पेक्टेड डॉक्टर नीलिमा जयरथ, माय मेंटर, डायरेक्टर जनरल पुष्पा गुजराल साइंस सिटी, डॉक्टर गरोवर डायरेक्टर पुष्पा गुजराल साइंस सिटी, डॉक्टर भल्ला जी, काशदीप जी, प्रोफेसर मिन्नी एंड ਸਾਰੇ ਪਾਰਟਿਸਪੈਂਟਸ ਜਿਹੜੇ ਵੱਖ-ਵੱਖ ਸਕੂਲਾਂ, ਕਾਲਜਿਸ, ਯੂਨੀਵਰਸਿਟੀਜ਼ ਤੋਂ ਜਾਂ ਆਪਣੇ ਸਟਾਰਟਅਪਸ ਤੋਂ ਆਏ ਨੇ। ਸਾਰਿਆਂ ਨੂੰ ਪਹਿਲਾਂ ਤਾਂ ਮੈਂ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਪਲੇਟਫਾਰਮ ਦਿੱਤਾ ਜਿੱਥੇ ਮੈਂ ਆਪਣੇ ਜਿਹੜੇ ਵਿਊਜ਼ ਨੇ ਇਹ ਕੋਈ ਇਨਫੋਰਮੇਸ਼ਨ ਹੈ ਜਿਹੜੀ ਰਿਗਾਰਡਿੰਗ IPRs ਇਹ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਸੋ IPRs ਮੇਰੇ ਵਾਸਤੇ ਡਾਕਟਰ ਜੈਰਤ ਨੇ ਬੜਾ ਸੌਖਾ ਕਰ ਦਿੱਤਾ ਕਿ ਉਹਨਾਂ ਨੇ ਬੇਸ ਬਣਾ ਦਿੱਤਾ, ਭੂਮਿਕਾ ਬੰਨ੍ਹ ਦਿੱਤੀ ਹੈ ਕਿ IPRs ਕਿਉਂ ਜ਼ਰੂਰੀ ਨੇ ਔਰ ਇਹਨਾਂ ਦੀ ਕਿਸ ਤਰ੍ਹਾਂ ਦੀ ਇਹ ਨੇਚਰ ਹੈ ਔਰ ਕਿਸ ਚੀਜ਼ ਵਾਸਤੇ ਅੱਜ ਦੇ ਯੁੱਗ ਦੇ ਵਿੱਚ ਇਹਨਾਂ ਦੀ ਇੰਪੋਰਟੈਂਸ ਜਾਂ ਮਹੱਤਤਾ ਕਿਉਂ ਵੱਧਦੀ ਜਾ ਰਹੀ ਹੈ। ਸੋ ਜੇ ਮੈਂ ਗੱਲ ਕਰਾਂ IPRs ਦੀ, ਇੰਟੈਲੈਕਚੁਅਲ ਪ੍ਰੋਪਰਟੀ ਦੀ, ਇੰਟੈਲੈਕਚੁਅਲ ਪ੍ਰੋਪਰਟੀ ਜਿਵੇਂ ਡਾਕਟਰ ਜੈਰਤ ਨੇ ਦੱਸਿਆ ਵੀ ਇੱਕ ਟਾਈਪ ਦੀ ਪ੍ਰੋਪਰਟੀ ਹੈ ਔਰ ਕਿਉਂ ਇਸ ਪ੍ਰੋਪਰਟੀ ਨੂੰ ਇਹ ਪਿਛਲੇ ਕੁਝ ਸਾਲਾਂ ਦੇ ਵਿੱਚ ਈਵਨ ਵਰਲਡ ਇੰਟੈਲੈਕਚੁਅਲ ਪ੍ਰੋਪਰਟੀ ਆਰਗੇਨਾਈਜੇਸ਼ਨ ਜਿਹੜੀ ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, ਇੰਟਰਨੈਸ਼ਨਲ ਲੈਵਲ ਤੇ ਕਾਫੀ ਚੀਜ਼ਾਂ ਇੰਟੈਲੈਕਚੁਅਲ ਪ੍ਰੋਪਰਟੀ ਦੇ ਰਿਲੇਟਡ ਮੈਨੇਜ ਕਰਦੀ ਆ, ਉਸ ਨੇ ਵੀ ਇਹ ਇੱਕ ਦਿਨ ਵਰਲਡ IP ਡੇ ਆ ਜਿਹੜਾ ਜਿਹਨੂੰ ਅਸੀਂ ਮਨਾਉਣ ਜਾ ਰਹੇ ਹਾਂ, ਇਹ ਦਿਨ 26 ਅਪ੍ਰੈਲ ਇਸ ਵਾਸਤੇ ਰੱਖਿਆ। ਔਰ ਇਸ ਤੋਂ ਵੀ ਇੰਪੋਰਟੈਂਟ IP ਦੇ ਨਾਲ ਜਿਹੜਾ ਯੂਥ ਨੂੰ ਜੋੜਿਆ ਔਰ ਇਹ ਸਾਲ ਦੀ ਜਿਹੜੀ ਥੀਮ ਹੈ IP ਐਂਡ ਯੂਥ ਇਨੋਵੇਟਿੰਗ ਫॉर ਏ ਬੈਟਰ ਫਿਊਚਰ, ਕਿਉਂਕਿ ਹਰ ਇੱਕ ਨੂੰ ਸਾਡੇ ਯੂਥ ਤੋਂ, ਚਾਹੇ ਉਹ ਯੂਥ ਇੰਡੀਵਿਜੂਅਲ ਹੈ, ਚਾਹੇ ਯੂਥ ਨੂੰ ਅਸੀਂ ਜੇ ਦੂਸਰੇ ਤਰੀਕੇ ਨਾਲ ਕਹਾਂ ਮੈਂ ਸਾਡੇ ਸਟਾਰਟਅਪਸ ਨੇ, ਸਾਡੇ ਬਡਿੰਗ ਐਂਟਰਪ੍ਰੀਨਿਓਰਸ ਨੇ, ਉਹ ਵੀ ਸਾਡੀ ਇੰਡਸਟਰੀ ਵਾਸਤੇ ਯੂਥ ਹੈ ਤੇ ਉਸ ਨੂੰ ਇਸ ਸਾਲ ਬੜੀ ਮਹੱਤਤਾ ਦਿੱਤੀ ਹੈ ਔਰ ਉਹਨਾਂ ਦੀਆਂ ਪੂਰੇ ਦੁਨੀਆ ਦੀਆਂ ਬੜੀਆਂ ਆਸਾਂ ਨੇ, ਬੜੀਆਂ ਉਮੀਦਾਂ ਨੇ ਸਾਡੇ ਯੂਥ ਤੋਂ, ਸਾਡੇ ਬਡਿੰਗ ਐਂਟਰਪ੍ਰੀਨਿਓਰਸ ਤੋਂ, ਸਾਡੇ ਬਡਿੰਗ ਇਨੋਵੇਟਰਸ ਤੋਂ ਕਿ ਉਹ ਇਸ ਜਿਸ ਤਰ੍ਹਾਂ ਉਹਨੇ ਬਾਕੀ ਸਾਰੇ ਖੇਤਰਾਂ ਦੇ ਵਿੱਚ ਮੱਲਾਂ ਮਾਰੀਆਂ ਨੇ, ਹਰ ਇੱਕ ਫੀਲਡ ਨੂੰ, ਚਾਹੇ IT ਸੈਕਟਰ ਹੈ,
ਚਾਹੇ ਇੰਡਸਟਰੀਅਲ ਸੈਕਟਰ ਹੈ, ਐਗਰੀਕਲਚਰ ਸੈਕਟਰ ਹੈ, ਬੜੀਆਂ ਸਿਖਰਾਂ ਤੇ ਪਹੁੰਚਾਇਆ ਹੈ। ਤਾਂ ਇਸ ਸਾਲ ਵਾਈਪੋ ਨੇ ਉਹਨਾਂ ਨੂੰ ਵੀ ਇਸ ਦੇ ਵਿੱਚ ਇਨਵੋਲਵ ਕੀਤਾ ਹੈ, ਡਾਇਰੈਕਟਲੀ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਕਿ ਤਾਂ ਕਿ ਸਾਡੇ ਜਿਹੜਾ ਐਨਰਜੈਟਿਕ ਯੂਥ ਹੈ ਉਸ ਦੀ ਜਿਹੜੀ ਭੂਮਿਕਾ ਹੈ ਉਹਨੂੰ ਅਸੀਂ ਐਕਸਪਲੋਰ ਕਰੀਏ, ਉਹਨਾਂ ਨੂੰ ਐਨਕਰੇਜ ਕਰੀਏ, ਨਾਟ ਓਨਲੀ ਕਿ ਉਹ ਸਿਰਫ ਆਪਣੇ ਵਾਸਤੇ ਜੌਬ ਕ੍ਰੀਏਟ ਕਰਨ, ਸਗੋਂ ਦੂਸਰਿਆਂ ਵਾਸਤੇ ਜੌਬ ਕ੍ਰੀਏਟ ਕਰਨ ਤੇ ਨੈਸ਼ਨਲ ਬਿਲਡਿੰਗ ਦੇ ਵਿੱਚ ਹੈਲਪ ਕਰਨ। ਸੋ ਇਸੇ ਕਰਕੇ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਨੇ ਵੀ ਬੜਾ ਰੈਲੇਵੈਂਟ ਮੈਨੂੰ ਟੌਪਿਕ ਕਿਹਾ ਵੀ ਅਸੀਂ ਵੀ ਉਸ ਥੀਮ ਦੇ ਨਾਲ ਹੀ ਆਪਾਂ ਰੈਲੇਵੈਂਟ ਜਿਹੜੀ ਹੈ ਟਾਕ ਆ ਉਹ ਆਪਾਂ ਇਸ ਵਾਰੀ ਇਸ ਵਿਸ਼ੇ ਤੇ ਗੱਲ ਕਰਨੀ ਆ ਯੂਥ ਵਾਸਤੇ, ਬਡਿੰਗ ਇਨੋਵੇਟਰਸ ਵਾਸਤੇ। ਸੋ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਮੈਂ ਜ਼ਿਆਦਾ ਇਹ ਡਿਟੇਲ 'ਚ ਨਹੀਂ ਜਾਂਦਾ, ਵੀ ਜਦੋਂ ਅਸੀਂ ਪ੍ਰੋਪਰਟੀ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਦੇ ਹਾਂ, ਤਾਂ ਸਾਰਿਆਂ ਨੂੰ ਪਹਿਲਾਂ ਸਾਡੀ ਗੱਲ ਆਉਂਦੀ ਹੈ ਵੀ ਅਸੀਂ ਪ੍ਰੋਪਰਟੀ ਦੀ ਗੱਲ ਕਰਦੇ ਹਾਂ ਵੀ ਜੇ ਅਸੀਂ ਬਿਜ਼ਨਸ ਨਵਾਂ ਸ਼ੁਰੂ ਕਰਨਾ, ਕੀ ਸਾਡੇ ਕੋਲੇ ਪ੍ਰੋਪਰਟੀ ਹੈ। ਜਦੋਂ ਅਸੀਂ ਪ੍ਰੋਪਰਟੀ ਦੀ ਗੱਲ ਕਰਦੇ ਹਾਂ ਤਾਂ ਇੱਕਦਮ ਸਾਡੇ ਦਿਮਾਗ ਦੇ ਵਿੱਚ ਦੋ ਤਰ੍ਹਾਂ ਦੀ ਪ੍ਰੋਪਰਟੀ ਆਉਂਦੀ ਆ। ਇੱਕ ਤਾਂ ਆਉਂਦੀ ਆ ਜਾਂ ਪ੍ਰੋਪਰਟੀ ਜਾਂ ਐਸੈਟਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਜਿਹਨੂੰ ਅਸੀਂ ਇਮੂਵੇਬਲ ਪ੍ਰੋਪਰਟੀ ਕਹਿੰਦੇ ਆ, ਵੀ ਸਾਡੇ ਕੋਲੇ ਲੈਂਡ ਹੈ, ਅਸੀਂ ਜੇ ਬਿਜ਼ਨਸ ਸ਼ੁਰੂ ਕਰਨਾ, ਜਾਂ ਸਾਡੇ ਕੋਲੇ ਆਫਿਸ ਹੈ ਜਿੱਥੇ ਅਸੀਂ ਬਿਜ਼ਨਸ ਸ਼ੁਰੂ ਕਰਨਾ, ਇੰਡਸਟਰੀ ਹੈ, ਸਾਡੇ ਕੋਲੇ ਇਨਫਰਾਸਟਰਕਚਰ ਹੈ। ਔਰ ਜਦੋਂ ਅਸੀਂ ਇਨਫਰਾਸਟਰਕਚਰ ਦੀ ਗੱਲ ਕਰਦੇ ਹਾਂ, ਫਿਰ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਸਾਡੇ ਕੋਲੇ ਉਹਦੀ ਓਨਰਸ਼ਿਪ ਹੈ, ਜਾਂ ਅਸੀਂ ਜੇ ਖਰੀਦਣੀ ਆ ਤਾਂ ਸਾਨੂੰ ਕੀ ਕਰਨਾ ਪਏਗਾ ਓਨਰਸ਼ਿਪ ਵਾਸਤੇ। ਅਸੀਂ ਕੋਈ ਇੰਡਸਟਰੀਅਲ ਲੈਂਡ ਖਰੀਦਣੀ ਆ ਜਾਂ ਆਫਿਸ ਖਰੀਦਣਾ, ਕੀ ਕਰਨਾ ਪਏਗਾ। ਜਿਵੇਂ ਇੱਕ ਪਾਰਟਿਸਪੈਂਟ ਨੇ ਬੜਾ ਅੱਛਾ ਆਨਸਰ ਦਿੱਤਾ ਸੀ, ਸਾਨੂੰ ਰਜਿਸਟਰੀ ਕਰਾਉਣੀ ਪੈਣੀ ਆ। ਸੋ ਮੀਨਸ ਰਜਿਸਟਰੀ ਕਰਵਾ ਕੇ ਅਸੀਂ ਉਹਦੇ ਓਨਰ ਬਣ ਸਕਦੇ ਹਾਂ। ਇਹ ਇੱਕ ਤਰੀਕਾ ਸਾਨੂੰ ਚਾਈਲਡਹੁੱਡ ਤੋਂ ਜਦੋਂ ਹੀ ਥੋੜੀ ਜਿਹੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਆ ਤਾਂ ਸਾਨੂੰ ਪਤਾ ਲੱਗਣ ਲੱਗ ਜਾਂਦਾ ਵੀ ਜੇ ਅਸੀਂ ਪ੍ਰਾਪਰਟੀ ਖਰੀਦਣੀ ਆ ਤਾਂ ਮਤਲਬ ਉਸ ਦੀ ਰਜਿਸਟਰੀ ਕਰਾਉਣੀ ਆ, ਤਾਂ ਹੀ ਅਸੀਂ ਆਪਣੇ ਆਪ ਨੂੰ ਮਾਲਕ ਸਿੱਧ ਕਰਾਂਗੇ ਜਾਂ ਮਾਲਕ ਬਣ ਪਾਵਾਂਗੇ। ਔਰ ਦੂਸਰੀ ਜਦੋਂ ਗੱਲ ਕਰਦੇ ਹਾਂ ਅਸੀਂ ਪ੍ਰੋਪਰਟੀ, ਜੇ ਅਸੀਂ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰਦਾ ਤਾਂ ਇੱਕਦਮ ਦੂਸਰਾ ਦਿਮਾਗ 'ਚ ਆਉਂਦਾ ਵੀ ਸਾਡੇ ਕੋਲੇ ਜਿਹੜੇ ਦੂਸਰੇ ਤਰ੍ਹਾਂ ਦੇ ਐਸੈਟਸ ਮੀਨਸ ਪੈਸਾ ਹੈ, ਇਨਵੈਸਟਮੈਂਟ ਹੈ, ਉਹ ਅਸੀਂ ਕਿੱਥੋਂ ਲੈ ਕੇ ਆਵਾਂਗੇ। ਸੋ ਇਹ ਦੋ ਹੀ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਆਉਂਦੀਆਂ ਨੇ। ਨੋ ਡਾਊਟ ਇਹ ਇੰਪੋਰਟੈਂਟ ਨੇ, ਜਦੋਂ ਸ਼ੁਰੂ ਕਰਨਾ ਇਹਨਾਂ ਨਾਲ ਹੀ ਸ਼ੁਰੂ ਹੁੰਦਾ। ਲੇਕਿਨ ਤੀਸਰੇ ਤਰ੍ਹਾਂ ਦੀ ਇੱਕ ਪ੍ਰੋਪਰਟੀ ਹੈ ਜਿਹਨੂੰ ਅਸੀਂ ਇੰਟੈਲੈਕਚੁਅਲ ਪ੍ਰੋਪਰਟੀ ਕਹਿੰਦੇ ਹਾਂ, ਜਿਹਨੂੰ ਡਿਸਕਸ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਅੱਜ ਦੇ ਯੁੱਗ ਵਿੱਚ ਜਿੰਨੀ ਉਸ ਨੂੰ ਸ਼ੁਰੂ ਕਰਨ ਵਾਸਤੇ ਇੰਪੋਰਟੈਂਸ ਆ ਸਾਡੀ ਮੂਵੇਬਲ ਔਰ ਇਮੂਵੇਬਲ ਪ੍ਰੋਪਰਟੀ ਦੀ, ਉਸ ਤੋਂ ਕਿਤੇ ਜ਼ਿਆਦਾ ਜਦੋਂ ਤੁਸੀਂ ਇੱਕ ਵਾਰੀ ਬਿਜ਼ਨਸ ਸ਼ੁਰੂ ਕਰ ਲੈਂਦੇ ਹੋ ਇਸ ਪ੍ਰੋਪਰਟੀ ਦੀ ਲੋੜ ਪੈਂਦੀ ਹੈ। ਔਰ ਜਦੋਂ ਤੁਸੀਂ ਉਸ ਬਿਜ਼ਨਸ ਦੇ ਵਿੱਚ 5 ਸਾਲ 10 ਸਾਲ ਉਹ 'ਚ ਗੁਜ਼ਾਰ ਲੈਂਦੇ ਹੋ, ਤੁਹਾਡਾ ਬਿਜ਼ਨਸ ਚੰਗੀ ਤਰ੍ਹਾਂ ਸ਼ੁਰੂ ਹੋ ਜਾਂਦਾ, ਤਾਂ ਤੁਹਾਨੂੰ ਅਹਿਸਾਸ ਹੁੰਦਾ ਹੈ ਵੀ ਜਿਹੜੀ ਮੇਰੀ IP ਹੈ, ਇੰਟੈਲੈਕਚੁਅਲ ਪ੍ਰੋਪਰਟੀ ਹੈ, ਉਸ ਦੀ ਕੀਮਤ ਸ਼ਾਇਦ ਮੇਰੀ ਜਿਹੜੀ ਟੈਂਜੀਬਲ ਪ੍ਰੋਪਰਟੀ ਹੈ, ਮੂਵੇਬਲ ਜਾਂ ਇਮੂਵੇਬਲ ਪ੍ਰੋਪਰਟੀ ਆ, ਉਸ ਤੋਂ ਕਈ ਗੁਣਾ ਜ਼ਿਆਦਾ ਹੈ। ਔਰ ਇਹ ਤੁਸੀਂ ਸਰਫ ਕਰਕੇ ਦੇਖ ਸਕਦੇ ਹੋ ਵੀ ਜੇ ਅੱਜ ਦੀ ਡੇਟ ਦੇ ਵਿੱਚ ਗੂਗਲ ਸਿਰਫ ਆਪਣਾ ਨਾਮ ਵੇਚ ਦੇਵੇ, ਆਪਣਾ ਟ੍ਰੇਡਮਾਰਕ ਵੇਚ ਦੇਵੇ, ਕੋਕਾ ਕੋਲਾ ਸਿਰਫ ਆਪਣਾ ਟ੍ਰੇਡਮਾਰਕ ਵੇਚ ਦੇਵੇ, ਤਾਂ ਉਹਦੀ ਵੈਲਿਊ ਜਿੰਨੇ ਉਹਨਾਂ ਦੇ ਆਫਿਸ ਔਰ ਇਨਫਰਾਸਟਰਕਚਰ ਦੀ ਕਾਸਟ ਹੈ, ਉਸ ਦੀ ਵੈਲਿਊ ਹੈ ਉਸ ਤੋਂ ਕਈ ਗੁਣਾ ਜ਼ਿਆਦਾ ਵੈਲਿਊ ਹੈ। ਸੋ ਇਸ ਕਰਕੇ ਸਾਨੂੰ ਇਹ ਬੜੀ ਸਮਝਣ ਦੀ ਲੋੜ ਹੈ ਵੀ ਇਹ ਇੰਟੈਲੈਕਚੁਅਲ ਪ੍ਰੋਪਰਟੀ ਹੈ ਕਿ ਜਦੋਂ ਅਸੀਂ ਆਪਣਾ ਕੋਈ ਬਿਜ਼ਨਸ ਸ਼ੁਰੂ ਕਰ ਰਹੇ ਹਾਂ, ਇਹਦੇ ਵਾਸਤੇ ਸਾਨੂੰ ਕੀ ਕਰਨਾ ਪੈਣਾ। ਸੋ ਅਸੀਂ ਇਹ ਬੜਾ ਬਰੀਫ ਦੇ ਵਿੱਚ ਅੱਜ ਕੋਸ਼ਿਸ਼ ਕਰਾਂਗੇ ਵੀ ਕੰਪਰੀਹੈਂਸਿਵ ਵੇ ਦੇ ਵਿੱਚ ਮੈਂ ਤੁਹਾਨੂੰ ਇੱਕ ਝਾਤ ਮਰਵਾਵਾਂ ਇਸ ਚੀਜ਼ ਦੀ। ਸੋ ਇਹ ਬੜੀ ਸਿੰਪਲ ਜੀ ਵੀ ਇਹ ਪ੍ਰੋਡਕਟ ਆਫ ਮਾਈਂਡ ਹੈ ਵਿਚ ਹੈਵ ਸਮ ਵੈਲਿਊ ਟੂ ਦਾ ਸੋਸਾਇਟੀ। ਇਹਦਾ ਕੀ ਮਤਲਬ ਹੈ? ਸੋ ਇਹਦਾ ਮਤਲਬ ਇਹ ਹੈ ਵੀ ਜਿਹੜੀ ਵੀ, ਕਿਉਂਕਿ ਜਦੋਂ ਤੁਸੀਂ ਬਿਜ਼ਨਸ ਸ਼ੁਰੂ ਕਰਨਾ, ਕਿਸੇ ਬਡਿੰਗ ਐਂਟਰਪ੍ਰੈਨਿਓਰ ਨੇ, ਬਡਿੰਗ ਇਨੋਵੇਟਰਸ ਨੇ, ਸਟਾਰਟਅਪਸ ਨੇ, ਤਾਂ ਉਹਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਸਪੈਸ਼ਲੀ ਬਿਜ਼ਨਸ ਉਹ ਇੱਕਦਮ ਰਾਈਜ਼ ਕਰਦਾ, ਬਿਜ਼ਨਸ ਉਹ ਜਲਦੀ ਸਕਸੈਸਫੁਲ ਹੁੰਦਾ, ਉਹ ਜਲਦੀ ਪੈਰ ਲਾਉਂਦਾ ਜਿਹਦੇ ਵਿੱਚ ਆਪਣਾ ਕੋਈ ਡਿਸਟਿੰਕਟ ਫੀਚਰ ਹੈ। ਅਸੀਂ ਕੋਈ ਵੀ ਬਿਜ਼ਨਸ ਕਰਦਾ ਤਾਂ ਪਹਿਲਾਂ ਅਸੀਂ ਦੇਖਦੇ ਹਾਂ ਸਾਡਾ ਬਿਜ਼ਨਸ ਜਾਂ ਸਾਡੀ ਪ੍ਰੋਡਕਟ ਦੀ ਯੂਨੀਕ ਫੀਚਰ ਕੀ ਹੈ। ਜੇ ਇਹ ਪ੍ਰੋਡਕਟ ਹੈ ਤਾਂ ਆਲਰੇਡੀ ਮਾਰਕੀਟ 'ਚ ਮਿਲ ਰਿਹਾ, 50 ਕੰਪੀਟੀਟਰਸ ਨੇ, 100 ਕੰਪੀਟੀਟਰਸ ਨੇ, ਤੁਸੀਂ ਉਹ ਵੱਡੀਆਂ ਜਿਹੜੀਆਂ ਮੱਛੀਆਂ ਨੇ ਜਾਂ ਵੱਡੇ ਪਲੇਅਰਸ ਨੇ ਉਹਨਾਂ ਨਾਲ ਕਿਵੇਂ ਕੰਪੀਟ ਕਰੋਗੇ ਜੇ ਤੁਸੀਂ ਟ੍ਰੈਡੀਸ਼ਨਲ ਜਿਹੜਾ ਆਪਣਾ ਪ੍ਰੋਜੈਕਟ ਲੈ ਕੇ ਚੱਲ ਰਹੇ ਹੋ ਆਪਣੀ। ਤਾਂ ਇਹਦਾ ਮਤਲਬ ਤੁਹਾਨੂੰ ਆਪਣੀ ਪ੍ਰੋਡਕਟ ਦੇ ਵਿੱਚ ਕੋਈ ਯੂਨੀਕ ਫੀਚਰ ਐਡ ਕਰਨਾ ਪੈਣਾ। ਔਰ ਜਦੋਂ ਮੈਂ ਯੂਨੀਕ ਫੀਚਰ ਦੀ ਗੱਲ ਕਰਦਾ ਤਾਂ ਮੀਨਸ ਉਹਦੇ ਵਿੱਚ ਕੋਈ ਨਵਾਂਪਣ ਹੋਣਾ ਚਾਹੀਦਾ, ਤਾਂ ਨਵੀਂ ਕੋਈ ਕ੍ਰੀਏਟਿਵ ਥਿੰਕਿੰਗ ਹੋਣੀ ਚਾਹੀਦੀ ਆ ਜਿਹਦਾ ਕਿ ਸਿੱਧਾ ਰਾਬਤਾ ਸਾਡੀ ਇੰਟੈਲੈਕਚੁਅਲ ਪ੍ਰੋਪਰਟੀ ਨਾਲ। ਹੁਣ ਇੰਟੈਲੈਕਚੁਅਲ ਪ੍ਰੋਪਰਟੀ ਕੀ ਹੈ ਵੀ ਜਦੋਂ ਤੁਸੀਂ ਆਪਣਾ ਮਾਈਂਡ, ਆਪਣੀ ਇੰਟੈਲੈਕਚੁਅਲ ਪਾਵਰ ਯੂਜ਼ ਕਰਕੇ ਕੋਈ ਨਵੀਂ ਚੀਜ਼ ਦਿੰਦੇ ਹੋ ਸੋਸਾਇਟੀ ਨੂੰ, ਪ੍ਰੋਡਕਟ ਦੇ ਫਾਰਮ ਦੇ ਵਿੱਚ, ਪ੍ਰੋਸੈਸ ਦੇ ਫਾਰਮ ਦੇ ਵਿੱਚ, ਕੋਈ ਡਿਜ਼ਾਈਨ ਦੇ ਫਾਰਮ ਦੇ ਵਿੱਚ,
ਤਾਂ ਉਹ ਤੁਹਾਡੀ ਇੰਟੈਲੈਕਚੁਅਲ ਪ੍ਰੋਪਰਟੀ ਹੈ। ਜਿਵੇਂ ਆਪਾਂ ਗੱਲ ਕਰ ਰਹੇ ਹਾਂ ਵੀ ਇਹ ਮੇਰੀ ਜ਼ਮੀਨ ਹੈ, ਇਸੇ ਤਰ੍ਹਾਂ ਹੀ ਤੁਹਾਡੀ ਜਿਹੜੀ ਕ੍ਰੀਏਟ ਕੀਤੀ ਚੀਜ਼ ਆ, ਦਿਮਾਗ ਨਾਲ ਬਣਾਈ ਚੀਜ਼ ਹੈ, ਉਸ ਦੇ ਉੱਪਰ ਵੀ ਤੁਹਾਡੇ ਸੇਮ ਰਾਈਟਸ ਨੇ। ਗਵਰਨਮੈਂਟ ਨੇ ਇੱਕ ਸੈਪਰੇਟ ਸਿਸਟਮ ਬਣਾਇਆ, ਲੀਗਲ ਸਿਸਟਮ ਬਣਾਇਆ, ਜਿਹਨੂੰ ਅਸੀਂ IPR ਸਿਸਟਮ ਕਹਿੰਦੇ ਆ। ਉਹਦੇ ਵਿੱਚ 6-7 ਤਰ੍ਹਾਂ ਦੇ ਕਾਨੂੰਨ ਬਣਾਏ ਨੇ ਵੀ ਜਿਹੋ ਜੀ ਤੁਸੀਂ ਪ੍ਰੋਡਕਟ ਪ੍ਰੋਡਿਊਸ ਕਰੋਗੇ, ਜਿਹੋ ਜੀ ਪ੍ਰੋਡਕਟ ਤੁਸੀਂ ਕ੍ਰੀਏਟ ਕਰਦੇ ਹੋ, ਉਹਦੇ ਵਾਸਤੇ ਸੈਪਰੇਟ ਲਾਅ ਹੈ। ਜਿਵੇਂ ਮੈਡਮ ਦੱਸ ਰਹੇ ਸੀ ਵੀ ਜੇ ਜ਼ਮੀਨ ਖਰੀਦਣੀ ਹੈ ਤੁਸੀਂ ਤਹਿਸੀਲਦਾਰ ਕੋਲੇ ਜਾਂਦੇ ਹੋ, ਉਹਦੇ ਵਾਸਤੇ ਇੱਕ ਅਲੱਗ ਕ੍ਰਾਈਟੇਰੀਆ। ਕੋਈ ਕਾਰ ਖਰੀਦਦੇ ਹੋ, ਉਹਦੇ ਵਾਸਤੇ ਤੁਸੀਂ ਤਹਿਸੀਲਦਾਰ ਕੋਲੇ ਨਹੀਂ ਜਾਂਦੇ, ਉਹਦੇ ਵਾਸਤੇ ਤੁਸੀਂ ਟਰਾਂਸਪੋਰਟ ਆਫੀਸਰ ਕੋਲੇ ਜਾਂਦੇ ਹੋ, ਉੱਥੋਂ ਤੁਹਾਨੂੰ RC ਮਿਲਦੀ ਹੈ। ਸੋ ਮੀਨਸ ਮਾਲਕੀ ਲੈਣ ਵਾਸਤੇ, ਓਨਰਸ਼ਿਪ ਲੈਣ ਵਾਸਤੇ ਅਲੱਗ-ਅਲੱਗ ਕਾਨੂੰਨ ਨੇ। ਉਹਨਾਂ ਦੇ ਵਿਧੀ ਵਿਧਾਨ ਦੇ ਅੰਦਰ, ਉਹਨਾਂ ਦੇ ਰੂਲਸ ਦੇ ਅੰਦਰ ਤੁਹਾਨੂੰ ਆਪਣੀ ਪ੍ਰਾਪਰਟੀ ਨੂੰ ਰਜਿਸਟਰ ਕਰਨਾ ਪੈਂਦਾ, ਤੇ ਰਜਿਸਟ੍ਰੇਸ਼ਨ ਹੋਣ ਉਪਰੰਤ ਤੁਹਾਨੂੰ ਕਿਸੇ ਨਾ ਕਿਸੇ ਦਾ ਇੱਕ ਸਰਕਾਰੀ ਕਾਗਜ਼ ਜਾਂ ਸਰਕਾਰੀ ਸਰਟੀਫਿਕੇਟ ਮਿਲਦਾ, ਜਿਹਦੇ ਬੇਸਿਸ ਤੇ ਤੁਸੀਂ ਓਨਰਸ਼ਿਪ ਆਪਣੀ ਪ੍ਰੂਵ ਕਰਦੇ ਹੋ, ਤੁਸੀਂ ਉਸ ਚੀਜ਼ ਦੇ ਮਾਲਕ ਬਣਦੇ ਹੋ। ਸੋ ਇਹ ਜਿਹੜੀ ਇੰਟੈਲੈਕਚੁਅਲ ਪ੍ਰਾਪਰਟੀ ਹੈ, ਵੀ ਜੇ ਤੁਸੀਂ ਦਿਮਾਗ ਨਾਲ ਕੋਈ ਨਵੀਂ ਚੀਜ਼ ਕ੍ਰੀਏਟ ਕੀਤੀ ਹੈ, ਗਵਰਨਮੈਂਟ ਨੇ ਇਸ ਨੂੰ ਵੀ ਪ੍ਰਾਪਰਟੀ ਮੰਨਦੇ ਹੋਏ ਅਲੱਗ ਕਾਨੂੰਨ ਬਣਾਏ ਨੇ, ਜਿਹਦੇ ਤਹਿਤ ਤੁਸੀਂ ਆਪਣੀ ਪ੍ਰਾਪਰਟੀ ਨੂੰ, ਇੰਟੈਲੈਕਚੁਅਲ ਪ੍ਰਾਪਰਟੀ ਨੂੰ, ਆਪਣੀ ਕ੍ਰੀਏਸ਼ਨ ਨੂੰ, ਜਿਹੜੀ ਨਵੀਂ ਕ੍ਰੀਏਟ ਕੀਤੀ ਆ ਤੁਸੀਂ, ਉਸ ਨੂੰ ਤੁਸੀਂ ਰਜਿਸਟਰਡ ਕਰ ਸਕਦੇ ਹੋ। ਔਰ ਉਹਦੇ ਅੰਦਰ ਵੀ ਤੁਹਾਨੂੰ ਸੇਮ ਰਾਈਟਸ ਮਿਲਦੇ ਨੇ, ਜਿਹਨੂੰ ਅਸੀਂ IPRs ਦਾ ਨਾਮ ਦੇ ਦਿੰਦੇ ਹਾਂ ਸ਼ਾਰਟ ਫਾਰਮ ਦੇ ਵਿੱਚ, ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ। ਉਹਨਾਂ ਰਾਈਟਸ ਦੇ ਅੰਡਰ ਤੁਸੀਂ ਰਜਿਸਟਰਡ ਕਰਨ ਦਾ ਰਾਈਟ ਹੈ। ਜਦੋਂ ਰਜਿਸਟਰਡ ਹੋ ਗਿਆ, ਉਸ ਤੋਂ ਬਾਅਦ ਉਹਦੀ ਪ੍ਰੋਟੈਕਸ਼ਨ ਦਾ ਰਾਈਟ ਹੈ। ਕੋਈ ਚੋਰੀ ਕਰਦਾ, ਤੁਹਾਡੀ ਕਾਪੀ ਕਰਦਾ, ਤੁਹਾਡੇ ਤੋਂ ਬਿਨਾਂ ਪੁੱਛੇ ਯੂਜ਼ ਕਰਦਾ, ਸੋ ਸਾਰੇ ਰਾਈਟਸ ਉਹਦੇ ਵਿੱਚ ਇਨਵੋਲਵਡ ਨੇ। ਸੋ ਕਿਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਤੁਸੀਂ ਰਜਿਸਟਰਡ ਕਰ ਸਕਦੇ ਹੋ, ਕਿਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਤੁਸੀਂ ਕ੍ਰੀਏਟਿਵ ਥਿੰਗਸ ਨੇ, ਜਿਨ੍ਹਾਂ ਨੂੰ ਤੁਸੀਂ ਰਜਿਸਟਰਡ ਕਰ ਸਕਦੇ ਹੋ, ਕਿਵੇਂ ਕਰ ਸਕਦੇ ਹੋ, ਉਹ ਆਪਾਂ ਇਹਦੇ ਵਿੱਚ ਬੜਾ ਬਰੀਫ ਦੇ ਵਿੱਚ ਡਿਸਕਸ ਕਰਾਂਗੇ ਅੱਜ। ਇਹ ਕ੍ਰੀਏਟਿਵ ਵਰਕਸ ਵੀ ਕੋਈ ਵੀ ਹੋ ਸਕਦੇ ਨੇ, ਜਿਵੇਂ ਕੋਈ ਆਰਟਿਸਟਿਕ ਵਰਕ ਹੈ, ਲਿਟਰੇਰੀ ਵਰਕ ਹੈ, ਔਰ ਕੋਈ ਮਿਊਜ਼ੀਕਲ ਵਰਕ ਹੈ। ਤੁਸੀਂ ਇਸ ਬਿਜ਼ਨਸ ਦੇ ਵਿੱਚੋਂ ਤੁਸੀਂ ਉਸ ਨੂੰ ਰਜਿਸਟਰਡ ਕਰ, ਜੇ ਤੁਸੀਂ ਨਵਾਂ ਬਣਾਇਆ, ਬਸ਼ਰਤ ਇਹ ਆ ਕਿ ਉਹ ਨਵਾਂ ਹੋਣਾ ਚਾਹੀਦਾ। ਨਵਾਂ ਮੀਨਸ ਇਸ ਦੁਨੀਆ 'ਚ ਨਹੀਂ ਕਿਸੇ ਨੇ ਬਣਾਇਆ ਹੋਣਾ ਚਾਹੀਦਾ, ਨਾਟ ਓਨਲੀ ਇਨ ਇੰਡੀਆ, ਪੂਰੀ ਦੁਨੀਆ ਦੇ ਵਿੱਚ ਨਹੀਂ ਹੋਣਾ ਚਾਹੀਦਾ। ਉਹ ਕਿਸੇ ਚੀਜ਼ ਨੂੰ ਬਣਾਉਣ ਦਾ ਨਵਾਂ ਤਰੀਕਾ ਹੋ ਸਕਦਾ। ਉਹ ਤਰੀਕਾ ਤੁਸੀਂ ਪਹਿਲਾਂ ਬਣਦਾ ਸੀ, ਉਹਦੇ ਨਾਲ ਕਾਸਟ ਜ਼ਿਆਦਾ ਆਉਂਦੀ ਸੀ, ਜਾਂ ਐਂਡ ਦੇ ਵਿੱਚ ਈਲਡ ਘੱਟ ਆਉਂਦੀ ਸੀ, ਰਿਜ਼ਲਟ ਘੱਟ ਮਿਲਦੇ ਸੀ, ਪਿਓਰਿਟੀ ਨਹੀਂ ਆਉਂਦੀ ਸੀ। ਤੁਸੀਂ ਪ੍ਰੋਸੈਸ ਹੀ ਚੇਂਜ ਕਰ ਦਿੱਤਾ ਉਸ ਨੂੰ ਬਣਾਉਣ ਦਾ, ਉਹਦੇ ਨਾਲ ਟਾਈਮ ਘੱਟ ਲੱਗਦਾ। ਉਸ ਪ੍ਰੋਸੈਸ ਨੂੰ ਤੁਸੀਂ ਪੇਟੈਂਟ ਕਰ ਸਕਦੇ ਹੋ, ਉਸ ਨੂੰ ਰਜਿਸਟਰਡ ਕਰਵਾ ਸਕਦੇ ਹੋ। ਕਿਸੇ ਚੀਜ਼ ਦਾ ਡਿਜ਼ਾਈਨ ਨਵਾਂ ਬਣਾਇਆ, ਚਾਹੇ ਉਹ ਕੋਈ ਟੋਏ ਹੈ, ਚਾਹੇ ਕੋਈ ਉਹ ਕਲੋਥਸ ਨੇ, ਚਾਹੇ ਉਹ ਤੁਹਾਡਾ ਕੋਈ ਆਰਟੀਕਲ ਹੈ, ਕੋਈ ਇਲੈਕਟ੍ਰੀਕਲ ਆਰਟੀਕਲ ਹੈ, ਸੋ ਐਨੀਥਿੰਗ, ਕਿਸੇ ਵੀ ਚੀਜ਼ ਦਾ ਬਾਹਰੀ ਜਿਹੜੀ ਦਿੱਖ ਹੈ ਉਹ ਤੁਸੀਂ ਚੇਂਜ ਕੀਤੀ ਹੈ, ਨਵਾਂ ਬਿਲਕੁਲ ਡਿਜ਼ਾਈਨ ਹੈ, ਚਾਹੇ ਉਹ ਕਾਰਾਂ ਤੋਂ ਲੈ ਕੇ ਜਹਾਜ਼ ਦੇ ਡਿਜ਼ਾਈਨ ਤੋਂ ਲੈ ਕੇ ਕੋਈ ਵੀ ਡਿਜ਼ਾਈਨ ਤੁਸੀਂ ਨਵਾਂ ਕ੍ਰੀਏਟ ਕਰਦੇ ਹੋ, ਉਸ ਨੂੰ ਵੀ ਤੁਸੀਂ ਰਜਿਸਟਰਡ ਕਰ ਸਕਦੇ ਹੋ ਆਪਣੀ ਐਜ਼ ਏ ਪ੍ਰੋਪਰਟੀ। ਉਹ ਤੁਹਾਡੀ ਪ੍ਰੋਪਰਟੀ ਹੋਏਗੀ ਜੇ ਤੁਸੀਂ ਉਸ ਨੂੰ ਰਜਿਸਟਰਡ ਕਰ ਲੈਂਦੇ ਹੋ। ਸੋ ਇਸ ਤਰ੍ਹਾਂ ਨਵਾਂ ਕੋਈ ਪਲਾਂਟਸ ਬਣਾਉਂਦੇ ਹੋ ਤੁਸੀਂ, ਨਵਾਂ ਤੁਸੀਂ ਜਿਹੜਾ ਆਪਣਾ ਕੰਪਨੀ ਦਾ ਕੋਈ ਮਾਰਕ ਆ, ਜਿਹਨੂੰ ਅਸੀਂ ਟ੍ਰੇਡ ਮਾਰਕ ਦਾ ਨਾਂ ਦੇ ਦਿੰਦੇ ਆ, ਉਹ ਬਣਾਉਂਦੇ ਹੋ। ਸੋ ਇਹ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਕ੍ਰੀਏਸ਼ਨਸ ਨੇ, ਇਹ ਅਲੱਗ-ਅਲੱਗ ਫਾਰਮ ਦੇ ਵਿੱਚ ਰਜਿਸਟਰਡ ਕੀਤੀਆਂ ਜਾ ਸਕਦੀਆਂ ਨੇ, ਜਿਹਨੂੰ ਆਪਾਂ ਅੱਗੇ ਡਿਸਕਸ ਕਰਾਂਗੇ। ਜਿਵੇਂ ਜੇ ਤੁਸੀਂ ਕੋਈ ਨਵਾਂ ਪ੍ਰੋਡਕਟ ਬਣਾਉਂਦੇ ਹੋ, ਕੋਈ ਪ੍ਰੋਸੈਸ ਨਵਾਂ ਬਣਦਾ, ਕੋਈ ਟੈਕਨੋਲੋਜੀ ਨਵੀਂ ਬਣਾਈ ਆ, ਤਾਂ ਉਹਦਾ ਤੁਸੀਂ ਪੇਟੈਂਟ ਕਰਵਾਓਗੇ। ਉਹਦਾ ਕਾਪੀਰਾਈਟ ਨਹੀਂ ਹੋਏਗਾ, ਉਹਦਾ ਪੇਟੈਂਟ ਹੋਏਗਾ। ਇਸੇ ਤਰ੍ਹਾਂ ਹੀ ਜੇ ਸਿਰਫ ਤੁਸੀਂ ਡਿਜ਼ਾਈਨ ਚੇਂਜ ਕੀਤਾ, ਬਾਹਰੀ ਦਿੱਖ ਚੇਂਜ ਕੀਤੀ ਆ, ਉਹਦਾ ਤੁਸੀਂ ਡਿਜ਼ਾਈਨ ਰਜਿਸਟਰਡ ਕਰਾ ਸਕਦੇ ਹੋ। ਇਹ ਡਿਜ਼ਾਈਨ ਪ੍ਰੋਡਕਟ ਦਾ ਵੀ ਹੋ ਸਕਦਾ, ਤੁਹਾਡੇ ਪੈਕੇਜ ਦਾ ਹੋ ਸਕਦਾ, ਤੁਹਾਡੀ ਪ੍ਰੋਡਕਟ ਦੇ ਕਿਸੇ ਪਾਰਟੀਕੂਲਰ ਪਾਰਟ ਦਾ ਡਿਜ਼ਾਈਨ ਹੋ ਸਕਦਾ। ਸੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਿਜ਼ਾਈਨਸ ਨੇ, ਉਸ ਨੂੰ ਤੁਸੀਂ ਰਜਿਸਟਰਡ ਕਰ ਸਕਦੇ ਹੋ। ਜਦੋਂ ਰਜਿਸਟਰਡ ਕਰ ਲਿਆ, ਉਹ ਤੁਹਾਡੀ ਪ੍ਰਾਪਰਟੀ ਹੋਏਗੀ, ਤੁਹਾਡੇ ਤੋਂ ਬਿਨਾਂ ਉਸ ਤਰ੍ਹਾਂ ਦਾ ਡਿਜ਼ਾਈਨ ਕੋਈ ਨਹੀਂ ਬਣਾ ਪਾਏਗਾ। ਇਸੇ ਤਰ੍ਹਾਂ ਟ੍ਰੇਡ ਮਾਰਕਸ ਨੇ, ਵੀ ਤੁਸੀਂ ਆਪਣੀ ਕੰਪਨੀ ਦਾ ਨਾਂ ਤੁਸੀਂ ਰਜਿਸਟਰ ਕਰਾ ਸਕਦੇ ਹੋ। ਇਸੇ ਤਰ੍ਹਾਂ ਹੀ ਜੇ ਤੁਸੀਂ ਕੋਈ, ਤੁਹਾਡੇ ਕੋਲੇ ਲਿਟਰੇਚਰ ਹੈ, ਉਸ ਦੇ ਫਾਰਮ ਬੁੱਕਸ ਤੁਸੀਂ ਲਿਖੀਆਂ ਨੇ, ਆਰਟੀਕਲਸ ਲਿਖੀਆਂ ਨੇ, ਤੁਸੀਂ ਪੇਂਟਿੰਗਸ ਬਣਾ ਰਹੇ ਹੋ, ਫੋਟੋਗ੍ਰਾਫੀ ਹੈ, ਮਿਊਜ਼ਿਕ ਬਣਾ ਰਹੇ ਹੋ, ਫਿਲਮਸ ਬਣਾ ਰਹੇ ਹੋ, ਇਹਨਾਂ ਸਾਰਿਆਂ ਦਾ ਕਾਪੀਰਾਈਟ ਮਿਲਦਾ। ਔਰ ਇੰਡੀਆ ਦੇ ਵਿੱਚ ਜਿਹੜਾ ਸੌਫਟਵੇਅਰਸ ਨੇ, ਉਹਨਾਂ ਨੂੰ ਵੀ ਲਿਟਰੇਰੀ ਵਰਕ ਕੰਸੀਡਰ ਕੀਤਾ ਜਾਂਦਾ ਤੇ ਉਹਦਾ ਕਾਪੀਰਾਈਟ ਮਿਲਦਾ। ਕੋਈ ਕੰਟਰੀਜ਼ ਦੇ ਵਿੱਚ ਇਹਦਾ ਪੇਟੈਂਟ ਵੀ ਮਿਲਦਾ, ਲੇਕਿਨ ਇੰਡੀਆ ਦੇ ਵਿੱਚ ਇਹਦਾ ਕਾਪੀਰਾਈਟ ਮਿਲਦਾ। ਇਸੇ ਤਰ੍ਹਾਂ ਹੀ ਇੰਟੈਗ੍ਰੇਟਡ ਸਰਕਟਸ ਦਾ ਨਵਾਂ ਡਿਜ਼ਾਈਨ ਬਣਾਇਆ ਤੁਸੀਂ, ਉਸ ਦੇ ਰਜਿਸਟ੍ਰੇਸ਼ਨ ਵਾਸਤੇ ਅਲੱਗ ਤੋਂ ਪ੍ਰਾਵਧਾਨ ਹੈ। ਜੇ ਤੁਸੀਂ ਨਵਾਂ ਪਲਾਂਟਸ ਬਣਾਉਂਦੇ ਹੋ ਇੰਡੀਆ ਦੇ ਵਿੱਚ, ਉਸ ਦੀ ਰਜਿਸਟ੍ਰੇਸ਼ਨ ਹੁੰਦੀ ਆ। ਔਰ ਇਹ ਜਿਹੜੇ ਲਾਅ ਨੇ, ਹਰ ਇੱਕ ਕੰਟਰੀ ਦੇ ਆਪਣੇ ਆਪਣੇ ਲਾਅ ਨੇ।
ਜਿਵੇਂ ਸਾਡੇ ਕੰਟਰੀ ਦੇ ਵਿੱਚ ਪਲਾਂਟਸ ਦੀ ਰਜਿਸਟ੍ਰੇਸ਼ਨ ਹੁੰਦੀ ਆ, ਲੇਕਿਨ ਜੇ ਅਸੀਂ ਅਮਰੀਕਾ ਦੀ ਗੱਲ ਕਰੀਏ ਉੱਥੇ ਇਹਦਾ ਪੇਟੈਂਟਸ ਮਿਲਦਾ, ਪਲਾਂਟ ਪੇਟੈਂਟਸ ਨੇ, ਯੂਟਿਲਿਟੀ ਪੇਟੈਂਟਸ ਨੇ, ਔਰ ਡਿਜ਼ਾਈਨਸ ਦਾ ਵੀ ਪੇਟੈਂਟ ਮਿਲਦਾ। 3 ਟਾਈਪ ਦੇ ਪੇਟੈਂਟ ਨੇ ਉੱਥੇ। ਲੇਕਿਨ ਇੰਡੀਆ ਦੇ ਵਿੱਚ ਪੇਟੈਂਟ ਸਿਰਫ ਜਿਹੜੇ ਪ੍ਰੋਸੈਸ ਔਰ ਪ੍ਰੋਡਕਟਸ ਦੇ ਪੇਟੈਂਟ ਨੇ। ਡਿਜ਼ਾਈਨਸ ਵਾਸਤੇ ਸਾਡੇ ਕੋਲੇ ਅਲੱਗ ਕਾਨੂੰਨ ਹੈ, ਪਲਾਂਟਸ ਵਾਸਤੇ ਅਲੱਗ ਕਾਨੂੰਨ ਹੈ। ਔਰ ਇੱਕ ਜਿਹੜਾ ਲਾਸਟ ਹੈ ਜਿਓਗ੍ਰਾਫੀਕਲ ਇੰਡੀਕੇਸ਼ਨਸ, ਜਿਹੜਾ ਕਿ ਕਮਿਊਨਿਟੀ ਪ੍ਰੋਪਰਟੀ ਹੈ। ਇਹ ਕਮਿਊਨਿਟੀ ਦੀ ਇੰਟੈਲੈਕਚੁਅਲ ਪ੍ਰੋਪਰਟੀ ਹੈ, ਇਹ ਇੰਡੀਵਿਜੂਅਲ ਨਹੀਂ ਕੋਈ ਆਪਣੇ ਨਾਂ ਤੇ ਰਜਿਸਟਰ ਕਰ ਸਕਦਾ। ਕਈ ਵਾਰੀ ਕੋਈ ਚੀਜ਼ਾਂ ਫੇਮਸ ਹੁੰਦੀਆਂ ਨੇ ਏਰੀਏ ਦੇ ਨਾਲ, ਕਿਸੇ ਲੋਕੇਸ਼ਨ ਦੇ ਨਾਲ, ਉਹਦੇ ਵਿੱਚ ਕੋਈ ਸਪੈਸ਼ਲ ਕਰੈਕਟਰ ਹੁੰਦੇ ਨੇ, ਜਾਂ ਤਾਂ ਉਹ ਡਿਊ ਟੂ ਕਲਾਈਮੇਟਿਕ ਕੰਡੀਸ਼ਨਸ ਨੇ ਉੱਥੇ ਬੜੀਆਂ ਅਲੱਗ ਤਰ੍ਹਾਂ ਦੀਆਂ, ਉਹਦੇ ਕਰਕੇ ਪ੍ਰੋਡਕਟ ਦੇ ਵਿੱਚ ਯੂਨੀਕ ਫੀਚਰਸ ਨੇ, ਸਪੈਸ਼ਲੀ ਇਨ ਐਗਰੀਕਲਚਰ ਗੁੱਡਸ ਦੇ ਵਿੱਚ। ਤਾਂ ਜਾਂ ਉੱਥੇ ਕੋਈ ਸਕਿਲਡ ਪਰਸਨ ਇਸ ਤਰ੍ਹਾਂ ਦੇ ਰਹਿੰਦੇ ਨੇ, ਸਪੈਸ਼ਲ ਸਕਿੱਲ ਆ, ਕੋਈ ਹੈਂਡੀਕ੍ਰਾਫਟ ਚੀਜ਼ਾਂ ਇਸ ਤਰ੍ਹਾਂ ਦੀਆਂ ਮਿਲਦੀਆਂ ਨੇ, ਜਿਵੇਂ ਕੁੱਲੂ ਸ਼ਾਲ ਹੈ, ਪੰਜਾਬੀ ਫੁਲਕਾਰੀ ਹੈ, ਜਾਂ ਫੂਡਸ ਨੇ, ਕੋਈ ਟਿਪੀਕਲ ਟਾਈਪ ਆਫ ਫੂਡਸ ਨੇ, ਉਸ ਨੂੰ ਉਸ ਕਮਿਊਨਿਟੀ ਦੇ ਲੋਕ ਉਸ ਪ੍ਰੋਡਕਟ ਨੂੰ ਰਜਿਸਟਰਡ ਕਰਾ ਸਕਦੇ ਨੇ। ਇੰਡੀਵਿਜੂਅਲ ਨਹੀਂ ਰਜਿਸਟਰਡ ਕਰਾ ਸਕਦਾ। ਉਹਦੇ ਵਿੱਚ 2 ਟਾਇਰ ਰਜਿਸਟ੍ਰੇਸ਼ਨ ਹੁੰਦੀ ਆ, ਪਹਿਲਾਂ ਪ੍ਰੋਡਕਟ ਦੀ ਰਜਿਸਟ੍ਰੇਸ਼ਨ ਹੁੰਦੀ ਆ, ਫਿਰ ਜਿਹੜੇ ਚੀਜ਼ ਉਹ ਬਣਾਉਂਦੇ ਨੇ ਉਹ ਉਸ ਨੂੰ ਰਜਿਸਟਰਡ ਕਰ ਸਕਦੇ ਨੇ। ਸੋ ਜੇ ਉਹ ਇੱਕ ਪ੍ਰੋਡਕਟ ਇੱਕ ਵਾਰੀ ਰਜਿਸਟਰਡ ਹੋ ਜਾਂਦੀ ਆ ਤਾਂ ਸਿਰਫ ਉਹੀ ਲੋਕ ਜਿਹੜੇ ਉਹ ਮੈਪ ਦੇਣਗੇ ਨਾਲ ਵੀ ਇਸ ਏਰੀਏ 'ਚ ਲੋਕ ਰਹਿੰਦੇ ਨੇ, ਇਹਨੂੰ ਬਣਾਉਂਦੇ ਨੇ। ਇਹਦੀਆਂ ਇਹ ਸਪੈਸ਼ਲ ਖਾਸੀਅਤ ਆ, ਇਹ ਕਰੈਕਟਰਿਸਟਿਕਸ ਨਹੀਂ ਆ, ਇਹ ਕੁਆਲਿਟੀ ਹੈ। ਜਿਹੜੇ ਉਸ ਕੁਆਲਿਟੀ ਦੇ ਨਾਲ ਉਸ ਏਰੀਏ 'ਚ ਲੋਕ ਰਹਿੰਦੇ ਨੇ, ਸਿਰਫ ਉਹ ਹੀ ਉਸ ਨੂੰ ਜੀਓਗ੍ਰਾਫੀਕਲ ਇੰਡੀਕੇਸ਼ਨ ਉਸ ਪ੍ਰੋਡਕਟ ਦੇ ਨਾਂ ਤੇ ਦੇ ਸਕਦੇ ਨੇ, ਦੂਸਰੇ ਨਹੀਂ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਕੋਈ ਚੀਜ਼ ਨਹੀਂ ਬਚੀ। ਕੋਈ ਵੀ ਚੀਜ਼ ਬਾਰੇ ਸੋਚੋ ਵੀ ਮੈਂ ਇਹ ਚੀਜ਼ ਬਣਾ ਸਕਦਾ, ਉਹ ਇਹਨਾਂ ਦੇ ਵਿੱਚੋਂ ਕਿਸੇ ਨਾ ਕਿਸੇ ਕੈਟਾਗਰੀ ਦੇ ਵਿੱਚ ਫਾਲ ਕਰਦੀ ਹੈ। ਔਰ ਜਦੋਂ ਅਸੀਂ ਕੋਈ ਨਵਾਂ ਸੈਟਅਪ ਸ਼ੁਰੂ ਕਰਦੇ ਹਾਂ, ਰਿਸਰਚ ਕਰਦੇ ਹਾਂ, ਸਾਡੇ ਕੋਲੇ ਕੋਈ ਨਾ ਕੋਈ ਤਾਂ ਯੂਨੀਕਨੈਸ ਹੁੰਦੀ ਹੈ ਜਿਹਨੂੰ ਅਸੀਂ ਪ੍ਰੋਟੈਕਟ ਕਰਨਾ ਹੁੰਦਾ, ਜਿਹਨੂੰ ਅਸੀਂ ਰਜਿਸਟਰਡ ਕਰ ਸਕਦੇ ਹਾਂ। ਸੋ ਹੁਣ ਮੈਂ ਜੇ ਗੱਲ ਕਰਾਂ ਬਡਿੰਗ ਇਨੋਵੇਟਰਸ ਜਾਂ ਸਟਾਰਟਅਪਸ ਵਾਸਤੇ, ਉਹਨਾਂ ਦੇ ਇਹ ਜਦੋਂ ਮੈਂ ਲੈਕਚਰ ਸ਼ੁਰੂ ਕਰਨਾ ਕੀਤਾ ਸੀ, ਇਹ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਜਿਹੜੇ ਇਸ ਦੇ ਲੋਕ ਨੇ, ਜਿਹੜੇ ਬਡਿੰਗ ਇਨੋਵੇਟਰਸ ਨੇ ਜਾਂ ਸਟਾਰਟਅਪਸ ਨੇ, ਇਹ ਚੀਜ਼ਾਂ ਉਹਨਾਂ ਦੇ ਸ਼ਾਇਦ ਇਹ ਕੁਐਸਚਨਸ ਕੁਝ ਦਿਮਾਗ 'ਚ ਆਏ ਹੋਣਗੇ ਵੀ ਕਿਉਂ ਇੰਪੋਰਟੈਂਟ ਹੈ। ਸਾਰੇ ਕਹੀ ਜਾਂਦੇ ਹੋ ਵੀ ਇਸ ਇਰਾ ਦੇ ਵਿੱਚ, ਗਲੋਬਲਾਈਜੇਸ਼ਨ ਦੇ ਵਿੱਚ ਕਿਉਂ ਇੰਪੋਰਟੈਂਟ ਹੈ, ਕਿਉਂ ਮੈਨੂੰ ਪੈਸੇ ਮੈਂ ਖਰਚ ਕਰਾਂ, ਮੇਰਾ ਕੰਮ ਚੱਲ ਰਿਹਾ ਆਲਰੇਡੀ, ਮੈਂ ਸਟਾਰਟਅਪ ਕਰ ਲਿਆ, ਮੈਨੂੰ ਗਾਹਕ ਮਿਲ ਗਏ ਨੇ, ਮੇਰਾ ਇੱਕ ਮਾਰਕੀਟਿੰਗ ਇੱਕ ਨਿਚ ਬਣ ਗਈ ਆ, ਇੱਧਰੋਂ ਸਮਾਨ ਆਉਂਦਾ, ਮੈਂ ਪ੍ਰੋਸੈਸ ਕਰਦਾ ਤੇ ਅੱਗੇ ਮੇਰੀ ਜਿਹੜੀਆਂ ਸਰਵਿਸਿਜ਼ ਔਰ ਪ੍ਰੋਡਕਟਸ ਨੇ ਉਹ ਵਿਕ ਰਹੀਆਂ ਨੇ, ਮੈਂ ਖੁਸ਼ ਹਾਂ, ਮੈਨੂੰ ਨਹੀਂ ਇਹ ਚੱਕਰਾਂ 'ਚ ਪੈਣ ਦੀ ਲੋੜ। ਕਿਉਂ ਪ੍ਰੋਟੈਕਸ਼ਨ ਮੈਨੂੰ ਚਾਹੀਦੀ ਆ ਜਦੋਂ ਮੈਨੂੰ ਲੋੜ ਹੀ ਨਹੀਂ ਪਈ? ਜਾਂ ਜਿਹੜੇ ਸੋਚਦੇ ਵੀ ਠੀਕ ਹੈ, ਜੇ ਇਹਨਾਂ ਨੇ ਕਿਹਾ ਤਾਂ ਸਾਨੂੰ ਕਰ ਲੈਣਾ ਚਾਹੀਦਾ ਕੁਛ ਨਾ ਕੁਛ, ਤਾਂ ਹੁਣ ਮੈਂ ਸਟਾਰਟ ਕਿੱਥੋਂ ਕਰਾਂ? ਮੈਂ ਸੈਟਅਪ ਬਣਾ ਲਿਆ, ਕਰ ਲਿਆ, ਆਹ ਚੀਜ਼ ਕਰ ਰਹੇ ਹਾਂ, ਮੈਂ ਸਟਾਰਟ ਕਿੱਥੋਂ ਕਰਾਂ? ਕਿਹੜੀ ਚੀਜ਼ ਨੂੰ? ਹੁਣ ਤੁਸੀਂ 7-8 ਚੀਜ਼ਾਂ ਕਰ ਦਿੱਤੀਆਂ, ਉਲਝਾ ਦਿੱਤਾ, ਕਿਤੇ ਪੇਟੈਂਟ ਆ, ਕਿਤੇ ਡਿਜ਼ਾਈਨ ਹੈ ਜੀ, ਕਾਪੀਰਾਈਟ ਵੀ ਕਰ ਸਕਦੇ ਹੋ ਜੀ, GI ਵੀ ਕਰ ਸਕਦੇ ਹੋ ਜੀ, ਡਿਜ਼ਾਈਨ ਕਰ ਸਕਦੇ ਹੋ, ਕਿੱਥੋਂ ਸਟਾਰਟ ਕਰਾਂ? ਔਰ ਫਿਰ ਕਿਹੜੀ ਚੀਜ਼? ਹੁਣ ਹਰ ਇੱਕ ਚੀਜ਼ ਤਾਂ ਹੋਣੀ ਨਹੀਂ, ਕਿਉਂਕਿ ਕੁਝ ਚੀਜ਼ਾਂ ਪਹਿਲਾਂ ਹੀ ਹੋਣੀਆਂ ਨੇ, ਲੋਕਾਂ ਨੇ ਪੇਟੈਂਟ ਕਰਵਾਈਆਂ ਹੋਣੀਆਂ ਨੇ, ਜਾਂ ਪਬਲਿਕ ਡੋਮੇਨ ਦੇ ਵਿੱਚ ਹੋਣੀਆਂ ਨੇ, ਜਾਂ ਮੈਂ ਹੀ ਕਿਸੇ ਤੋਂ ਕਾਪੀ ਕੀਤੀਆਂ ਨੇ, ਜਾਂ ਕੋਈ ਜ਼ਿਆਦਾ ਫਰਕ ਨਹੀਂ ਹੈ, ਉਨੀ ਥੋੜਾ ਬਹੁਤ ਫਰਕ ਹੈ, ਮੈਨੂੰ ਲੱਗਦਾ ਵੀ ਕੋਈ ਖਾਸ ਯੂਨੀਕ ਪ੍ਰੋਡਕਟ ਹੈ ਨਹੀਂ। ਤਾਂ ਇਹਨਾਂ ਦੇ ਵਿੱਚੋਂ ਮੈਂ ਕੀ ਪ੍ਰੋਟੈਕਟ ਕਰ ਸਕਦਾ? ਔਰ ਜੇ ਕਰ ਸਕਦਾ ਤਾਂ ਕਿਵੇਂ ਕਰਾਂ? ਕਿੱਥੇ ਜਾਵਾਂ? ਕਿਹੜਾ ਦਫ਼ਤਰ ਹੈ? ਸੋ ਇਹ ਸਾਰੇ ਕੁਐਸਚਨ ਜਿਹੜੇ ਨਾਰਮਲ ਕੁਐਸਚਨਸ ਨੇ ਮੇਰੇ ਦਿਮਾਗ, ਜਿਹੜਾ ਇੱਕ ਸਟਾਰਟਅਪ ਹੈ ਜਾਂ ਇਨੋਵੇਟਰ ਹੈ, ਉਹਦੇ ਦਿਮਾਗ 'ਚ ਆਉਂਦੇ ਹੋਣਗੇ। ਸੋ ਇਹ ਚੀਜ਼ਾਂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ 5-7 ਚੀਜ਼ਾਂ ਨੇ ਜਿਹੜੀਆਂ ਉਹਦੀਆਂ IP ਦੀਆਂ, ਇਹ ਤੁਹਾਡੇ ਦਿਮਾਗ 'ਚ ਹੋਣੀਆਂ ਚਾਹੀਦੀਆਂ ਨੇ, ਤੁਹਾਨੂੰ ਕਲੀਅਰ ਹੋਣੀਆਂ ਚਾਹੀਦੀਆਂ ਨੇ। ਪਹਿਲੀ ਗੱਲ ਤਾਂ IPRs ਕਿਸੇ ਵੀ ਪਹਿਲਾਂ ਵਾਲੀ ਨੌਲੇਜ ਨੂੰ ਨਹੀਂ ਮਿਲਦੇ, ਜਿਹੜੀ ਪਬਲਿਕ ਡੋਮੇਨ 'ਚ ਨੌਲੇਜ ਹੈ, ਚਾਹੇ ਇੰਡੀਆ ਦੇ ਵਿੱਚ ਚਾਹੇ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਪਬਲਿਕ ਡੋਮੇਨ 'ਚ ਨੌਲੇਜ ਪਈ ਆ, ਉਹ ਤੇ ਤੁਹਾਡੀ ਰਜਿਸਟ੍ਰੇਸ਼ਨ ਨਹੀਂ ਹੋਏਗੀ। ਉਸ ਮੁੱਦੇ ਤੇ, ਉਸ ਪ੍ਰੋਡਕਟ ਤੇ, ਉਸ ਕਨਸੈਪਟ ਤੇ ਤੁਹਾਡੀ ਰਜਿਸਟ੍ਰੇਸ਼ਨ ਤੁਹਾਨੂੰ ਨਹੀਂ ਮਿਲਣੀ, ਰਿਜੈਕਟ ਹੋ ਜਾਏਗੀ। ਸਿਰਫ ਤੁਹਾਡੀ IP ਜਿਹੜੀ ਨਵੀਂ ਹੋਏਗੀ ਔਰ ਤੁਹਾਡੀ ਆਪਣੀ ਹੋਏਗੀ, ਓਰੀਜਨਲ ਪ੍ਰੋਡਕਟ ਹੋਏਗੀ, ਉਸ ਨੂੰ ਰਜਿਸਟਰਡ ਹੋਣਾ। ਔਰ ਮੈਂ ਜਿਵੇਂ ਪਹਿਲਾਂ ਤੁਹਾਨੂੰ ਕਿਹਾ ਸੀ ਵੀ ਇਹ ਇੰਡੀਅਨ ਲਾਅ ਨੇ, US 'ਚ ਲਾਅ ਹੋਰ ਨੇ, ਯੂਰਪ ਦੇ ਕੰਟਰੀਜ਼ ਦੇ ਵਿੱਚ ਹੋਰ ਨੇ, ਜਾਪਾਨ 'ਚ ਹੋਰ ਨੇ, ਚਾਈਨਾ 'ਚ ਹੋਰ ਨੇ। ਵੀ ਫਿਰ ਨੋਵਲਟੀ ਕੀ ਉਹ ਪ੍ਰੋਡਕਟ ਇੰਡੀਆ ਦੇ ਵਿੱਚ ਨਹੀਂ ਪੇਟੈਂਟਡ ਪਹਿਲਾਂ ਹੋਣੀ ਚਾਹੀਦੀ, ਪਬਲਿਕ ਡੋਮੇਨ 'ਚ ਹੋਣੀ ਚਾਹੀਦੀ, ਜਾਂ ਪੂਰੀ ਦੁਨੀਆ 'ਚ? ਕਿਉਂਕਿ ਮੈਂ ਵਾਰੀ ਕਹਿ ਰਿਹਾ ਵੀ ਦੁਨੀਆ ਦੇ ਕਿਸੇ ਖੇਤੇ 'ਚ, ਤੇ ਨਾਲ ਮੈਂ ਇਹ ਕਹਿ ਰਿਹਾ ਹਰ ਇੱਕ ਕੰਟਰੀ ਦੇ ਆਪਣੇ ਲਾਅ ਨੇ। ਇਹ ਦੋ ਚੀਜ਼ਾਂ ਨੂੰ ਬੜਾ ਸਮਝਣ ਦੀ ਲੋੜ ਹੈ, ਔਰ ਸਪੈਸ਼ਲੀ ਸਟਾਰਟਅਪਸ ਵਾਸਤੇ ਜਾਂ ਜਿਹੜੀਆਂ ਸਮਾਲ ਸਕੇਲ ਇੰਡਸਟਰੀਜ਼ ਨੇ ਉਹਨਾਂ ਵਾਸਤੇ ਬਹੁਤ ਹੀ ਇੰਪੋਰਟੈਂਟ ਕਨਸੈਪਟ ਹੈ।
ਜਦੋਂ ਕੋਈ ਚੀਜ਼ ਮੈਂ ਪੇਟੈਂਟ ਲੈਣੀ ਆ ਮੀਨਸ ਮੈਂ ਉਹਦੇ ਤੇ ਆਪਣੀ ਓਨਰਸ਼ਿਪ ਰਜਿਸਟਰਡ ਕਰਾਉਣੀ ਆ, ਉਹਦੇ ਵਾਸਤੇ ਬੜਾ ਜ਼ਰੂਰੀ ਹੈ ਵੀ ਉਹ ਨਵੀਂ ਹੋਵੇ, ਓਰੀਜਨਲ ਹੋਵੇ, ਔਰ ਨਵੀਂ ਤੇ ਓਰੀਜਨਲ ਗਲੋਬਲ ਬੇਸਿਸ ਤੇ ਹੋਵੇ। ਮੀਨਸ ਪੂਰੀ ਦੁਨੀਆ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਉਹ ਚੀਜ਼ ਕਿਸੇ ਨੇ ਨਹੀਂ ਬਣਾਈ, ਜਾਂ ਉਹ ਸਪੈਸੀਫਿਕ ਫੀਚਰ ਜਿਹੜਾ ਤੁਸੀਂ ਐਡ ਕੀਤਾ ਪਹਿਲਾਂ ਵਾਲੀ ਪ੍ਰੋਡਕਟ ਦੇ ਵਿੱਚ ਉਹ ਕਿਸੇ 'ਚ ਨਹੀਂ ਹੈਗਾ। ਜਿਹੜੇ ਲਾਅ ਨੇ ਉਹ ਟੈਰੀਟੋਰੀਅਲ ਨੇ, ਮੀਨਸ ਜੇ ਇੰਡੀਆ ਦਾ ਤੁਸੀਂ ਪੇਟੈਂਟ ਕਰਵਾ ਲਿਆ ਉਹ ਸਿਰਫ ਇੰਡੀਆ 'ਚ ਵੈਲਿਡ ਹੈ। ਜੇ ਤੁਸੀਂ ਪੇਟੈਂਟ ਚਾਹੁੰਦੇ ਹੋ ਮੈਂ 10 ਕੰਟਰੀਜ਼ 'ਚ ਪੇਟੈਂਟ ਮੈਨੂੰ ਚਾਹੀਦਾ ਤਾਂ ਤੁਹਾਨੂੰ 10 ਕੰਟਰੀਜ਼ ਦੇ ਵਿੱਚ ਅਲੱਗ-ਅਲੱਗ ਪੇਟੈਂਟ ਫਾਈਲ ਕਰਨਾ ਪਊਗਾ। ਅਜੇ ਤੱਕ ਇਹੋ ਜਿਹਾ ਕੋਈ ਸਿਸਟਮ ਨਹੀਂ ਬਣਿਆ ਜਿਹਦੇ ਵਿੱਚ ਇੱਕ ਐਪਲੀਕੇਸ਼ਨ ਨਾਲ ਤੁਹਾਨੂੰ ਇੰਟਰਨੈਸ਼ਨਲ ਪੇਟੈਂਟ ਮਿਲ ਜੇ, ਵਰਲਡ ਵਾਈਡ ਪੇਟੈਂਟ ਮਿਲ ਜੇ। ਇਸ ਤਰ੍ਹਾਂ ਦਾ ਕੋਈ ਸਿਸਟਮ ਅਜੇ ਤੱਕ ਨਹੀਂ ਬਣਿਆ। ਕੁਝ ਸਿਸਟਮ ਬਣੇ ਨੇ ਜਿਹੜੇ ਫੈਸਿਲਿਟੇਟ ਕਰਦੇ ਨੇ ਤੁਹਾਡੀ ਫਾਈਲਿੰਗ ਨੂੰ। ਤੁਹਾਨੂੰ ਉਹ ਥੋੜਾ ਜਿਹਾ ਡਾਟਾ ਦੇ ਦਿੰਦੇ ਨੇ ਵੀ ਪੇਟੈਂਟੇਬਲ ਹੈ ਜਾਂ ਨਹੀਂ ਹੈ, ਜਿਵੇਂ PCT ਹੈ ਸਾਡੇ ਕੋਲੇ, ਪੈਰਿਸ ਕਨਵੈਨਸ਼ਨ ਹੈ, ਜਿਸ ਤੁਹਾਨੂੰ ਥੋੜਾ ਜਿਹਾ ਆਈਡੀਆ ਮਿਲ ਜਾਂਦਾ ਵੀ ਉਹ ਚੀਜ਼ ਪੇਟੈਂਟੇਬਲ ਹੈ ਜਾਂ ਨਹੀਂ, ਤਾਂ ਕਿ ਜੇ ਤੁਹਾਨੂੰ ਲੱਗਦਾ ਵੀ ਪੇਟੈਂਟੇਬਲ ਨਹੀਂ ਹੈਗੀ, ਰਜਿਸਟਰਡ ਨਹੀਂ ਹੋਣੀ ਆਲਰੇਡੀ ਪਤਾ, ਤਾਂ ਤੁਸੀਂ ਸਾਰੇ ਕੰਟਰੀਜ਼ 'ਚ ਪੈਸਾ ਨਾ ਖਰਾਬ ਕਰੋ। ਤੁਹਾਨੂੰ ਥੋੜਾ ਜਿਹਾ ਆਈਡੀਆ ਦੇ ਦਿੰਦੇ ਨੇ ਥਰੂ ਸਰਚ ਔਰ ਥਰੂ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ। ਲੇਕਿਨ ਉਹਨਾਂ ਦੇ ਵਿੱਚ ਵੀ ਐਟ ਦਾ ਐਂਡ ਆਫ ਦਾ ਡੇ, ਐਟ ਦਾ ਐਂਡ ਆਫ ਦੈਟ ਪ੍ਰੋਸੈਸ ਤੁਹਾਨੂੰ ਹਰੇਕ ਕੰਟਰੀ ਦੇ ਵਿੱਚ ਜਿੱਥੇ ਪੇਟੈਂਟ ਲੈਣਾ ਉੱਥੇ ਅਲੱਗ-ਅਲੱਗ ਪੇਟੈਂਟ ਫਾਈਲ ਕਰਨਾ ਪੈਣਾ। ਔਰ ਇੱਕ ਫਾਇਦਾ ਉਸ ਸਿਸਟਮ ਦਾ ਇਹ ਹੁੰਦਾ ਵੀ ਤੁਹਾਨੂੰ ਅੱਜ ਫਾਈਲ ਕਰਨ ਦੀ ਬਜਾਏ ਤੁਹਾਨੂੰ ਕੁਝ ਟਾਈਮ ਮਿਲ ਜਾਂਦਾ। ਜਿਵੇਂ ਪੈਰਿਸ ਕਨਵੈਨਸ਼ਨ ਦੇ ਵਿੱਚ 12 ਮਹੀਨੇ ਔਰ PCT ਇੱਕ ਸਾਡਾ ਸਿਸਟਮ ਹੈ ਜਿਹਨੂੰ ਅਸੀਂ ਇੰਟਰਨੈਸ਼ਨਲ ਐਪਲੀਕੇਸ਼ਨਸ ਕਹਿੰਦੇ ਨੇ, ਉਹਦੇ ਵਿੱਚ 28 ਤੋਂ 30 ਮਹੀਨੇ ਤੱਕ ਦਾ ਟਾਈਮ ਤੁਹਾਨੂੰ ਮਿਲ ਜਾਂਦਾ ਫਾਈਲ ਕਰਨ ਦੇ। ਬੇਸ਼ੱਕ ਤੁਸੀਂ ਉਹਦੇ ਵਿੱਚ 28 ਮਹੀਨੇ ਬਾਅਦ ਫਾਈਲ ਕਰਦੇ ਹੋ, ਲੇਕਿਨ ਤੁਹਾਡੀ ਜਿਹੜੀ ਪ੍ਰਾਇੋਰਟੀ ਡੇਟ ਹੈ ਉਹ ਪਹਿਲਾਂ ਵਾਲੀ ਰਹਿੰਦੀ ਆ ਜਿਹੜੀ ਤੁਸੀਂ ਪਹਿਲੀ ਐਪਲੀਕੇਸ਼ਨ ਫਾਈਲ ਕਰਦੇ ਹੋ, ਜਿਸ ਦਿਨ ਉਹ ਐਪਲੀਕੇਸ਼ਨ ਫਾਈਲ ਕਰਦੇ ਹੋ। ਚਾਹੇ ਇੰਡੀਵਿਜੂਅਲ ਕੰਟਰੀਜ਼ ਦੇ ਵਿੱਚ ਤੁਸੀਂ 12 ਮਹੀਨੇ ਬਾਅਦ, 18 ਮਹੀਨੇ ਬਾਅਦ ਜਾਂ 20 ਮਹੀਨੇ ਬਾਅਦ ਫਾਈਲ ਕਰ ਰਹੇ ਹੋ। ਤਾਂ ਇਨ ਦਾ ਮੀਨ ਟਾਈਮ, ਕਿਉਂਕਿ ਇਹ ਪਹਿਲਾਂ ਦਾ ਬੈਨੀਫਿਟ ਕੀ ਮਿਲਦਾ, ਜਿਵੇਂ ਸਪੋਜ਼ ਕਰੋ ਮੈਂ ਅੱਜ ਇੰਡੀਆ ਦੇ ਵਿੱਚ ਜਾਂ ਅੱਜ ਫਾਈਲ ਕਰ ਦਿੰਦਾ, ਬਾਕੀ ਕੰਟਰੀਜ਼ ਦੇ ਵਿੱਚ ਜਿਵੇਂ PCT ਔਰ ਪੈਰਿਸ ਕਨਵੈਨਸ਼ਨ ਦੀ ਗੱਲ ਕਰਾਂ, ਬਾਕੀ ਕੰਟਰੀਜ਼ ਦੇ ਵਿੱਚ ਮੈਂ 18-20 ਮਹੀਨਿਆਂ ਬਾਅਦ ਫਾਈਲ ਕਰਦਾ ਤਾਂ ਉੱਥੇ ਵੀ ਮੇਰੀ ਫਾਈਲਿੰਗ ਡੇਟ ਉਹ ਗਿਣੀ ਜਾਏਗੀ ਜਿਹੜੀ ਮੈਂ ਅੱਜ ਫਾਈਲ ਕੀਤੀ ਆ ਇੰਡੀਆ ਦੇ ਵਿੱਚ। ਮੀਨਸ ਮੈਨੂੰ ਉਹ ਬੈਨੀਫਿਟ 18-20 ਮਹੀਨਿਆਂ ਦਾ ਬੈਨੀਫਿਟ ਮਿਲ ਗਿਆ, ਚਾਹੇ ਮੈਂ ਉਹ 20 ਮਹੀਨੇ ਬਾਅਦ ਕਰ ਰਿਹਾ, ਲੇਕਿਨ ਉੱਥੇ ਡੇਟ ਆਫ ਫਾਈਲਿੰਗ ਮੇਰੀ ਅੱਜ ਦੀ ਉਹਦੇ ਉੱਤੇ ਅਟੈਚ ਹੋਣੀ ਹੈ। ਸੋ ਉਹਦੇ ਨਾਲ ਕੀ ਫਾਇਦਾ ਵੀ, ਕਿਉਂਕਿ ਹੁਣ ਜ਼ਿਆਦਾਤਰ ਕੰਟਰੀਜ਼ ਦੇ ਵਿੱਚ ਫਸਟ ਟੂ ਫਾਈਲ ਰੂਲ ਹੈ, ਜਿਹੜਾ ਪਹਿਲਾਂ ਜੇ ਦੋ ਬੰਦੇ ਸੇਮ ਪੇਟੈਂਟ ਫਾਈਲ ਕਰ ਦਿੰਦੇ ਨੇ ਤਾਂ ਜਿਹੜੇ ਬੰਦੇ ਨੇ ਪਹਿਲਾਂ ਫਾਈਲ ਕੀਤਾ ਉਸ ਨੂੰ ਕੰਸੀਡਰ ਕੀਤਾ ਜਾਂਦਾ ਓਰੀਜਨਲ ਇਨਵੈਂਟਰ, ਤਾਂ ਉਸ ਨੂੰ ਪੇਟੈਂਟ ਮਿਲਦਾ। ਮੀਨਸ ਤੁਸੀਂ ਉਸ ਸਿਸਟਮ ਦੇ ਵਿੱਚ 28-30 ਮਹੀਨਿਆਂ ਦਾ ਫਾਇਦਾ ਲੈ ਸਕਦੇ ਹੋ ਇੱਕ ਐਪਲੀਕੇਸ਼ਨ ਫਾਈਲ ਕਰਕੇ। ਤਾਂ ਇਨ ਦਾ ਮੀਨ ਟਾਈਮ ਤੁਸੀਂ ਉੱਥੇ ਮਾਰਕੀਟ ਦੇਖ ਸਕਦੇ ਹੋ ਵੀ ਤੁਹਾਡੀ ਹੈ ਜਾਂ ਨਹੀਂ ਹੈ। ਪਰ ਹਰੇਕ ਕੰਟਰੀ ਦਾ ਲਾਅ ਆਪਣਾ ਹੈ। ਹੋ ਸਕਦਾ ਇੱਕ ਪੇਟੈਂਟ ਆ 10 ਕੰਟਰੀਜ਼ ਦੇ ਵਿੱਚ ਅਸੈਪਟ ਹੋ ਜੇ, 12ਵੇਂ 11ਵੇਂ 13ਵੇਂ ਦੇ ਵਿੱਚ ਉਹ ਰਿਜੈਕਟ ਹੋ ਜੇ। ਹਰੇਕ ਨੇ ਆਪਣੇ ਆਪਣੇ ਮੁਤਾਬਕ ਪੇਟੈਂਟ ਦੇਣਾ। ਔਰ ਲੇਕਿਨ ਜਦੋਂ ਪੇਟੈਂਟ ਦੇਣਾ ਕਿਸੇ ਕੰਟਰੀ ਨੇ, ਉਦੋਂ ਜਿਹੜੀ ਓਰੀਜਨੈਲਿਟੀ ਹੈ, ਨਿਊਨੈਸ ਹੈ, ਉਹ ਦੇਖੀ ਜਾਣੀ ਆ ਵਰਲਡ ਲੈਵਲ ਤੇ। ਬੇਸ਼ੱਕ ਜਿਵੇਂ ਇੰਡੀਆ ਦਾ ਪੇਟੈਂਟ ਆ, ਬੇਸ਼ੱਕ ਉਹ ਵੈਲਿਡ ਇੰਡੀਆ 'ਚ ਆ, ਲੇਕਿਨ ਨਿਊਨੈਸ ਓਰੀਜਨੈਲਿਟੀ ਆਲ ਓਵਰ ਵਰਲਡ ਦੇਖੀ ਹੈ। ਹੁਣ ਮੈਂ ਕਹੂੰਗਾ ਵੀ ਫਿਰ ਮੈਨੂੰ ਕੀ ਫਾਇਦਾ ਹੋਇਆ, ਇੰਡੀਆ 'ਚ ਮੈਂ ਪੇਟੈਂਟ ਫਾਈਲ ਕਰ ਲਿਆ, ਬਾਹਰ ਵੈਲਿਡ ਨਹੀਂ, ਤਾਂ ਉਹ ਚੀਜ਼ ਨੂੰ ਮੈਂ ਕਿਵੇਂ ਯੂਜ਼ ਕਰ ਸਕਦਾ। ਇਹ ਬੜਾ ਇੰਪੋਰਟੈਂਟ ਕਨਸੈਪਟ ਹੈ ਜਿਹਨੂੰ ਅਸੀਂ FTO ਕਹਿੰਦੇ ਆ, ਫਰੀडम ਟੂ ਆਪਰੇਟ। ਇਹ ਜਿਹੜੀਆਂ ਸਮਾਲ ਸਕੇਲ ਇੰਡਸਟਰੀਜ਼ ਵਾਸਤੇ ਬੜਾ ਇੰਪੋਰਟੈਂਟ ਕਨਸੈਪਟ ਹੈ। ਹੁਣ ਜਿਹੜੇ ਇੰਡਸਟਰੀ ਨਵੀਂ ਲੱਗ ਰਹੀ ਹੈ, ਸਪੋਜ਼ ਕਰੋ ਉਹਨੇ ਟੈਕਨੋਲੋਜੀ ਕੋਈ ਯੂਜ਼ ਕਰਨੀ ਹੈ, ਉਹਦੇ ਕੋਲੇ ਆਪਣੀ ਕੋਈ ਟੈਕਨੋਲੋਜੀ ਨਹੀਂ ਹੈ, ਉਹਨੇ ਕੋਈ ਪ੍ਰੋਸੈਸ ਦਾ ਜਾਂ ਕਿਸੇ ਮੈਥਡ ਯੂਜ਼ ਕਰਨਾ, ਉਹ ਪੇਟੈਂਟ ਦੇ ਵਿੱਚ ਜਿਹੜੇ ਪੁਰਾਣੇ ਪੇਟੈਂਟ ਨੇ ਉਹ ਸਾਰੇ ਉਹਦੇ ਉੱਤੇ ਪਏ ਨੇ, ਇੰਟਰਨੈਟ ਤੇ ਪਏ ਨੇ, ਈਜ਼ੀਲੀ ਅਵੇਲੇਬਲ ਨੇ। ਉਹ ਪੇਟੈਂਟਸ ਦੇਖ ਸਕਦਾ, ਜਿਹੜੀ ਟੈਕਨੋਲੋਜੀ ਕੰਮ ਦੀ ਆ ਉਸ ਨੂੰ ਯੂਜ਼ ਕਰ ਸਕਦਾ ਹੈ, ਜਿਹੜੀ ਇੰਡੀਆ ਦੇ ਵਿੱਚ ਕਿਸੇ ਨੇ ਪੇਟੈਂਟ ਨਹੀਂ ਕਰਵਾਈ। ਦਿਸ ਇਜ਼ ਕਾਲਡ ਫਰੀडम ਟੂ ਆਪਰੇਟ। ਮੀਨਸ ਜੇ ਉਹਨੇ 10 ਕੰਟਰੀਜ਼ ਦੇ ਵਿੱਚ ਪੇਟੈਂਟ ਲਿਆ ਹੋਇਆ, ਕਿਸੇ ਨੇ US ਟੈਕਨੋਲੋਜੀ ਹੈ, ਜਾਪਾਨ ਦੀ ਟੈਕਨੋਲੋਜੀ ਹੈ, ਬੜੀ ਵਧੀਆ ਟੈਕਨੋਲੋਜੀ ਹੈ, ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਉਹਨੇ ਪਹਿਲਾਂ ਤੁਹਾਨੂੰ ਦੇਖਣਾ ਪਏਗਾ ਉਹਨੇ ਇੰਡੀਆ 'ਚ ਪੇਟੈਂਟ ਲਿਆ। ਜੇ ਇੰਡੀਆ 'ਚ ਉਹਨੇ ਪੇਟੈਂਟ ਨਹੀਂ ਲਿਆ ਤਾਂ ਇੰਡੀਆ ਦੇ ਵਿੱਚ ਤੁਸੀਂ ਫ੍ਰੀ ਹੋ ਉਸ ਨੂੰ ਯੂਜ਼ ਕਰਨ ਵਾਸਤੇ। ਦਿਸ ਇਜ਼ ਕਾਲਡ ਫਰੀडम ਟੂ ਆਪਰੇਟ। ਔਰ ਜਿਹੜੇ ਕੰਟਰੀਜ਼ ਦੇ ਵਿੱਚ ਉਹਨੇ ਪੇਟੈਂਟ ਨਹੀਂ ਲਿਆ, ਉੱਥੇ ਤੁਸੀਂ ਐਕਸਪੋਰਟ ਵੀ ਕਰ ਸਕਦੇ ਹੋ। ਇਹ ਧਿਆਨ ਜ਼ਰੂਰ ਰੱਖਣਾ, ਜਿੱਥੇ ਉਹਦਾ ਪੇਟੈਂਟ ਹੈ ਉੱਥੇ ਤੁਸੀਂ ਆਪਣੀ ਪ੍ਰੋਡਕਟ ਨਹੀਂ ਭੇਜ ਸਕਦੇ ਬਣਾ ਕੇ, ਅਦਰਵਾਈਜ਼ ਤੁਹਾਡੇ ਤੇ ਕੇਸ ਰਜਿਸਟਰਡ ਹੋ ਜਾਏਗਾ। ਸੋ ਇੱਕ ਬੜਾ ਵਧੀਆ ਕਨਸੈਪਟ ਹੈ, ਕਿਉਂਕਿ ਕੋਈ ਵੀ ਬੰਦਾ ਵਰਲਡ ਦੇ ਸਾਰੇ ਮੁਲਕਾਂ ਦੇ ਵਿੱਚ ਪੇਟੈਂਟ ਨਹੀਂ ਲੈਂਦਾ। ਤਾਂ ਜਿਹੜੀ ਅੱਛੀ ਟੈਕਨੋਲੋਜੀ ਹੈ ਇੰਡੀਆ ਦੇ ਵਿੱਚ ਨਹੀਂ ਪੇਟੈਂਟ ਉਹਦਾ ਫਾਈਲ ਹੋਇਆ ਤਾਂ ਤੁਸੀਂ ਉਸ ਨੂੰ ਫ੍ਰੀਲੀ ਯੂਜ਼ ਕਰ ਸਕਦੇ ਹੋ। ਸੈਕਿੰਡ, ਇਹ ਜਿਹੜੇ ਸਾਰੇ IPs ਨੇ ਟ੍ਰੇਡਮਾਰਕ ਤੇ ਜੀਓਗ੍ਰਾਫਿਕਲ ਇੰਡੀਕੇਸ਼ਨ ਨੂੰ ਛੱਡ ਕੇ ਲਿਮਟਿਡ ਟਾਈਮ ਵਾਸਤੇ ਮਿਲਦੇ ਨੇ।
ਔਰ ਇਹ ਜਿਹੜੇ ਟ੍ਰੇਡਮਾਰਕ ਔਰ GI ਨੇ ਇਹ 10-10 ਸਾਲ ਬਾਅਦ ਰਿਨਿਊ ਹੁੰਦੇ ਨੇ ਜਦੋਂ ਤੱਕ ਪ੍ਰੋਡਕਟ ਜਾਂ ਕੰਪਨੀ ਜਿਹੜੀ ਐਗਜ਼ਿਸਟ ਕਰਦੀ ਆ, ਜਦੋਂ ਤੱਕ ਉਹ ਰਿਨਿਊ ਕਰਾਉਂਦੇ ਨੇ। ਲੇਕਿਨ ਬਾਕੀ ਲਿਮਟਿਡ ਟਾਈਮ ਵਾਸਤੇ ਨੇ। ਜਿਵੇਂ ਪੇਟੈਂਟ ਆ ਉਹ 20 ਸਾਲ ਵਾਸਤੇ ਆ, 20 ਸਾਲ ਬਾਅਦ ਉਹ ਪਬਲਿਕ ਪ੍ਰਾਪਰਟੀ ਬਣ ਜਾਂਦਾ ਔਰ 20 ਸਾਲ ਡੇਟ ਆਫ ਐਪਲੀਕੇਸ਼ਨ ਤੋਂ ਸ਼ੁਰੂ ਹੋ ਜਾਂਦੇ ਨੇ। ਔਰ ਤੁਸੀਂ ਉਹ ਟੈਕਨੋਲੋਜੀ ਵੀ ਯੂਜ਼ ਕਰ ਸਕਦੇ ਜਿਹੜੀ ਇੰਡੀਆ 'ਚ ਪੇਟੈਂਟ ਸੀ ਲੇਕਿਨ ਹੁਣ ਐਕਸਪਾਇਰ ਹੋ ਗਈ। ਈਵਨ ਕੁਝ ਪੇਟੈਂਟ ਨੇ 20 ਸਾਲ ਤੋਂ ਪਹਿਲਾਂ ਵੀ ਐਕਸਪਾਇਰ ਹੋ ਜਾਂਦੇ ਨੇ ਜੇ ਤੁਸੀਂ ਹਰ ਸਾਲ ਉਹਨਾਂ ਦੀ ਰਿਨਿਊਅਲ ਫੀਸ ਨਹੀਂ ਭਰਦੇ। ਉਹ ਵੀ ਟੈਕਨੋਲੋਜੀ ਜਿਹੜੇ ਐਕਸਪਾਇਰਡ ਪੇਟੈਂਟਸ ਨੇ ਉਹ ਵੀ ਟੈਕਨੋਲੋਜੀ ਤੁਸੀਂ ਫ੍ਰੀਲੀ ਬਿਨਾਂ ਕੋਈ ਲਾਇਸੈਂਸ ਫੀਸ ਦਿੱਤੇ ਯੂਜ਼ ਕਰ ਸਕਦੇ ਹੋ। ਸੋ ਇਹ ਤਾਂ ਸੀਗਾ ਦੂਸਰਾ ਪੱਖ, ਕਿਉਂਕਿ ਇਹਦੇ ਦੋ ਪੱਖ ਨੇ ਜਦੋਂ ਅਸੀਂ IP ਸਿਸਟਮ ਦੀ ਗੱਲ ਕਰਦੇ ਹਾਂ। ਇੱਕ ਤਾਂ ਜਿਹੜੀ IP ਦੀ ਆਲਰੇਡੀ ਇਨਫੋਰਮੇਸ਼ਨ ਪਈ ਆ ਉਸ ਨੂੰ ਬਡਿੰਗ ਇਨੋਵੇਟਰ ਜਾਂ ਸਟਾਰਟਅਪਸ ਕਿਵੇਂ ਯੂਜ਼ ਕਰ ਸਕਦੇ ਨੇ। ਦੂਸਰਾ ਕਨਸੈਪਟ ਜਿਹੜਾ ਹੈ ਉਹ ਤੁਸੀਂ ਜਿਹੜੀ ਨਵੀਂ ਤੁਹਾਡੀ ਪ੍ਰਾਪਰਟੀ ਆ, ਤੁਹਾਡੀ ਇੰਟੈਲੈਕਚੁਅਲ ਪ੍ਰਾਪਰਟੀ ਆ, ਉਸ ਨੂੰ ਕਿਵੇਂ ਯੂਜ਼ ਕਰ ਸਕਦੇ ਹੋ, ਉਸ ਨੂੰ ਕਿਵੇਂ ਰਜਿਸਟਰਡ ਕਰਵਾ ਸਕਦੇ ਹੋ। ਔਰ ਇੱਕ ਬੜਾ ਇਹਦਾ ਸੋਹਣਾ ਐਸਪੈਕਟ ਹੋਰ ਆ ਜਿਹੜੀ ਇੰਟੈਲੈਕਚੁਅਲ ਪ੍ਰਾਪਰਟੀ ਆ, ਵੀ ਜਿਹੜੀ ਦੂਸਰੀ ਪ੍ਰਾਪਰਟੀ ਆ ਉਹ ਅਸੀਂ ਐਟ ਏ ਟਾਈਮ ਇੱਕ ਜਗ੍ਹਾ ਤੇ ਰਜਿਸਟਰਡ ਕਰ ਸਕਦੇ ਹਾਂ। ਈਵਨ ਜੇ ਤੁਸੀਂ ਵਹੀਕਲ ਵੀ ਲਿਆ, ਜੇ ਉਹ ਕਿਸੇ ਹੋਰ ਸਟੇਟ 'ਚ ਰਜਿਸਟਰਡ ਆ, ਬਾਅਦ ਦੇ ਵਿੱਚ ਤੁਸੀਂ ਪੰਜਾਬ 'ਚ ਰਜਿਸਟਰਡ ਕਰਾਉਣਾ, ਉੱਥੋਂ ਤੁਹਾਨੂੰ ਡੀ ਰਜਿਸਟਰਡ ਕਰਨਾ ਪਏਗਾ, NOC ਲੈ ਕੇ ਇੱਥੇ ਦੁਬਾਰਾ, ਮਤਲਬ ਐਟ ਏ ਟਾਈਮ ਇੱਕ ਜਗ੍ਹਾ ਰਜਿਸਟਰਡ ਹੋਏਗਾ। ਲੇਕਿਨ ਜਿਹੜੀ ਤੁਹਾਡੀ ਇਹ ਪ੍ਰਾਪਰਟੀ ਆ, ਇੰਟੈਲੈਕਚੁਅਲ ਪ੍ਰਾਪਰਟੀ ਆ, ਇਹ ਸਾਈਮਲਟੇਨੀਅਸਲੀ ਤੁਸੀਂ ਮਲਟੀਪਲ ਕੰਟਰੀਜ਼ ਦੇ ਵਿੱਚ ਰਜਿਸਟਰਡ ਕਰ ਸਕਦੇ ਹੋ। ਤੁਸੀਂ ਚਾਹੇ 100 ਜਗ੍ਹਾ ਤੇ ਤੁਸੀਂ ਸੇਮ ਪ੍ਰਾਪਰਟੀ ਨੂੰ ਰਜਿਸਟਰਡ ਕਰ ਸਕਦੇ ਹੋ ਤੇ ਉਹ ਓਨਰਸ਼ਿਪ ਆ ਜਿਹੜੀ ਲੈ ਸਕਦੇ ਹੋ। ਹੁਣ ਜਿਹੜਾ ਨੈਕਸਟ ਕਨਸੈਪਟ ਆ ਉਹ ਇਹ ਆ ਵੀ ਅਸੀਂ ਜਿਹੜੇ ਸਮਾਲ ਸਕੇਲ ਇੰਡਸਟਰੀਜ਼ ਨੇ, ਸਟਾਰਟਅਪਸ ਨੇ ਜਾਂ ਬਡਿੰਗ ਇਨੋਵੇਟਰਸ ਨੇ, ਜੇ ਸੋਚ ਰਹੇ ਨੇ ਵੀ ਅਸੀਂ ਇਸ ਤੋਂ ਬਾਅਦ ਆਪਣਾ ਸ਼ੁਰੂ ਕਰਨਾ ਸਿਸਟਮ ਜਾਂ ਆਪਣੀ ਪ੍ਰੋਡਕਟ ਆ ਉਹ ਵੇਚਣੀ ਆ, ਉਹ ਅਸੀਂ ਕਿੱਥੇ ਵੇਚ ਸਕਦੇ ਹਾਂ ਜਾਂ ਉਹ ਅਸੀਂ ਕਿੱਥੇ ਰਜਿਸਟਰਡ ਕਰ ਸਕਦੇ ਹਾਂ, ਕਿਹੜੇ ਕਿਹੜੇ ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ ਨੇ ਜਿੱਥੋਂ ਸਾਨੂੰ ਸ਼ੁਰੂ ਕਰਨਾ ਪੈਂਦਾ, ਫਰੋਮ ਵੇਅਰ ਟੂ ਸਟਾਰਟ। ਤਾਂ ਇਹਦੇ ਵਿੱਚ ਇਹ 3-4 ਜਿਹੜੇ ਨੇ ਮੈਂ ਸ਼ਾਰਟਲਿਸਟ ਕੀਤੇ ਨੇ ਵੀ ਜਿਹੜੇ ਸਾਨੂੰ ਇਮੀਡੀਏਟਲੀ ਦੇਖਣੇ ਚਾਹੀਦੇ ਨੇ। ਸਾਡਾ ਸਾਰਾ ਜਿਹਨੂੰ ਅਸੀਂ IP ਆਡਿਟ ਕਹਿੰਦੇ ਆ, ਵੀ ਸਾਨੂੰ ਆਪਣਾ ਇੰਟੈਲੈਕਚੁਅਲ ਪ੍ਰਾਪਰਟੀ ਆਡਿਟ ਕਰਨਾ ਚਾਹੀਦਾ ਆਪਣੇ ਸਟਾਰਟਅਪ ਦਾ, ਆਪਣੀ ਕੰਪਨੀ ਦਾ, ਜਾਂ ਸ਼ੁਰੂ ਕਰਨ ਤੋਂ ਪਹਿਲਾਂ ਜਿਵੇਂ ਆਪਾਂ ਆਪਣਾ ਆਡਿਟ ਕਰਦੇ ਆ ਵੀ ਸਾਡੇ ਕੋਲੇ ਕੀ ਪੈਸਾ, ਕਿਹੜਾ ਇਨਫਰਾਸਟ੍ਰਕਚਰ ਆ, ਕਿਹੜਾ ਸਾਡੇ ਕੋਲੇ ਹੈਗਾ, ਕਿਹੜਾ ਸਾਨੂੰ ਖਰੀਦਣਾ ਪੈਣਾ, ਕਿਹਦਾ ਅਰੇਂਜਮੈਂਟ ਕਿੱਥੋਂ ਹੋਏਗਾ। ਇਸੇ ਤਰ੍ਹਾਂ ਹੀ ਇਸ ਦਾ ਵੀ ਇੱਕ ਆਡਿਟ, ਇੱਕ ਸਰਵੇ ਤੁਹਾਨੂੰ ਕਰਨਾ ਚਾਹੀਦਾ। ਜਿਹੜੇ ਇਹ 4 ਨੇ ਵੀ ਜੇ ਤਾਂ ਤੁਸੀਂ ਨਾਂ ਰਜਿਸਟਰਡ ਕਰਾਉਣਾ, ਉਹ ਟ੍ਰੇਡਮਾਰਕ, ਕਿਹੜੀਆਂ ਤੁਸੀਂ ਪ੍ਰੋਡਕਟਸ ਨੇ, ਕੀ ਉਹਨਾਂ ਦੇ ਵਿੱਚੋਂ ਕਿਸੇ ਦਾ ਡਿਜ਼ਾਈਨ ਤੁਸੀਂ ਬਣਾਇਆ, ਕੋਈ ਲਿਟਰੇਚਰ ਹੈ, ਮੈਨੂਅਲ ਹੈ, ਸੌਫਟਵੇਅਰਸ ਹੈਗੇ ਨੇ ਤੁਹਾਡੇ ਆਪਣੇ, ਉਹਨਾਂ ਦੇ ਕਾਪੀਰਾਈਟ, ਪ੍ਰੋਡਕਟ ਜਾਂ ਪ੍ਰੋਸੈਸ ਦਾ ਪੇਟੈਂਟ, ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਦਾ ਟ੍ਰੇਡ ਸੀਕ੍ਰੇਟ। ਸੋ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਟ੍ਰੇਡਮਾਰਕ ਇਹਨਾਂ ਦਾ ਮਿਲਦਾ ਵੀ ਜਿਹੜੇ ਤੁਹਾਡਾ ਨਾਂ। ਹੁਣ ਸਾਰਿਆਂ ਨੂੰ ਪਹਿਲਾਂ ਜਿਹੜੀ ਪਹਿਲੀ ਪ੍ਰਾਇੋਰਟੀ ਹੈ ਉਹਨੂੰ ਅਸੀਂ ਕਹਿੰਦੇ ਆ ਟ੍ਰੇਡਮਾਰਕ ਜਾਂ ਬ੍ਰਾਂਡ ਨੇਮ, ਲੋਗੋ। ਕਿਉਂਕਿ ਜਦੋਂ ਤੁਸੀਂ ਪ੍ਰੋਡਕਟ ਮਾਰਕੀਟ ਦੇ ਵਿੱਚ ਭੇਜਣੀ ਹੈ ਤਾਂ ਉਹਦੇ ਤੇ ਕੋਈ ਨਾਂ ਤਾਂ ਲਿਖਿਆ ਹੋਏਗਾ। ਜੇ ਤੁਸੀਂ ਸਪੋਜ਼ ਕਰੋ ਪ੍ਰੋਡਕਟ ਬਣਾਉਣੀ ਸ਼ੁਰੂ ਕਰ ਦਿੱਤੀ, ਆਪਣਾ ਨਾਂ ਵੀ ਬਣਾ ਲਿਆ, ਲੋਗੋ ਵੀ ਬਣਾ ਲਿਆ, ਪ੍ਰੋਡਕਟ ਭੇਜਣੀ ਸ਼ੁਰੂ ਕਰ ਦਿੱਤੀ, ਔਰ 2 ਸਾਲ 'ਚ ਤੁਹਾਡੀ ਪ੍ਰੋਡਕਟ ਇੰਨੀ ਫੇਮਸ ਹੋ ਗਈ ਜਾਂ 6 ਮਹੀਨਿਆਂ 'ਚ ਤੁਹਾਡੀ ਇੰਨੀ ਫੇਮਸ ਹੋ ਗਈ, ਤੁਹਾਡੀ ਮਾਰਕੀਟ ਬੜੀ ਵਧੀਆ ਬਣ ਗਈ, ਤੁਹਾਡੇ ਕੰਪੀਟੀਟਰਸ ਨੂੰ ਵੀ ਪਤਾ ਲੱਗ ਗਿਆ ਵੀ ਬਣ ਗਈ, ਵੀ ਇਹ ਸਾਨੂੰ ਕੰਪੀਟ ਕਰ ਰਿਹਾ, ਔਰ 6 ਮਹੀਨਿਆਂ ਬਾਅਦ ਤੁਹਾਨੂੰ ਪਤਾ ਲੱਗਦਾ, ਤੁਸੀਂ ਉਸ ਵੇਲੇ ਪੂਰਾ ਜ਼ੋਰ ਲਾਤਾ ਐਡਵਰਟਾਈਜ਼ਮੈਂਟ ਤੇ, ਪੂਰਾ ਜ਼ੋਰ ਲਾਤਾ ਮਾਰਕੀਟਿੰਗ ਤੇ, ਔਰ ਉਹ ਜਿਹੜਾ ਤੁਹਾਡਾ ਨਾਂ ਸੀਗਾ, ਜਿਹੜਾ ਬ੍ਰਾਂਡ ਨੇਮ ਉਹਦੇ ਉੱਪਰ ਲਿਖਿਆ ਸੀ, ਲੋਗੋ ਲਿਖਿਆ ਸੀ, ਉਹ ਜਿਹੜੇ ਤੁਹਾਡਾ ਕਸਟਮਰ ਨਿਚ ਸੀਗੀ ਉਹਨੂੰ ਅੱਖਾਂ ਨੂੰ ਜੱਚ ਗਿਆ। ਮਤਲਬ ਉਹਨਾਂ ਨੂੰ ਹੁਣ ਪੜ੍ਹਨ ਦੀ ਲੋੜ ਨਹੀਂ ਪੈਂਦੀ, ਤੁਹਾਡਾ ਨਾਂ ਦਾ ਸਟਾਈਲ ਦੇਖ ਕੇ, ਲੋਗੋ ਦੇਖ ਕੇ ਉਹ ਪ੍ਰੋਡਕਟ ਸ਼ੈਲਫ ਤੋਂ ਚੱਕ ਲੈਂਦੇ ਨੇ। ਲੇਕਿਨ ਕੀ ਵਾਪਰਦਾ ਵੀ 6 ਜਾਂ 8 ਮਹੀਨੇ ਬਾਅਦ ਤੁਹਾਨੂੰ ਇੱਕ ਨੋਟਿਸ ਮਿਲਦਾ ਵੀ ਜਿਹੜਾ ਤੁਸੀਂ ਲੋਗੋ ਵਰਤ ਰਹੇ ਹੋ ਉਹ ਤਾਂ ਆਲਰੇਡੀ ਕਿਸੇ ਦੇ ਨਾਂ ਤੇ ਰਜਿਸਟਰਡ ਹੈ, ਜਾਂ ਉਹ ਤਾਂ ਕੋਈ ਪਹਿਲਾਂ ਹੀ ਵਰਤ ਰਿਹਾ 15-20 ਸਾਲ ਦਾ, ਉਹ ਤੁਹਾਨੂੰ ਲੀਗਲ ਨੋਟਿਸ ਭੇਜ ਦਿੰਦਾ ਵੀ ਇਸ ਨੂੰ ਬੰਦ ਕਰੋ, ਅਦਰਵਾਈਜ਼ ਅਸੀਂ ਕੇਸ ਕਰਾਂਗੇ, ਜਾਂ ਨਾਲ ਹੀ ਤੁਹਾਨੂੰ ਹਰਜਾਨੇ ਦਾ ਨੋਟਿਸ ਵੀ ਪਾ ਸਕਦਾ। ਤਾਂ ਤੁਹਾਡੇ ਤੇ ਕੀ ਵਾਪਰੇਗੀ? ਤੁਹਾਡੀ 6 ਮਹੀਨੇ ਦੀ, 8 ਮਹੀਨੇ ਦੀ, ਕਈ ਵਾਰੀ ਇਸ ਤਰ੍ਹਾਂ ਦਾ 2 ਸਾਲ 3 ਸਾਲ ਬਾਅਦ ਵੀ ਵਾਪਰਦਾ ਕਈ ਕੰਪਨੀਆਂ ਨਾਲ। ਤੁਹਾਡੀ ਉਹ ਸਾਰੀ ਇਨਪੁਟ ਜਿਹੜੀ ਤੁਸੀਂ ਮਾਰਕੀਟ ਦੇ ਵਿੱਚ ਆਪਣਾ ਨਾਂ ਬਣਾਉਣ ਤੇ ਲਾਈ ਆ, ਪੈਸਾ ਲਾਇਆ, ਐਫਰਟ ਲਾਈ ਆ, ਉਹ ਜ਼ੀਰੋ ਹੋ ਜਾਂਦੀ ਆ। ਸੋ ਇਸ ਕਰਕੇ ਪਹਿਲਾਂ ਈਵਨ ਮਾਰਕੀਟ ਦੇ ਵਿੱਚ ਪਹਿਲੀ ਪ੍ਰੋਡਕਟ ਭੇਜਣ ਤੋਂ ਪਹਿਲਾਂ ਤੁਸੀਂ ਆਪਣਾ ਬ੍ਰਾਂਡ ਨੇਮ, ਉਹਦਾ ਲੋਗੋ, ਉਹਦਾ ਨਾਂ, ਉਹਦਾ ਸਟਾਈਲ ਜੋ ਵੀ ਹੈ
ਉਸ ਨੂੰ ਟ੍ਰੇਡਮਾਰਕ ਦੇ ਅੰਡਰ ਰਜਿਸਟਰਡ ਕਰਾਓ ਤਾਂ ਕਿ ਘੱਟੋ ਘੱਟ ਜਿਹੜੇ ਨਾਂ ਹੈ ਉਸ ਦੇ ਨਾਂ ਦੇ ਉੱਪਰ ਤੁਹਾਡਾ ਮਾਲਕਾਨਾ ਹੱਕ ਆ, ਜਿਹੜਾ ਤੁਹਾਡੀ ਓਨਰਸ਼ਿਪ ਹੈ, ਉਹ ਤੁਹਾਨੂੰ ਮਿਲ ਜੇ। ਹੁਣ ਤੁਹਾਨੂੰ ਕੋਈ ਡਰ ਨਹੀਂ, ਆਲਰੇਡੀ ਰਜਿਸਟਰਡ ਹੈ, ਗਵਰਨਮੈਂਟ ਦਾ ਸਰਟੀਫਿਕੇਟ ਹੈ। ਹੁਣ ਘੱਟੋ ਘੱਟ ਇਸ ਚੀਜ਼ ਤੋਂ ਫ੍ਰੀ ਹੋ ਜਾਓ, ਕਿਉਂਕਿ ਉਹ ਤਾਂ ਤੁਸੀਂ ਬਣਾਉਣਾ ਹੀ ਬਣਾਉਣਾ, ਉਹ ਯੂਨੀਕ ਹੋਏਗਾ, ਉਹ ਤਾਂ ਹੀ ਰਜਿਸਟਰਡ ਹੋਏਗਾ ਜੇ ਉਹ ਨਵਾਂ ਹੋਏਗਾ, ਯੂਨੀਕ ਹੋਏਗਾ। ਸੋ ਤੁਸੀਂ ਸਟਾਰਟ ਇੱਥੋਂ ਕਰਨਾ ਟ੍ਰੇਡਮਾਰਕ। ਸੈਕਿੰਡ, ਜਿਹੜਾ ਤੁਹਾਡਾ ਪੈਕੇਜਿੰਗ ਡਿਜ਼ਾਈਨ ਹੈ ਉਹ ਵੀ ਤੁਹਾਡਾ ਹੋ ਸਕਦਾ ਯੂਨੀਕ ਹੋਵੇ, ਨਹੀਂ ਹੈ ਤਾਂ ਤੁਸੀਂ ਬਣਾਓ, ਕਿਉਂਕਿ ਜਿਹੜਾ ਡਿਜ਼ਾਈਨ ਪੈਕੇਜਿੰਗ ਦੀ ਤੁਹਾਡਾ ਡਿਜ਼ਾਈਨ ਹੈ ਉਹ ਵੀ ਤੁਹਾਡਾ ਮੈਸੇਂਜਰ ਹੈ, ਉਹ ਵੀ ਤੁਹਾਡਾ ਐਡਵਰਟਾਈਜ਼ਰ ਹੈ, ਉਹ ਤੁਹਾਡਾ ਬ੍ਰਾਂਡ ਐਂਬੈਸਡਰ ਹੈ। ਪੈਕੇਜਿੰਗ ਤੋਂ ਦੇਖ ਕੇ ਤੁਹਾਡੇ ਪ੍ਰੋਡਕਟ ਬਾਰੇ ਇੱਕ ਆਇਡੈਂਟੀਫਿਕੇਸ਼ਨ, ਇੱਕ ਨਾਂ ਜਿਹੜਾ ਹੈ ਉਹ ਵੀ ਨਾਲ ਬਣਦਾ ਜਾ ਰਿਹਾ ਹੈ। ਸੋ ਦੂਸਰਾ, ਤੁਸੀਂ ਪੈਕੇਜਿੰਗ ਦਾ ਜਿਹੜਾ ਆਪਣਾ ਡਿਜ਼ਾਈਨ ਹੈ ਉਹ ਯੂਨੀਕ ਬਣਾਓ ਤੇ ਉਸ ਦਾ ਡਿਜ਼ਾਈਨ ਰਜਿਸਟਰਡ ਕਰਾਓ, ਕੋਸ਼ਿਸ਼ ਕਰੋ। ਫਿਰ ਜੇ ਤੁਹਾਡਾ ਕੋਈ ਪ੍ਰੋਡਕਟ ਦਾ ਡਿਜ਼ਾਈਨ ਨਵਾਂ ਹੈ ਉਹ ਬਣਾ ਸਕਦੇ ਹੋ, ਜਾਂ ਉਹਦੇ ਕਿਸੇ ਪਾਰਟ ਦਾ ਡਿਜ਼ਾਈਨ ਨਵਾਂ ਹੈ ਉਹਨੂੰ ਰਜਿਸਟਰਡ ਕਰ ਸਕਦੇ ਹੋ। ਸੋ ਇੱਕ ਈਵਨ ਸਿੰਗਲ ਪ੍ਰੋਡਕਟ ਦੇ ਵਿੱਚੋਂ 20-25 ਤਰ੍ਹਾਂ ਦੀ ਜਿਹੜੀਆਂ ਕਈ ਵਾਰੀ ਜਿਹੜੇ IP ਨੇ ਉਹ ਨਿਕਲ ਜਾਂਦੇ। ਸੋ ਹੁਣ ਆਪਣੇ ਅਗਲੀ ਗੱਲ ਆ ਜਾਂਦੀ ਹੈ ਜਿਹਦੇ ਤੇ ਸਾਡਾ, ਜੇ ਅਸੀਂ ਪ੍ਰੋਸੈਸਿੰਗ ਦੇ ਵਿੱਚ ਆ, ਮੈਨੂਫੈਕਚਰਿੰਗ ਦੇ ਵਿੱਚ, ਉਸ ਸੈਕਟਰ ਦੇ ਵਿੱਚ ਆ, ਮੈਨੂਫੈਕਚਰਿੰਗ ਸੈਕਟਰ ਦੇ ਵਿੱਚ, ਜਿੱਥੇ ਅਸੀਂ ਕੋਈ ਪ੍ਰੋਡਕਟ ਬਣਾ ਰਹੇ ਹਾਂ, ਕੋਈ ਟਿਪੀਕਲ ਟਾਈਪ ਆਫ ਪ੍ਰੋਸੈਸ ਯੂਜ਼ ਕਰ ਰਹੇ ਹਾਂ, ਜੇ ਤਾਂ ਉਹ ਪ੍ਰੋਸੈਸ ਟ੍ਰੈਡੀਸ਼ਨਲ ਹੈ ਦੈਨ ਇਟਸ ਫਾਈਨ। ਪਰ ਜੇ ਤੁਸੀਂ ਪ੍ਰੋਸੈਸ, ਜਿਵੇਂ ਮੈਂ ਪਹਿਲਾਂ ਕਿਹਾ, ਮੋਡੀਫਾਈ ਕੀਤਾ, ਆਪਣਾ ਨਵਾਂ ਪ੍ਰੋਸੈਸ ਬਣਾਇਆ, ਤਾਂ ਤੁਸੀਂ ਉਸ ਦਾ ਪੇਟੈਂਟ ਕਰਵਾਉਣਾ। ਜੇ ਉਹ ਪ੍ਰੋਡਕਟ ਵੀ ਤੁਹਾਡਾ ਨਵਾਂ ਪਹਿਲੀ ਵਾਰੀ ਬਣਾ ਰਹੇ ਹੋ ਤਾਂ ਪ੍ਰੋਸੈਸ ਦਾ ਵੀ ਪੇਟੈਂਟ ਤੇ ਪ੍ਰੋਡਕਟ ਦਾ ਵੀ ਪੇਟੈਂਟ ਆ ਜਿਹੜਾ ਉਹ ਤੁਸੀਂ ਕਰਵਾਉਣਾ। ਔਰ ਇਹ ਬੜੇ ਜਿਹੜੇ ਤਿੰਨ ਪਹਿਲੇ ਮੈਂ ਦੱਸਿਆ ਬਹੁਤ ਹੀ ਇੰਪੋਰਟੈਂਟ ਨੇ, ਔਰ ਇਹ ਤੁਹਾਨੂੰ ਸ਼ਾਇਦ ਇਮੀਡੀਏਟਲੀ ਨਾ ਪਤਾ ਲੱਗੇ, ਲੇਕਿਨ ਸਾਲ ਬਾਅਦ, 1.5 ਸਾਲ ਬਾਅਦ ਜਦੋਂ ਤੁਹਾਡੀ ਮਾਰਕੀਟ ਦੇ ਵਿੱਚ ਪ੍ਰੋਡਕਟ ਸੈਟਅਪ ਹੋ ਗਿਆ, ਐਸਟੈਬਲਿਸ਼ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਇਸ ਚੀਜ਼ ਦਾ ਰਿਅਲਾਈਜ਼ ਹੋਏਗਾ, ਇਸ ਨੂੰ ਤੁਸੀਂ ਮਹਿਸੂਸ ਕਰੋਗੇ ਵੀ ਤੁਹਾਡੀ ਕੀ ਵੈਲਿਊ ਹੈ। ਔਰ ਜਦੋਂ ਤੁਸੀਂ ਆਪਣੀ, ਜੇ ਤੁਸੀਂ ਪੇਟੈਂਟਡ ਪ੍ਰੋਡਕਟ ਆ, ਤੁਹਾਡੀ ਪ੍ਰੋਸੈਸ ਪੇਟੈਂਟਡ ਆ, ਤੁਸੀਂ ਆਪਣੇ ਉਹਦੇ ਉੱਪਰ ਲਿਖੋਗੇ ਪੇਟੈਂਟਡ ਜਾਂ ਡਿਜ਼ਾਈਨ ਰਜਿਸਟਰਡ ਨੰਬਰ ਸੋ ਐਂਡ ਸੋ ਗਵਰਨਮੈਂਟ ਆਫ ਇੰਡੀਆ, ਤਾਂ ਇੱਕ ਕਸਟਮਰ ਦੇ ਵਿੱਚ ਵੀ ਇੱਕ ਅਲੱਗ ਤਰ੍ਹਾਂ ਦਾ ਕੌਨਫੀਡੈਂਸ, ਫੇਥ ਹੈ ਜਿਹੜਾ ਉਹ ਬਿਲਡ ਹੁੰਦਾ ਤੁਹਾਡੀ ਪ੍ਰੋਡਕਟ ਨੂੰ ਖਰੀਦਣ ਵਾਸਤੇ, ਵੱਧ ਪੈਸੇ ਵੀ ਦੇਣ ਵਾਸਤੇ। ਜਿਵੇਂ ਮੈਂ ਆਮ ਐਗਜ਼ਾਮਪਲ ਇਹ ਦਿੰਦਾ ਹੁੰਦਾ ਵੀ ਇਹਦੀ ਵੈਲਿਊ ਦੇਖੋ ਤੁਸੀਂ ਟ੍ਰੇਡਮਾਰਕ ਦੀ ਕਿੰਨੀ ਹੈ। ਮੈਂ ਇਹੀ ਐਗਜ਼ਾਮਪਲ ਵਾਰੀ ਦਿੰਦਾ, ਸ਼ਾਇਦ ਜਿਨ੍ਹਾਂ ਨੇ ਸੁਣੀ ਹੋਏਗੀ, ਵੀ ਸਪੋਜ਼ ਕਰੋ ਅਸੀਂ ਐਪਲ ਦਾ ਫੋਨ ਲੈਣ ਜਾਂਦੇ ਹਾਂ ਤੇ ਅਸੀਂ ਬੜਾ ਖੁਸ਼ ਹੋ ਕੇ ਆਈਫੋਨ ਕਹਿੰਦੇ ਆ ਵੀ ਆਈਫੋਨ ਦਿਖਾਓ, ਤੇ ਉਹ ਆਈਫੋਨ ਦੇਣ ਦਾ ਉਸ 80,000 90,000 ਕਹਿੰਦਾ ਜੀ ਜੇ ਕ੍ਰੈਡਿਟ ਕਾਰਡ ਆ 10,000 ਲੈਸ ਆਏ 5,000। ਸੋ ਅਲਟੀਮੇਟਲੀ ਉਹ ਸਾਨੂੰ 70-80,000 ਦਾ ਜਿਹੜਾ ਫਾਈਨਲ ਬਿੱਲ ਆ ਜਿਹੜਾ ਉਹ ਬਣਾਉਂਦਾ। ਅਸੀਂ ਬੜਾ ਖੁਸ਼ ਹੋ ਕੇ ਉਹ ਪੇ ਕਰਦੇ ਹਾਂ, ਔਰ ਜਿਉਂ ਹੀ ਅਸੀਂ ਫੋਨ ਹੱਥ 'ਚ ਫੜਦੇ ਹਾਂ, ਪਹਿਲੀ ਹੀ ਗੱਲ ਅਸੀਂ ਉਹਦਾ ਫਰੰਟ ਤੋਂ ਨਹੀਂ ਦੇਖਦੇ, ਅੱਗੇ ਵਾਲੇ ਫੀਚਰ ਨਹੀਂ ਅਸੀਂ ਉਹਦੇ ਕੁਝ ਚੈੱਕ ਕਰਦੇ। ਸਾਰਾ ਪਹਿਲਾ ਜਿਹੜਾ ਰਿਐਕਸ਼ਨ ਹੁੰਦਾ ਹਰ ਇੱਕ ਕਸਟਮਰ, ਮੋਰ ਦੈਨ 90% ਕਸਟਮਰਸ ਦਾ, ਉਹਨੂੰ ਸੈੱਟ ਨੂੰ ਹੱਥ 'ਚ ਲੈਂਦੇ ਨੇ, ਉਹਦੇ ਪਿੱਛੋਂ ਦੇਖਦੇ ਨੇ ਵੀ ਐਪਲ ਉਹਦੇ ਪਿੱਛੇ ਬਣਿਆ, ਉਹ ਜਿਹੜਾ ਕੱਟ ਲੱਗਿਆ ਵਾਲਾ ਐਪਲ ਆ ਉਹ ਬਣਿਆ ਹੁੰਦਾ, ਤਾਂ ਬੰਦਾ ਬੜਾ ਸੈਟਿਸਫਾਈ ਹੁੰਦਾ, ਖੁਸ਼ ਹੁੰਦਾ। ਦੇਖੋ ਟ੍ਰੇਡਮਾਰਕ ਦੀ ਵੈਲਿਊ ਦੇਖੋ, ਉਹ ਮਾਰਕ ਦੇਖ ਕੇ ਤੁਹਾਨੂੰ ਇੱਕ ਅਲੱਗ ਤਰ੍ਹਾਂ ਦੀ ਸੈਟਿਸਫੈਕਸ਼ਨ ਹੁੰਦੀ ਹੈ ਵੀ ਹਾਂ ਹੁਣ ਮੇਰੇ ਹੱਥ ਦੇ ਵਿੱਚ ਇੱਕ ਓਰੀਜਨਲ ਪ੍ਰੋਡਕਟ ਹੈ, ਆਈਫੋਨ ਹੈ, ਤੇ ਅਸੀਂ ਖੁਸ਼ ਹੋ ਜਾਂਦੇ। ਸਪੋਜ਼ ਉਹ ਜਿਹੜਾ ਸ਼ੌਪਕੀਪਰ ਆ ਤੁਹਾਨੂੰ ਇੱਕ ਹੋਰ ਡੀਲ ਦਿੰਦਾ, ਉਹ ਕਹਿੰਦਾ ਮੇਰੇ ਕੋਲ ਇੱਕ ਫੋਨ ਹੋਰ ਹੈ, ਸੇਮ ਫੀਚਰ ਨੇ ਉਹਦੇ, ਸੇਮ ਪ੍ਰੋਡਕਟ ਹੈ, ਸੇਮ ਟੈਕਨੋਲੋਜੀ ਹੈ, ਸੇਮ ਡਿਜ਼ਾਈਨ ਹੈ, ਈਵਨ ਬਣਿਆ ਵੀ ਐਪਲ ਦਾ ਹੋਇਆ, ਐਪਲ ਨੇ ਬਣਾਇਆ ਹੋਇਆ, ਉਹ ਮੈਂ ਤੁਹਾਨੂੰ 10,000 ਰੁਪਏ 'ਚ ਦਿੰਦਾ, ਮੇਰੀ ਗਰੰਟੀ ਆ, ਇਹ ਐਪਲ ਦਾ ਫੋਨ ਹੈ, ਸਾਰਾ ਕੁਝ ਸੇਮ ਹੈ, ਲੇਕਿਨ ਇਹਦੇ ਕਿਤੇ ਦੇ ਉੱਪਰ ਲਿਖਿਆ ਨਹੀਂ ਹੋਇਆ ਵੀ ਐਪਲ ਨੇ ਬਣਾਇਆ, ਔਰ ਨਾ ਹੀ ਇਹਦੇ ਪਿੱਛੇ ਲੋਗੋ ਬਣਿਆ ਹੋਇਆ। ਤਾਂ ਮੈਨੂੰ ਪੂਰਾ ਯਕੀਨ ਹੈ ਵੀ 70-80% ਬੰਦੇ ਜਾਂ ਜਿਹੜੇ ਕਸਟਮਰਸ ਨੇ ਉਹ ਨਹੀਂ ਲੈਣਗੇ, ਉਹ 70,000 ਵਾਲਾ ਫੋਨ 10,000 ਦੇ ਵਿੱਚ ਨਹੀਂ ਲੈਣਗੇ, ਕਿਉਂਕਿ ਉਹਦੇ ਤੇ ਲੋਗੋ ਨਹੀਂ ਲੱਗਿਆ। ਸੋ ਇਹ ਲੋਗੋ ਦੀ ਇੰਨੀ ਵੈਲਿਊ ਹੈ, ਇਸ ਲੋਗੋ ਦੀ ਇੰਨੀ ਵੈਲਿਊ ਹੈ। ਤੁਸੀਂ ਦੇਖੋ ਇਹ 2021 ਦਾ ਡਾਟਾ ਹੈ ਵੀ ਐਪਲ ਜੇ ਆਪਣਾ ਸਿਰਫ ਬ੍ਰਾਂਡ ਨੇਮ, ਆਪਣਾ ਜਿਹੜਾ ਟ੍ਰੇਡਮਾਰਕ ਵੇਚੇ, ਤਾਂ ਇੰਨੇ $1 ਬਿਲੀਅਨ ਨੇ ਜਿਹੜੇ ਉਹਨਾਂ ਦਾ ਇਹ ਟ੍ਰੇਡਮਾਰਕ ਵਿਕਦਾ। ਸੋ ਇਹ ਅਲੱਗ-ਅਲੱਗ ਬ੍ਰਾਂਡ ਵੈਲਿਊ ਹੈ, ਅਲੱਗ-ਅਲੱਗ ਜਿਹੜੇ ਬ੍ਰਾਂਡਸ ਨੇ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਆਪਣਾ ਇੱਕ ਬ੍ਰਾਂਡ ਨੇਮ ਵੀ ਬਣਾ ਲੈਂਦੇ ਹੋ, ਆਪਣਾ ਜੇ ਤੁਹਾਡਾ ਮਾਰਕਾ ਸਟੈਬਲਿਸ਼ ਹੋ ਜਾਂਦਾ, ਤਾਂ ਪਤਾ ਨਹੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿੰਨਾ ਤੁਸੀਂ ਬਾਕੀ ਐਸੈਟਸ ਬਣਾਏ ਨੇ ਤੁਹਾਡੀ ਇੰਡਸਟਰੀ ਦੇ ਰਿਲੇਟਡ, ਉਸ ਤੋਂ ਕਿਤੇ ਜ਼ਿਆਦਾ ਜਿਹੜਾ
ਤੁਹਾਡਾ ਜਿਹੜਾ ਬ੍ਰਾਂਡ ਵੈਲਿਊ ਹੈ ਜਾਂ ਜਿਹੜੀ ਤੁਹਾਡਾ ਜਿਹੜਾ ਲੋਗੋ ਹੈ ਜਾਂ ਟ੍ਰੇਡਮਾਰਕ ਹੈ ਉਹ ਹੀ ਵਿਕ ਜਾਵੇ। ਜਿਵੇਂ ਪਿੱਛੇ ਜੇ ਇੱਕ ਐਗਜ਼ਾਮਪਲ ਮੈਂ ਕਿਸੇ ਤੋਂ ਪੜ੍ਹੀ ਸੀ ਕਿਤੇ, ਰਾਜਸਥਾਨ ਜਾਂ ਗੁਜਰਾਤ ਦੀ, ਉੱਥੇ ਕੋਈ ਲੋਕਲ ਏਰੀਆ 'ਚ ਕੋਈ ਆਈਸਕ੍ਰੀਮ ਬ੍ਰਾਂਡ ਸੀ, ਬੜਾ ਫੇਮਸ ਸੀ, ਔਰ ਕਿਸੇ ਕੰਪਨੀ ਨੇ ਉਹਨੂੰ ਖਰੀਦਿਆ, 1.5 ਕਰੋੜ ਰੁਪਏ ਦਾ ਉਹਨਾਂ ਨੇ ਬ੍ਰਾਂਡ ਨੇਮ ਖਰੀਦਿਆ, ਔਰ ਉਹਨਾਂ ਦੀ 2 ਜਗ੍ਹਾ ਤੇ ਇੰਡਸਟਰੀ ਸੀ ਛੋਟੀ ਜੀ, ਕਿਉਂਕਿ ਥੋੜੇ ਜਿਹੇ ਏਰੀਆ ਨੂੰ ਕੇਟਰ ਕਰਦੀ ਸੀ ਕੁਝ ਡਿਸਟ੍ਰਿਕਟਸ ਨੂੰ, ਔਰ ਬ੍ਰਾਂਡ ਨੇਮ ਜਿਹੜਾ ਮਾਰਕਾ ਸੀ ਉਹ 1.5 ਕਰੋੜ ਰੁਪਏ ਦਾ, ਔਰ ਜਿਹੜੀ ਬਾਕੀ ਸਾਰੀ ਮਸ਼ੀਨਰੀ ਪਲੱਸ ਜਿਹੜੀ ਲੈਂਡ ਸੀ ਉਹ 80 ਲੱਖ। ਜਸਟ ਇਮੈਜਿਨ। ਸੋ ਇਹ ਵੈਲਿਊ ਹੈ ਟ੍ਰੇਡਮਾਰਕ ਦੀ। ਸੋ ਇਸੇ ਤਰ੍ਹਾਂ ਡਿਜ਼ਾਈਨਸ ਦੀ ਆਪਣੀ ਵੈਲਿਊ ਆ। ਜਿਵੇਂ ਸਾਨੂੰ ਕੋਈ ਪ੍ਰੋਡਕਟ 5-6 ਤਰ੍ਹਾਂ ਦੀ ਦਿਖਾਉਣ ਦਾ, ਤਾਂ ਅਸੀਂ ਡਿਜ਼ਾਈਨ ਦੇ ਬੇਸਿਸ ਤੇ ਕਈ ਵਾਰੀ ਸੈੱਟ ਕਰਦੇ ਹਾਂ। ਹੋ ਸਕਦਾ ਤੁਹਾਡਾ ਡਿਜ਼ਾਈਨ ਹੀ ਇੰਨਾ ਅਟਰੈਕਟਿਵ ਹੋਵੇ, ਚਾਹੇ ਇੱਕ ਅੱਧਾ ਫੀਚਰ ਘੱਟ ਹੋਵੇ ਤੁਹਾਡੀ ਪ੍ਰੋਡਕਟ ਦੇ ਵਿੱਚ, ਉਹ ਡਿਜ਼ਾਈਨ ਇੰਨਾ ਯੂਨੀਕ ਆ ਵੀ ਕੋਈ ਪਸੰਦ ਕਰੇ। ਸੋ ਇਹ ਸਾਰੀਆਂ ਚੀਜ਼ਾਂ ਤੇ ਜਿਹੜੇ ਬਡਿੰਗ ਇਨੋਵੇਟਰਸ ਨੇ, ਜਦੋਂ ਕੁਝ ਤੁਸੀਂ ਇਨੋਵੇਟ ਵੀ ਕਰਦੇ ਹੋ, ਨਾਲ ਨਾਲ ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਹੋਣਗੀਆਂ ਵੀ ਮੈਂ ਠੀਕ ਹੈ ਬਣਾ ਰਿਹਾ, ਇਹਦਾ ਡਿਜ਼ਾਈਨ ਤੇ ਮੈਂ ਵਰਕ ਕਰਾਂ, ਜਾਂ ਜੇ ਇਹਨੂੰ ਮੈਂ ਕੋਈ ਯੂਨੀਕ ਕਰਾਂ ਤਾਂ ਮੈਂ ਪੇਟੈਂਟ ਵੀ ਕਰ ਸਕਦਾ, ਤਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਤੁਸੀਂ ਆਪਣੀ ਇੰਡਸਟਰੀ ਐਸਟੈਬਲਿਸ਼ ਕਰੋਗੇ, ਆਪਣਾ ਜਿਹੜਾ ਬਿਜ਼ਨਸ ਆ ਉਸ ਨੂੰ ਐਕਸਪੈਂਡ ਕਰੋਗੇ, ਇਹ ਬੜਾ ਹੈਲਪਫੁਲ। ਹੁਣ ਜਿਹੜਾ ਇਸ ਤੋਂ ਮੈਂ ਜੇ ਟ੍ਰੇਡ ਸੀਕ੍ਰੇਟ ਤੇ ਨਹੀਂ ਆਉਂਦਾ, ਕਾਪੀਰਾਈਟਸ ਤੇ ਆਉਣਾ। ਤੁਹਾਡੇ ਕੋਈ ਸੌਫਟਵੇਅਰਸ ਨੇ, ਤੁਹਾਡੀ ਕੋਈ ਸਪੈਸ਼ਲ ਤੁਸੀਂ ਐਪਲੀਕੇਸ਼ਨ ਬਣਾਈ ਆ, ਜਾਂ ਕੋਈ ਮੈਨੂਅਲਸ ਨੇ, ਬੁਕਲੈਟਸ ਨੇ, ਐਡਵਰਟਾਈਜ਼ਮੈਂਟ ਵਾਸਤੇ ਕੋਈ ਸਲੋਗਨਸ ਯੂਜ਼ ਕਰਦੇ ਹੋ, ਉਹਨਾਂ ਦਾ ਤੁਸੀਂ ਕਾਪੀਰਾਈਟ ਕਰ ਸਕਦੇ ਹੋ। ਹੋਰ ਕੋਈ ਜੇ ਕੋਈ ਸਪੈਸ਼ਲ ਸਰਕਟਸ ਤੁਸੀਂ ਡਿਜ਼ਾਈਨ ਕੀਤੇ ਨੇ, ਇੰਟੈਗ੍ਰੇਟਡ ਸਰਕਟਸ ਨੇ, ਉਹਦੇ ਵਾਸਤੇ ਅਲੱਗ ਲਾਅ ਹੈ। ਜੇ ਤੁਹਾਡੀ ਕੋਈ ਐਗਰੀਕਲਚਰ ਬੇਸਡ ਇੰਡਸਟਰੀ ਹੈ, ਤੁਸੀਂ ਕੋਈ ਪਰਟੀਕੂਲਰ ਸੀਡ ਆਪ ਡਿਵੈਲਪ ਕੀਤਾ, ਉਹੀ ਪਲਾਂਟ, ਜਿਵੇਂ ਕੁਝ ਕੰਪਨੀਜ਼ ਨੇ ਉਹ ਜਿਹੜਾ ਸਪੈਸੀਫਿਕ ਪਲਾਂਟ ਤੋਂ ਹੀ ਰॉ ਮਟੀਰੀਅਲ ਲੈਂਦੇ ਨੇ, ਆਪ ਸੀਡ ਦਿੰਦੇ ਨੇ, ਉਹੀ ਪ੍ਰੋਕਿਓਰ ਕਰਦੇ ਨੇ। ਜੇ ਇਸ ਤਰ੍ਹਾਂ ਦਾ ਤੁਸੀਂ ਕੋਈ ਤੁਹਾਡੀ ਇੰਡਸਟਰੀ ਹੈ ਜਿਹਦੇ ਵਿੱਚ ਤੁਸੀਂ ਆਪ ਕੋਈ ਨਵੀਂ ਵੈਰਾਈਟੀ ਡਿਵੈਲਪ ਕੀਤੀ ਆ, ਨਵਾਂ ਕੋਈ ਪਲਾਂਟ ਡਿਵੈਲਪ ਕੀਤਾ, ਉਸ ਨੂੰ ਵੀ ਰਜਿਸਟਰ ਕਰ ਸਕਦੇ ਹੋ। ਔਰ ਹੁਣ ਆ ਜਾਂਦੀ ਹੈ ਗੱਲ ਟ੍ਰੇਡ ਸੀਕ੍ਰੇਟ। ਟ੍ਰੇਡ ਸੀਕ੍ਰੇਟ ਵੀ ਜਿਹੜੇ ਇਨੋਵੇਟਰਸ ਵਾਸਤੇ, ਜਿਹੜੇ ਬਡਿੰਗ ਇਨੋਵੇਟਰਸ ਨੇ ਜਾਂ ਸਟਾਰਟਅਪਸ ਨੇ, ਉਹਨਾਂ ਵਾਸਤੇ ਬਹੁਤ ਇੰਪੋਰਟੈਂਟ ਹੈ। ਨੋ ਡਾਊਟ ਟ੍ਰੇਡ ਸੀਕ੍ਰੇਟ ਵਾਸਤੇ ਕੋਈ ਸਪੈਸ਼ਲ ਲਾਅ ਨਹੀਂ ਬਣਿਆ, ਇਹਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ। ਟ੍ਰੇਡ ਸੀਕ੍ਰੇਟ ਕੀ ਆ ਵੀ ਤੁਸੀਂ ਕਿਸੇ ਨੂੰ ਦੱਸਦੇ ਨਹੀਂ। ਜਿਵੇਂ ਕੋਕਾ ਕੋਲਾ ਦੀ ਕੰਪੋਜੀਸ਼ਨ ਅਜੇ ਤੱਕ ਟ੍ਰੇਡ ਸੀਕ੍ਰੇਟ, ਤੁਸੀਂ ਕਿਸੇ ਨੂੰ ਨਹੀਂ ਦੱਸਦੇ, ਉਹ ਤੁਹਾਡੀ ਹੈ, ਤੁਹਾਨੂੰ ਪਤਾ ਹੈ, ਪਰ ਇਹਦੇ ਵਾਸਤੇ ਕੋਈ ਲਾਅ ਨਹੀਂ ਬਣਿਆ। ਲਾਅ ਸਿਰਫ ਇੱਕੋ ਹੀ ਆ ਵੀ ਜਿਹੜਾ ਇੰਡੀਅਨ ਕੰਟਰੈਕਟ ਐਕਟ ਹੈ ਸਾਡਾ, ਜੇ ਤੁਹਾਡਾ EMPLOYEES ਜਿਹਨੂੰ ਤੁਸੀਂ ਇਹ ਦੱਸਿਆ ਹੋਇਆ ਆਪਣਾ ਟ੍ਰੇਡ ਸੀਕ੍ਰੇਟ ਉਹ ਲੀਕ ਕਰ ਦਿੰਦਾ, ਤੁਸੀਂ ਸਿਰਫ ਆਪਣੇ EMPLOYEES ਨੂੰ ਸਿਊ ਕਰ ਸਕਦੇ ਹੋ। ਜੇ ਕੋਈ ਰਿਵਰਸ ਇੰਜੀਨੀਅਰਿੰਗ ਨਾਲ ਉਸ ਦਾ ਪਤਾ ਕਰ ਲੈਂਦਾ ਵੀ ਕੀ ਕੰਪੋਜੀਸ਼ਨ ਹੈ ਜਾਂ ਤੁਹਾਡਾ ਟ੍ਰੇਡ ਸੀਕ੍ਰੇਟ ਹੈ ਕੀ ਆ, ਤਾਂ ਉਹਦਾ ਕੋਈ ਇਲਾਜ ਨਹੀਂ। ਲੇਕਿਨ ਇੰਡਸਟਰੀ ਦੇ ਵਿੱਚ ਮੋਨੋਪੋਲੀ ਰੱਖਣ ਵਾਸਤੇ, ਆਪਣੀ ਯੂਨੀਕਨੈਸ ਰੱਖਣ ਵਾਸਤੇ, ਮਾਰਕੀਟ ਦੇ ਵਿੱਚ ਇੱਕ ਸਪੈਸੀਫਿਕ ਪਲੇਸ ਰੱਖਣ ਵਾਸਤੇ ਇਹਦੀ ਬਹੁਤ ਲੋੜ ਹੈ। ਤੁਸੀਂ ਬਾਕੀ ਚੀਜ਼ਾਂ ਪੇਟੈਂਟ ਕਰਾ ਲਓ, ਕੁਝ ਚੀਜ਼ਾਂ ਤੁਸੀਂ ਆਪਣਾ ਟ੍ਰੇਡ ਸੀਕ੍ਰੇਟ ਰੱਖ ਸਕਦੇ ਹੋ, ਪਾਰਟ ਆਫ ਪ੍ਰੋਸੈਸ ਟ੍ਰੇਡ ਸੀਕ੍ਰੇਟ ਰੱਖ ਸਕਦੇ ਹੋ। ਸਪੋਜ਼ ਕਰੋ ਤੁਸੀਂ ਪ੍ਰੋਡਕਟ ਬਣਾ ਲਈ, ਪ੍ਰੋਸੈਸ ਤੁਸੀਂ ਪੇਟੈਂਟ ਕਰਵਾ ਲਿਆ, ਲੇਕਿਨ ਫਿਨਿਸ਼ਿੰਗ ਦੇ ਵਿੱਚ ਕੋਈ ਪਾਰਟਿਕੂਲਰ ਚੀਜ਼ ਸੀਗੀ ਜਿਹੜੀ ਤੁਹਾਡੀ ਪ੍ਰੋਡਕਟ ਨੂੰ 4 ਚੰਦ ਲਾਉਂਦੀ ਸੀ, ਜਿਹੜੀ ਕਿ ਉਹਦੀ ਜਿਹੜੀ ਹੋਰ ਦੁੱਗਣਾ ਉਹਦੀ ਜਿਹੜੀ ਅਟਰੈਕਟਿਵਨੈਸ ਹੈ, ਚਾਹੇ ਉਹਦੀ ਯੂਟਿਲਿਟੀ ਆ, ਵਧਾਉਂਦੀ ਹੈ, ਉਹ ਫਾਈਨਲ ਪਾਰਟ ਨੂੰ ਤੁਸੀਂ ਟ੍ਰੇਡ ਸੀਕ੍ਰੇਟ ਰੱਖ ਸਕਦੇ ਹੋ। ਕੋਈ ਟਿਪੀਕਲ ਟਾਈਪ ਆਫ ਮਟੀਰੀਅਲ ਹੈ, ਰॉ ਮਟੀਰੀਅਲ ਤੁਸੀਂ ਤਿਆਰ ਕਰਦੇ ਹੋ, ਜਾਂ ਉਹਦਾ ਸੋਰਸ ਕੀ ਹੈ, ਕੋਈ ਟਿਪੀਕਲ ਤੁਹਾਡਾ ਸੋਰਸ ਹੈ, ਆਪ ਤੁਸੀਂ ਤਿਆਰ ਕਰ ਰਹੇ ਹੋ ਜਾਂ ਕਿਸੇ ਤੋਂ ਲੈ ਰਹੇ ਹੋ, ਉਹ ਤੁਹਾਡਾ ਟ੍ਰੇਡ ਸੀਕ੍ਰੇਟ ਹੋ ਸਕਦਾ। ਕੋਈ ਵੀ ਸਪੈਸੀਫਿਕ ਇਨਫੋਰਮੇਸ਼ਨ ਹੈ ਜਿਹੜੀ ਤੁਹਾਡੀ, ਉਹ ਟ੍ਰੇਡ ਸੀਕ੍ਰੇਟ ਵੀ ਤੁਸੀਂ ਰੱਖ ਸਕਦੇ ਹੋ ਮਾਰਕੀਟ ਦੇ ਵਿੱਚ ਵੀ। ਜਦੋਂ ਤੁਹਾਡਾ ਪੇਟੈਂਟ, ਕਿਉਂਕਿ ਪੇਟੈਂਟ 20 ਸਾਲ ਬਾਅਦ ਐਕਸਪਾਇਰ ਹੋ ਜਾਣਾ, ਜਿਹੜਾ ਤੁਸੀਂ ਨਵਾਂ ਡਿਜ਼ਾਈਨ ਬਣਾਇਆ ਉਹ 15 ਸਾਲ ਬਾਅਦ ਐਕਸਪਾਇਰ ਹੋ ਜਾਣਾ, ਫਿਰ 10 ਸਾਲ ਤੱਕ ਉਹ ਗ੍ਰਾਂਟ ਹੁੰਦਾ, ਫਿਰ 5 ਸਾਲ ਦੀ ਐਕਸਟੈਂਸ਼ਨ ਮਿਲਦੀ ਆ। ਸੋ ਟ੍ਰੇਡਮਾਰਕ ਹਰ 10 ਸਾਲ ਬਾਅਦ ਤੁਹਾਨੂੰ ਇਹ ਵੀ ਯਾਦ ਰੱਖਣਾ, ਜੇ ਤੁਸੀਂ ਟ੍ਰੇਡਮਾਰਕ ਰਜਿਸਟਰਡ ਕੀਤਾ ਹੋਇਆ, ਹਰ 10 ਸਾਲ ਬਾਅਦ ਉਹਨੂੰ ਰਿਨਿਊ ਕਰਨਾ, ਪਰ ਇਹ ਉਦੋਂ ਤੱਕ ਚੱਲਦਾ ਰਹੇਗਾ ਜਦੋਂ ਤੱਕ ਤੁਹਾਡੀ ਕੰਪਨੀ ਹੈ। ਡਿਜ਼ਾਈਨ 15 ਸਾਲ ਬਾਅਦ ਕੋਈ ਵੀ ਤੁਹਾਡਾ ਕਾਪੀ ਕਰ ਸਕਦਾ, ਇਸ ਕਰਕੇ ਇਹ ਵੀ ਬੜਾ ਧਿਆਨ ਦੇਣ ਦੀ ਜ਼ਰੂਰਤ ਹੈ ਵੀ ਜੇ ਤੁਸੀਂ ਆਪਣਾ ਕੋਈ ਪੈਕੇਜਿੰਗ ਡਿਜ਼ਾਈਨ ਨਵਾਂ ਬਣਾਇਆ ਤਾਂ 15 ਸਾਲ ਤੋਂ ਪਹਿਲਾਂ ਇੱਕ ਅੱਧਾ ਹੋਰ 2-3 ਸਾਲ ਪਹਿਲਾਂ ਐਕਸਪਾਇਰ ਹੋਣ ਤੋਂ ਪਹਿਲਾਂ ਆਪਣਾ ਨਵਾਂ ਡਿਜ਼ਾਈਨ ਮਾਰਕੀਟ 'ਚ ਲਿਆਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਵੀ ਇਹੀ ਕੰਪਨੀ ਦਾ ਡਿਜ਼ਾਈਨ ਆ, ਹੁਣ ਇਹਨਾਂ ਨੇ ਚੇਂਜ ਕਰ ਲਿਆ, ਕਿਉਂਕਿ ਲੋਗੋ ਤੁਹਾਡਾ ਸੇਮ ਹੈ, ਬ੍ਰਾਂਡ ਨੇਮ ਸੇਮ ਹੈ। ਸੋ ਇਸੇ ਕਰਕੇ ਮੈਂ ਅੱਗੇ ਪਿਕਚਰ ਵੀ ਲਗਾਈ ਆ ਵੀ ਜੇ ਤੁਸੀਂ ਕੋਕਾ ਕੋਲਾ ਦੀਆਂ ਬੋਟਲਸ ਦੇਖੋ, ਹਰ 10-12 ਸਾਲ ਬਾਅਦ ਉਹ ਡਿਜ਼ਾਈਨ ਚੇਂਜ ਕਰ ਦਿੰਦੇ ਨੇ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਵੀ ਕੋਈ ਵੀ ਇਹ ਡਿਜ਼ਾਈਨ ਜੇ ਕਾਪੀ ਕਰ ਲਿਆ ਤਾਂ ਦੂਜੇ ਵੀ ਜਿਹੜਾ ਬੋਤਲ ਦੀ, ਕਈ ਵਾਰੀ ਅਸੀਂ ਡਿਜ਼ਾਈਨ ਤੋਂ ਦੇਖ ਕੇ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਪੈਪਸੀ ਦੀ ਬੋਤਲ ਆ ਤੇ ਕੋਕਾ ਕੋਲਾ ਦੀ ਆ। ਸੋ ਉਹ ਤੇ ਵੀ ਤੁਸੀਂ ਵਰਕ ਕਰਨਾ। ਪੇਟੈਂਟ 20 ਸਾਲ ਬਾਅਦ ਐਕਸਪਾਇਰ ਹੋ ਜਾਣਾ, ਉਸ ਤੋਂ ਬਾਅਦ ਤੁਸੀਂ ਆਪਣੀ ਕੋਈ ਟੈਕਨੋਲੋਜੀ ਚੇਂਜ ਕਰਨੀ ਆ, ਉਹ 'ਚ ਐਡ ਆਨ ਕਰਨਾ, ਇਹਦਾ ਧਿਆਨ ਰੱਖਣਾ। ਔਰ ਟ੍ਰੇਡ ਸੀਕ੍ਰੇਟ ਤਾਂ ਬਹੁਤ ਇੰਪੋਰਟੈਂਟ ਆ, ਇਹਨੂੰ ਰੱਖਣਾ ਕਿਵੇਂ ਆ ਸੀਕ੍ਰੇਟ?
ਜਿਹੜੇ EMPLOYEES ਨੂੰ ਤੁਸੀਂ ਕੱਲ ਨੂੰ EMPLOYE ਵੀ ਰੱਖੋਗੇ, ਤੁਹਾਡਾ ਟ੍ਰੇਡ ਸੀਕ੍ਰੇਟ ਹੈ ਵੀ ਉਹ ਲੀਕ ਵੀ ਨਾ ਹੋਵੇ। ਸੋ ਇਸ ਕਰਕੇ ਉਹਦੇ ਵਾਸਤੇ ਟਿਪ ਕੀ ਆ ਵੀ ਜਿਹੜਾ ਵੀ ਤੁਸੀਂ EMPLOYE ਰੱਖ ਰਹੇ ਹੋ, ਜਿਹਨੂੰ ਥੋੜਾ ਬਹੁਤ ਟ੍ਰੇਡ ਸੀਕ੍ਰੇਟ ਬਾਰੇ ਦੱਸ ਰਹੇ ਹੋ ਜਾਂ ਉਸ ਫੀਲਡ 'ਚ ਕੰਮ ਕਰ ਰਹੇ ਆ, ਉਸ ਰੂਮ ਦੇ ਵਿੱਚ ਕੰਮ ਕਰ ਰਹੇ ਆ, ਤਾਂ ਉਹਦੇ ਨਾਲ ਕੌਨਫੀਡੈਂਸ਼ੀਅਲਿਟੀ ਐਗਰੀਮੈਂਟ ਇੱਕ ਸਾਈਨ ਕਰੋ ਵੀ ਉਹ ਲੀਕ ਨਹੀਂ ਕਰੇਗਾ। ਕਿਉਂਕਿ ਜਦੋਂ ਉਹ ਇੱਕ ਲੀਗਲ ਪੇਪਰ ਦੇ ਉੱਪਰ ਕੌਨਫੀਡੈਂਸ਼ੀਅਲ ਐਗਰੀਮੈਂਟ ਤੁਹਾਡੇ ਨਾਲ ਸਾਈਨ ਕਰੇਗਾ ਤਾਂ ਉਹਦੇ ਦਿਮਾਗ ਤੇ ਹਮੇਸ਼ਾ ਰਹੇਗਾ ਵੀ ਮੈਂ ਲੀਗਲੀ ਬਾਉਂਡ ਆ, ਇਸ ਚੀਜ਼ ਨੂੰ ਮੈਂ ਲੀਕ ਨਹੀਂ ਕਰਨਾ। ਸੋ ਇਹ ਬੜਾ ਇੰਪੋਰਟੈਂਟ ਹੈ। ਈਵਨ ਜੇ ਤੁਹਾਡਾ ਕੋਈ ਸਪੈਸੀਫਿਕ ਪ੍ਰੋਸੈਸ ਹੈ, ਤੁਸੀਂ ਟ੍ਰੇਡ ਸੀਕ੍ਰੇਟ ਰੱਖਿਆ ਹੋਇਆ, ਤੁਹਾਡਾ ਕੋਈ ਜਿਹੜੇ ਪੋਟੈਂਸ਼ੀਅਲ ਕਸਟਮਰਸ ਨੇ ਉਹ ਕਹਿੰਦੇ ਨੇ ਨਹੀਂ ਜੀ ਅਸੀਂ ਤਾਂ ਪਹਿਲਾਂ ਪਲਾਂਟ ਵਿਜ਼ਿਟ ਕਰਨਾ, ਤੁਸੀਂ ਕਿਵੇਂ ਬਣਾਉਂਦੇ ਹੋ, ਹਾਈਜੀਨ ਹੈ ਜਾਂ ਨਹੀਂ ਹੈ, ਤਾਂ ਉਹ ਵੀ ਜਦੋਂ ਤੁਹਾਡੇ ਵਿਜ਼ਿਟ ਕਰਨ ਆਉਂਦੇ ਨੇ ਉਹਨਾਂ ਨਾਲ ਵੀ ਪਹਿਲਾਂ ਤੁਸੀਂ ਕੌਨਫੀਡੈਂਸ਼ੀਅਲਿਟੀ ਐਗਰੀਮੈਂਟ ਸਾਈਨ ਕਰੋ ਵੀ ਤੁਸੀਂ ਇੱਥੋਂ ਜਿਹੜਾ ਵੀ ਦੇਖਿਆ ਕਿਸੇ ਨੂੰ ਨਹੀਂ ਦੱਸੋਗੇ। ਆਪਣਾ ਸੌਦਾ ਬਣੇ ਨਾ ਬਣੇ ਉਹ ਵੱਖਰੀ ਗੱਲ ਹੈ, ਲੇਕਿਨ ਜੋ ਤੁਸੀਂ ਇੱਥੇ ਦੇਖ ਕੇ ਗਏ ਉਹਨੂੰ ਡਿਸਕਲੋਜ਼ ਨਹੀਂ ਕਰੋਗੇ। ਉਸ ਤੋਂ ਬਿਨਾਂ ਆਪਣੀ ਕੰਪਨੀ ਦੇ ਵਿੱਚ ਜਾਂ ਆਪਣੀ ਪ੍ਰੋਡਕਟ ਕਿਸੇ ਨੂੰ ਨਹੀਂ ਦਿਖਾਉਣੀ। ਜੇ ਤੁਸੀਂ ਪ੍ਰੋਡਕਟ ਬਣਾ ਰਹੇ ਹੋ, ਜੇ ਡਿਵੈਲਪਮੈਂਟ ਸਟੇਜ ਦੇ ਵਿੱਚ ਵੀ ਹੋ, ਤਾਂ ਵੀ ਇਹ ਚੀਜ਼ ਦਾ ਧਿਆਨ ਰੱਖਣਾ ਵੀ ਕਿਸੇ ਨੂੰ ਆਪਣੀ ਪ੍ਰੋਡਕਟ ਦੀ ਡੈਮੋ ਦੇਣ ਤੋਂ ਪਹਿਲਾਂ, ਦਿਸ ਇਜ਼ ਵੈਰੀ ਇੰਪੋਰਟੈਂਟ ਫॉर ਬਡਿੰਗ ਇਨੋਵੇਟਰਸ, ਉਹਨਾਂ ਵਾਸਤੇ ਬੜਾ ਜ਼ਰੂਰੀ ਹੈ। ਜੇ ਤੁਸੀਂ ਆਪਣੀ ਪ੍ਰੋਡਕਟ ਬਣਾ ਕੇ ਵੀ ਇੰਡਸਟਰੀ ਨਹੀਂ ਵੀ ਖੋਲਣੀ, ਤੁਸੀਂ ਕੋਈ ਨਵੀਂ ਇਨੋਵੇਸ਼ਨ ਕੀਤੀ ਹੈ, ਨਵੀਂ ਪ੍ਰੋਡਕਟ ਬਣਾ ਰਹੀ ਹੈ, ਕਿਸੇ ਨੂੰ ਦਿਖਾ ਰਹੇ ਹੋ, ਉਹ ਕਹਿੰਦੇ ਅਸੀਂ ਇੰਟਰਸਟਡ ਆ, ਵੱਡੀਆਂ ਕੰਪਨੀਆਂ ਕਈ ਵਾਰੀ ਆਉਂਦੀਆਂ ਨੇ ਵੀ ਅਸੀਂ ਤੁਹਾਡੀ ਪ੍ਰੋਡਕਟ ਲੈਣ 'ਚ ਇੰਟਰਸਟਡ ਆ, ਬੋਲੋ ਕੀ ਲਾਓ, ਤਾਂ ਉਹਨਾਂ ਨੂੰ ਦਿਖਾਉਣ ਤੋਂ ਪਹਿਲਾਂ, ਉਹਨਾਂ ਨੂੰ ਡੈਮੋ ਦੇਣ ਤੋਂ ਪਹਿਲਾਂ ਉਹਨਾਂ ਨਾਲ ਐਗਰੀਮੈਂਟ ਸਾਈਨ ਕਰੋਗੇ। ਅਦਰਵਾਈਜ਼ ਤੁਹਾਡਾ ਡਿਜ਼ਾਈਨ ਜਾਂ ਤੁਹਾਡੀ ਉਹ ਪ੍ਰੋਡਕਟ ਨੂੰ ਸਮਝ ਕੇ ਦੇਖ ਕੇ ਆਪ R&D ਕਰਕੇ ਤੁਹਾਡੀ ਕਾਪੀ ਕਰ ਸਕਦੇ ਨੇ। ਸੋ ਇਹ ਬੜਾ ਜ਼ਰੂਰੀ ਆ ਵੀ ਕੌਨਫੀਡੈਂਸ਼ੀਅਲਿਟੀ ਐਗਰੀਮੈਂਟ ਉਹਨਾਂ ਦੇ ਨਾਲ ਸਾਈਨ ਕਰਨਾ ਸੀ। ਔਰ ਇਹ ਤਾਂ ਸੀ ਕਿ ਵੀ ਤੁਸੀਂ ਆਪਣੀ ਪ੍ਰੋਡਕਟ ਆ ਜਿਹੜੀ ਉਸ ਨੂੰ ਕਿਵੇਂ ਪ੍ਰੋਟੈਕਟ ਕਰਨਾ, ਕਿਵੇਂ ਆਪਣੀ ਜਿਹੜੀ ਪ੍ਰਾਪਰਟੀ ਆ ਉਸ ਇੱਕ ਜਿਹੜੇ ਬਡਿੰਗ ਇਨੋਵੇਟਰਸ ਨੇ ਜਾਂ ਜਿਹੜੇ ਸਟਾਰਟਅਪਸ ਨੇ ਕਿਹੜੀ ਕਿਹੜੀ ਚੀਜ਼ ਦੀ ਓਨਰਸ਼ਿਪ ਲੈ ਸਕਦੇ ਹੋ, ਕਿਹੜੀ ਕਿਹੜੀ ਚੀਜ਼ ਦੀ ਰਜਿਸਟਰੀ ਤੁਸੀਂ ਆਪਦੇ ਨਾਂ ਤੇ ਕਰਾ ਸਕਦੇ ਹੋ। ਕਿਉਂਕਿ ਕੱਲ ਨੂੰ ਜਦੋਂ ਤੁਸੀਂ ਪ੍ਰੋਡਕਟ ਵੇਚਣੀ ਆ, ਜੇ ਸਪੋਜ਼ ਕਰੋ ਤੁਸੀਂ ਕੰਪਨੀ ਵੀ ਵੇਚਣੀ ਆ, ਤਾਂ ਤੁਹਾਨੂੰ ਪਤਾ ਚੱਲੇਗਾ, ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲਸ ਦਿੱਤੀਆਂ ਨੇ, ਵੀ ਤੁਹਾਨੂੰ ਪਤਾ ਹੋਏਗਾ ਵੀ ਤੁਹਾਡੀ ਜਿਹੜੀ ਟ੍ਰੇਡਮਾਰਕ ਔਰ ਪੇਟੈਂਟ ਡਿਜ਼ਾਈਨ ਦੀ ਕੀਮਤ ਤੁਹਾਡੀ ਦੂਸਰੀ ਪ੍ਰਾਪਰਟੀ ਨਾਲੋਂ ਕਈ ਗੁਣਾ ਜ਼ਿਆਦਾ ਹੋ ਜਾਵੇ। ਔਰ ਦੂਸਰਾ, ਤੁਹਾਨੂੰ ਡਰ ਵੀ ਨਹੀਂ ਰਹੇਗਾ ਵੀ ਕੱਲ ਨੂੰ ਕੋਈ ਲੀਗਲ ਨੋਟਿਸ ਆ ਜਾਏਗਾ ਵੀ ਤੁਸੀਂ ਸਾਡਾ ਟ੍ਰੇਡਮਾਰਕ ਯੂਜ਼ ਕਰ ਰਹੇ ਹੋ ਜੀ, ਤੁਹਾਡਾ ਪੇਟੈਂਟ ਯੂਜ਼ ਕਰ ਰਹੇ ਹੋ। ਔਰ ਜਿਹੜੀ ਲਾਸਟ 3 ਪੁਆਇੰਟਸ ਮੈਂ ਦੱਸ ਰਿਹਾ ਵੀ ਇਹ ਮੈਂ ਪਹਿਲਾਂ ਵੀ ਡਿਸਕਸ ਕਰ ਲਏ ਵੀ ਜੇ ਤੁਸੀਂ ਚਲੋ ਨਵੀਂ ਪ੍ਰੋਡਕਟ ਨਹੀਂ ਵੀ ਕਰਾਉਣੀ, ਤਾਂ ਜਿਹੜਾ ਪੇਟੈਂਟਡ ਡਾਟਾ, ਇਹ ਦੂਸਰਾ ਪੱਖ IPRs ਦਾ, IPR ਸਿਸਟਮ ਦਾ, ਕਿਉਂਕਿ ਗਵਰਨਮੈਂਟ ਇਹ ਰਾਈਟਸ ਤਾਂ ਹੀ ਗ੍ਰਾਂਟ ਕਰਦੀ ਆ ਵੀ ਤੁਸੀਂ ਜਿਹੜਾ ਇਨਵੈਂਟਰ ਆ ਜਾਂ ਇਨੋਵੇਟਰ ਆ ਆਪਣੀ ਸਾਰੀ ਇਨਫੋਰਮੇਸ਼ਨ ਰਿਟਨ ਫਾਰਮ ਦੇ ਵਿੱਚ ਡਿਸਕਲੋਜ਼ ਕਰੇਗਾ। ਔਰ ਜਦੋਂ ਤੁਸੀਂ ਡਿਸਕਲੋਜ਼ ਕਰ ਦਿੱਤੀ, ਗਵਰਨਮੈਂਟ ਨੇ ਉਸ ਨੂੰ ਪਬਲਿਕ ਕਰ ਦੇਣਾ, ਔਰ ਉਹਦੇ ਵਿੱਚ ਇੰਨੀ ਇਨਫੋਰਮੇਸ਼ਨ ਹੋਣੀ ਚਾਹੀਦੀ ਆ ਵੀ ਕੋਈ ਵੀ ਬੰਦਾ ਉਸ ਨੂੰ ਪੜ੍ਹ ਕੇ ਪ੍ਰੋਡਕਟ ਬਣਾ ਲਵੇ। ਸੋ ਮੀਨਸ ਉਹ ਸਾਰੀ ਇਨਫੋਰਮੇਸ਼ਨ ਪਬਲਿਕ ਡੋਮੇਨ ਦੇ ਵਿੱਚ ਪਈ ਆ, ਪਰ 20 ਸਾਲ ਤੱਕ ਨਹੀਂ ਉਹ ਕੋਈ ਬਣਾ ਸਕਦਾ, ਕਾਪੀ ਨਹੀਂ ਕਰ ਸਕਦਾ, ਕਿਉਂਕਿ ਅਦਰਵਾਈਜ਼ ਉਹਨੇ ਉਹਦੇ ਤੇ ਕੇਸ ਕਰ ਦੇਣਾ। ਸੋ ਜਿਹੜੇ ਐਕਸਪਾਇਰਡ ਪੇਟੈਂਟਸ ਨੇ, ਜੇ ਤੁਹਾਡੇ ਕੋਲੇ ਆਪਣੀ ਟੈਕਨੋਲੋਜੀ ਨਹੀਂ ਹੈਗੀ, ਆਪਣਾ ਪ੍ਰੋਸੈਸ ਨਹੀਂ ਹੈਗਾ, ਜਿਹੜੇ ਐਕਸਪਾਇਰਡ ਪੇਟੈਂਟਸ ਦੇ ਵਿੱਚ ਟੈਕਨੋਲੋਜੀ ਪਈ ਆ, ਜੇ ਤੁਹਾਡੇ ਕੰਮ ਦੀ ਹੈ, ਤੁਸੀਂ ਉਸ ਨੂੰ ਯੂਜ਼ ਕਰ ਸਕਦੇ ਹੋ, ਉਸ ਨੂੰ ਥੋੜਾ ਬਹੁਤ ਆਪਟੀਮਾਈਜ਼ ਕਰਕੇ ਆਪਣੀ ਇੰਡਸਟਰੀ ਦੇ ਵਿੱਚ ਯੂਜ਼ ਕਰ ਸਕਦੇ ਹੋ, ਔਰ ਉਹ ਲੀਗਲ ਹੈ, ਉਸ ਨੂੰ ਕਾਪੀ ਕਰ ਸਕਦੇ ਹੋ। ਔਰ ਜਿਹੜਾ ਮੈਂ ਗੱਲ ਕਰੀ ਸੀ ਫਰੀडम ਟੂ ਆਪਰੇਟ, ਵੀ ਕਿਸੇ ਹੋਰ ਕੰਟਰੀ 'ਚ ਪੇਟੈਂਟ ਹੋਇਆ, ਟੈਕਨੋਲੋਜੀ ਨਵੀਂ ਹੈ ਲੇਕਿਨ ਇੰਡੀਆ 'ਚ ਨਹੀਂ ਕਰਵਾਈ, ਉਹ ਇੰਟਰਸਟਡ ਨਹੀਂ ਸੀ, ਤੁਸੀਂ ਉਸ ਨੂੰ ਵੀ ਫ੍ਰੀਲੀ ਯੂਜ਼ ਕਰ ਸਕਦੇ ਹੋ। ਲੇਕਿਨ ਬਸ ਸਿਰਫ ਇੱਕੋ ਹੀ ਧਿਆਨ ਰੱਖਣਾ ਵੀ ਕਿਸੇ ਕੰਟਰੀ ਦੇ ਵਿੱਚ, ਉਹੋ ਜਿਹੇ ਕੰਟਰੀ ਦੇ ਵਿੱਚ ਐਕਸਪੋਰਟ ਨਹੀਂ ਕਰਨਾ ਜਿੱਥੇ ਉਸ ਦਾ ਪੇਟੈਂਟ ਹੋਇਆ ਹੋਵੇ। ਸੋ ਦਿਸ ਇਜ਼ ਵੈਰੀ ਇੰਪੋਰਟੈਂਟ। ਸੋ ਜੇ ਮੈਂ ਹੁਣ ਇਹਦਾ ਨਟਸ਼ੈਲ ਕਰਾਂ ਵੀ ਜਿਹੜੇ IPRs ਨੇ, ਚਾਹੇ ਉਹ ਟ੍ਰੇਡਮਾਰਕ ਫਾਰਮ ਦੇ ਵਿੱਚ ਨੇ, ਡਿਜ਼ਾਈਨ ਨੇ, ਪੇਟੈਂਟ ਨੇ, ਤੁਹਾਡੀ ਮਾਰਕੀਟ ਵੈਲਿਊ, ਤੁਹਾਡੀ ਐਸੈਟ ਵੈਲਿਊ, ਜਿਹੜੇ ਸੌਫਟ ਐਸੈਟਸ ਪਲੱਸ ਹਾਰਡ ਐਸੈਟ, ਉਹਨਾਂ ਦੀ ਵੈਲਿਊ, ਸਪੈਸ਼ਲੀ ਤੁਹਾਡੇ ਸੌਫਟ ਐਸੈਟ ਹੈ, ਇਹਦੀ ਵੈਲਿਊ ਬਹੁਤ ਵਧਾ ਦੇਣੀ ਹੈ ਤੁਹਾਡੀ ਜਿਹੜੀ ਕੰਪਨੀ ਨੇ। ਸੋ ਇਹ ਮੈਂ ਪਹਿਲੇ ਕਿਹਾ ਸੀ ਵੀ ਜਿੱਥੇ ਇੱਥੇ ਕਿਵੇਂ ਅਸੀਂ, ਔਰ ਈਵਨ ਜਿਹੜਾ ਪੇਟੈਂਟ ਇਨਫੋਰਮੇਸ਼ਨ ਹੈ, ਕੱਲੀ ਇਹ ਨਹੀਂ ਵੀ ਅਸੀਂ ਜਿਹੜੇ ਐਕਸਪਾਇਰਡ ਪੇਟੈਂਟ ਕਾਪੀ ਕਰਨੇ ਨੇ। ਸਪੋਜ਼ ਕਰੋ ਤੁਸੀਂ ਟੈਕਨੋਲੋਜੀ ਲੈਣੀ ਆ, ਤੁਹਾਨੂੰ ਪਤਾ ਹੀ ਨਹੀਂ ਮੈਂ ਟੈਕਨੋਲੋਜੀ ਬਣਾਉਂਦਾ ਕੌਣ ਆ, ਕਿਹਨੂੰ ਅਪਰੋਚ ਕਰਾਂ। ਜੇ ਤੁਸੀਂ ਪੇਟੈਂਟ ਡਾਟਾ ਦੇਖੋ, ਕੋਈ ਨਵੀਂ ਟੈਕਨੋਲੋਜੀ ਆ, ਇੰਡੀਆ 'ਚ ਪੇਟੈਂਟ ਹੋਈ ਆ, ਤੁਹਾਡੇ ਕੋਲ ਪੈਸਾ ਹੈਗਾ, ਤੁਸੀਂ ਖਰੀਦਣੀ ਆ, ਤਾਂ ਤੁਸੀਂ ਪੇਟੈਂਟ ਦੇ ਵਿੱਚ ਸਰਚ ਮਾਰੋ ਨਵੀਂ ਟੈਕਨੋਲੋਜੀ ਦੀ, ਉੱਥੋਂ ਤੁਹਾਨੂੰ ਓਨਰਸ ਦਾ ਐਡਰੈਸ ਮਿਲ ਜਾਏਗਾ ਵੀ ਇਹ ਟੈਕਨੋਲੋਜੀ ਕਿਸ ਨੇ ਡਿਵੈਲਪ ਕੀਤੀ ਆ, ਕੌਣ ਇਹਦਾ ਓਨਰ ਹੈ, ਤਾਂ ਕਿ ਤੁਸੀਂ ਉਸ ਨੂੰ ਅਪਰੋਚ ਕਰ ਸਕਦੇ ਹੋ ਆਪਣੀ ਟੈਕਨੋਲੋਜੀ ਵਾਸਤੇ। ਈਵਨ ਜੇ ਤੁਸੀਂ ਸਿਮਿਲਰ ਟਾਈਪ ਆਫ ਟੈਕਨੋਲੋਜੀ ਯੂਜ਼ ਕਰ ਰਹੇ ਹੋ, ਤੁਹਾਨੂੰ ਕੋਈ ਕੰਸਲਟੇਸ਼ਨ ਚਾਹੀਦੀ ਆ, ਤਾਂ ਉਹਨਾਂ ਦੇ ਇਨਵੈਂਟਰਸ ਦੇ ਵੀ ਨਾਂ ਪਏ ਨੇ। ਤੁਸੀਂ ਜੇ ਉਹ ਇਨਵੈਂਟਰਸ ਇੰਡੀਪੈਂਡੈਂਟ ਨੇ, ਇੰਟਰਸਟਡ ਨੇ ਤੁਹਾਡੀ ਹੈਲਪ ਕਰਨ ਦੇ ਵਿੱਚ, ਤੁਸੀਂ ਉਹਨਾਂ ਨੂੰ ਵੀ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਪਤਾ ਲੱਗ ਜਾਏਗਾ ਵੀ ਇਸ ਫੀਲਡ ਦੇ ਵਿੱਚ ਕਿਹੜੇ ਕਿਹੜੇ ਮਹਾਨ ਟੈਕਨੋਲੋਜਿਸਟ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ,
ਕਿਹੜੇ ਬੰਦੇ ਨੇ ਲੇਟੈਸਟ ਇਸ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ। ਸੋ ਉਹਨਾਂ ਦੇ ਕੰਟੈਕਟ ਪੁਆਇੰਟਸ ਜਾਂ ਨੰਬਰਸ ਨੇਮਸ ਤੁਹਾਨੂੰ ਇਸ ਤੋਂ ਮਿਲ ਜਾਂਦੇ ਨੇ। ਸੋ ਯੂ ਕੈਨ ਅਪਰੋਚ। ਇਹ ਇੱਕ ਬੜਾ ਵਧੀਆ ਪਲੇਟਫਾਰਮ ਆ ਜਿਹੜੀ ਪੇਟੈਂਟ ਇਨਫੋਰਮੇਸ਼ਨ ਹੈ, ਜਿੱਥੋਂ ਤੁਹਾਨੂੰ ਪਤਾ ਲੱਗ ਜਾਏਗਾ ਵੀ ਕੌਣ ਇਸ ਫੀਲਡ ਦੇ ਵਿੱਚ ਹੈ। ਸੋ ਇੱਕ ਫੂਲ ਪ੍ਰੂਫ ਸਟ੍ਰੈਟਜੀ ਹੈ ਜਿਹੜੀ ਉਹ ਚਾਹੀਦੀ ਹੈ ਜਦੋਂ ਤੁਸੀਂ ਆਪਣਾ IP ਸਿਸਟਮ ਹੈ ਜਾਂ ਜਿਹੜਾ IP ਤੁਹਾਡਾ IP ਐਸੈਟਸ ਹੈ ਉਸ ਦੀ ਰਜਿਸਟਰੀ ਕਰਾਉਣੀ ਆ। ਔਰ ਇਹ ਤੁਸੀਂ ਦੇਖਣਾ ਵੀ ਜਦੋਂ ਮੈਂ ਪੇਟੈਂਟ ਕਰਾਉਣਾ ਕਿਹੜੀ ਚੀਜ਼ ਪੇਟੈਂਟ ਕਰਾਉਣੀ ਆ, ਕਿਹੜਾ ਉਹਦੇ ਵਿੱਚੋਂ ਟ੍ਰੇਡ ਸੀਕ੍ਰੇਟ ਰੱਖਣਾ। ਸੋ ਇਹ ਬੜੀ ਇੰਪੋਰਟੈਂਟ ਜਿਹੜੀ ਚੀਜ਼ਾਂ ਨੇ। ਔਰ ਇਸ ਤੋਂ ਇਲਾਵਾ ਗਵਰਨਮੈਂਟ ਦੀਆਂ ਸਟਾਰਟਅਪਸ ਵਾਸਤੇ ਕਾਫੀ ਸਾਰੀਆਂ ਫੈਸਿਲਿਟੀਜ਼ ਨੇ। ਜੇ ਉਹ ਪੇਟੈਂਟ ਫਾਈਲ ਕਰਦੇ ਨੇ ਤਾਂ ਉਹਨਾਂ ਦੀ ਜਿਹੜੀ ਲਾਈਨ ਵੱਖਰੀ ਆ, ਜਦੋਂ ਪੇਟੈਂਟ ਐਗਜ਼ਾਮਿਨ ਹੋਏਗਾ ਉਹਨਾਂ ਨੂੰ ਛੇਤੀ ਗ੍ਰਾਂਟ ਹੋ ਜਾਂਦਾ। ਔਰ MSME ਨੇ, ਪੇਟੈਂਟਸ ਨੇ, ਉਹਨਾਂ ਨੂੰ ਕਾਫੀ ਸਾਰੀਆਂ ਫੀਸ ਦੇ ਵਿੱਚ ਰਿਆਇਤਾਂ ਦਿੱਤੀਆਂ ਨੇ। ਈਵਨ ਉਹਨਾਂ ਦੀ ਲਿਸਟ ਪਈ ਆ ਪੇਟੈਂਟ ਆਫਿਸ ਦੀ ਵੈਬਸਾਈਟ ਤੇ, ਫੈਸਿਲੀਟੇਟਰਸ ਜਿਹੜੇ ਤੁਹਾਡੇ ਵਾਸਤੇ ਐਪਲੀਕੇਸ਼ਨ ਫਾਈਲ ਕਰਨਗੇ, ਉਹ ਵੀ ਜਿਹੜੇ ਖਰਚੇ ਨੇ ਉਹ ਗਵਰਨਮੈਂਟ ਦਿੰਦੀ ਆ ਜਾਂ ਮਿਨਿਸਟਰੀ ਆਫ ਸਮਾਲ MSME ਜਿਹੜੀ ਮਿਨਿਸਟਰੀ ਆ ਉਹ ਦਿੰਦੀ ਆ। ਮੀਨਸ ਜਦੋਂ ਤੁਸੀਂ ਪੇਟੈਂਟ ਕਰਦੇ ਹੋ ਤੁਸੀਂ ਫੀਸ ਹੀ ਦੇਣੀ ਪੈਂਦੀ ਆ। ਔਰ ਕਈ ਜਗ੍ਹਾ ਤੇ ਫੀਸ ਤੇ ਵੀ ਰਿਡਕਸ਼ਨ ਹੈ, ਤੁਹਾਨੂੰ ਰਿਬੇਟ ਹੈ ਫਾਈਲਿੰਗ ਫੀਸਿਸ ਦੇ ਵਿੱਚ। ਸੋ ਇਹ ਬਹੁਤ ਸਾਰੀਆਂ ਜਿਹੜੀਆਂ ਸਪੈਸ਼ਲ ਫੈਸਿਲਿਟੀਜ਼ ਨੇ ਜਿਹੜੀਆਂ ਸਟਾਰਟਅਪਸ ਵਾਸਤੇ ਦਿੱਤੀਆਂ ਨੇ। ਸੋ ਕਿਉਂਕਿ ਇਹ ਬੜਾ ਇੱਕ ਲੰਬਾ ਚੌੜਾ ਵਿਸ਼ਾ ਜਿਹਦੇ ਵਾਸਤੇ ਆਪਾਂ ਵੀ ਪੇਟੈਂਟ ਕਿਵੇਂ ਕਰਨਾ, ਕੀ ਪ੍ਰੋਸੀਜਰ ਹੈ, ਕਿੱਥੇ ਆ, ਕਿੰਨੀ ਕੁ ਰਿਨਿਊਅਲ ਫੀਸ ਹੈ। ਸੋ ਇਹਨੂੰ ਡਿਟੇਲ ਦੇ ਵਿੱਚ ਆਪਾਂ ਕਿਸੇ ਦਿਨ ਫੇਰ ਇੱਕ ਸਪੈਸ਼ਲ ਗੱਲ ਕਰਾਂਗੇ। ਲੇਕਿਨ ਜੇ ਮੋਟੇ ਤੌਰ ਤੇ ਮੈਂ ਦੱਸਾਂ ਵੀ ਜਿਹੜਾ ਇਹ ਗ੍ਰਾਂਟ ਕੌਣ ਕਰਦਾ, ਰਜਿਸਟਰੀ ਅਸੀਂ ਕਿੱਥੇ ਕਰਾਉਣੀ ਆ, ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਜਿਹੜੇ ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ ਦਾ ਜਿਹੜਾ ਡੋਮੇਨ ਹੈ, ਜਿਵੇਂ 3 ਲਿਸਟਾਂ ਨੇ ਆਪਣੇ ਕਨਸਟੀਟਿਊਸ਼ਨ ਦੇ ਵਿੱਚ, ਯੂਨੀਅਨ ਲਿਸਟ, ਸਟੇਟ ਲਿਸਟ ਐਂਡ ਕਨਕਰੈਂਟ ਲਿਸਟ। ਮੀਨਸ ਯੂਨੀਅਨ ਲਿਸਟ ਜਿੱਥੇ ਓਨਲੀ ਗਵਰਨਮੈਂਟ ਆਫ ਇੰਡੀਆ ਲਾਅ ਬਣਾਉਂਦੀ ਆ, ਸਟੇਟ ਲਿਸਟ ਤੇ ਸਟੇਟ ਗਵਰਨਮੈਂਟ ਬਣਾਉਂਦੀ ਆ, ਔਰ ਕਨਕਰੈਂਟ ਤੇ ਦੋਨੋਂ ਬਣਾਉਂਦੇ ਨੇ। ਔਰ IPR ਦਾ ਜਿਹੜਾ ਵਿਸ਼ਾ ਹੈ ਇਹ ਸੈਂਟਰ ਗਵਰਨਮੈਂਟ, ਯੂਨੀਅਨ ਗਵਰਨਮੈਂਟ ਦੇ ਅੰਡਰ ਆਉਂਦਾ, ਸਿਰਫ ਉਹ ਹੀ ਕੰਪੀਟੈਂਟ ਨੇ ਇਹਦੇ ਲਾਅ ਬਣਾਉਣ ਦੇ। ਔਰ ਇਹਦੇ ਵਾਸਤੇ ਸਾਡੇ ਕੋਲੇ 4 ਮੇਨ ਪੇਟੈਂਟ ਆਫਿਸ ਨੇ, ਪੇਟੈਂਟ, ਡਿਜ਼ਾਈਨ, ਕਾਪੀਰਾਈਟ, ਟ੍ਰੇਡਮਾਰਕ, GIIC। ਇਹ ਹੁਣ ਸਿੰਗਲ ਰੂਫ ਆ, ਜਿਹੜੀ ਇੱਕ ਪੇਟੈਂਟ ਆਫਿਸ ਹੈ, ਉੱਥੇ ਤੁਸੀਂ ਇਹਦੀ ਐਪਲੀਕੇਸ਼ਨ ਦੇ ਸਕਦੇ ਹੋ। ਔਰ ਸਾਡੇ ਨੇੜੇ ਨਵੀਂ ਦਿੱਲੀ, ਕੋਲਕਾਤਾ, ਚੇਨਈ, ਮੁੰਬਈ ਆ, ਸਾਡੇ ਨੇੜੇ ਜਿਹੜਾ ਨਵੀਂ ਦਿੱਲੀ ਦਾ ਜਿਹੜਾ ਆਫਿਸ ਹੈ ਉੱਥੇ ਤੁਸੀਂ ਦੇ ਸਕਦੇ ਹੋ। ਈਵਨ ਆਨਲਾਈਨ ਐਪਲੀਕੇਸ਼ਨਸ ਵੀ ਨੇ। ਸਿਰਫ ਪਲਾਂਟਸ ਵਾਸਤੇ ਅਲੱਗ ਆਫਿਸ ਆ ਜਿਹੜਾ ਮਿਨਿਸਟਰੀ ਆਫ ਕਲਚਰ, ਐਗਰੀਕਲਚਰ ਦੇ ਅੰਡਰ ਆ। ਔਰ ਇਹ ਸਾਰੇ ਆਫਿਸ ਹੁਣ ਇੱਕ ਰੂਫ ਦੇ ਅੰਦਰ ਆ ਗਏ ਨੇ। ਪਹਿਲਾਂ ਜਿਹੜਾ ਕਾਪੀਰਾਈਟ ਸੀ ਉਹਦੀ HRD ਦੇ ਅੰਡਰ ਸੀਗਾ, ਇੰਟੀਗ੍ਰੇਟਡ ਸਰਕਟ ਸੀ ਜਿਹੜੇ ਉਹ IT ਇੰਡਸਟਰੀ ਦੇ ਅੰਡਰ ਸੀ, ਲੇਕਿਨ ਉਹ ਹੁਣ ਇਸ ਆਫਿਸ ਦੇ ਅੰਡਰ ਨੇ। ਇਹ ਸਾਡੇ ਵੱਖਰੇ ਵੱਖਰੇ ਲਾਅ ਨੇ, ਕਾਨੂੰਨ ਨੇ, ਜਿਨ੍ਹਾਂ ਦੇ ਅੰਡਰ ਆਪਾਂ ਅਲੱਗ-ਅਲੱਗ ਤਰ੍ਹਾਂ ਦੀ ਸਾਡੀ ਕ੍ਰੀਏਸ਼ਨ ਆ ਉਸ ਨੂੰ ਰਜਿਸਟਰਡ ਕਰ ਸਕਦੇ ਹਾਂ। ਸੋ ਇਹ ਈਵਨ ਜਿਹੜਾ ਐਡਰੈਸ ਆ ਜਿਹੜਾ ਸਾਡਾ ਨਿਊ ਦਿੱਲੀ ਆਫਿਸ ਦਾ, ਔਰ ਇਹ ਆਨਲਾਈਨ ਪਲੇਟਫਾਰਮ ਹੈ ਜਿੱਥੇ ਅਸੀਂ ਆਨਲਾਈਨ ਪੇਟੈਂਟ ਵੀ ਰਜਿਸਟਰ ਕਰ ਸਕਦੇ ਹਾਂ। ਆਕਾਸ਼ਦੀਪ ਜੀ, ਮੇਰੇ ਕੋਲ ਟਾਈਮ ਕਿੰਨਾ ਬਚਿਆ, ਸੋ ਮੈਂ ਉਸ ਹਿਸਾਬ ਨਾਲ ਫਿਰ ਕਰਾਂ। ਸਰ ਪਲੀਜ਼ ਟਾਈਮ ਹੋਏ ਗਿਆ ਜੀ, ਤੁਸੀਂ 1-2 ਮਿੰਟ ਫਿਨਿਸ਼ ਕਰ ਦਿਓ ਪਲੀਜ਼। ਠੀਕ ਹੈ ਜੀ। ਸੋ ਇਹਦੇ ਵਿੱਚ ਮੈਂ ਬਸ ਸਿਰਫ 2 ਸਲਾਈਡਾਂ ਨੇ ਜਿਹੜੀਆਂ ਆਮ ਕਿਹਾ ਜਾਂਦਾ ਔਰ ਇੰਪੋਰਟੈਂਟ ਵੀ ਨੇ, ਸਪੈਸ਼ਲੀ ਜਦੋਂ ਸਾਡੇ ਬੱਚੇ ਇਨੋਵੇਟਰਸ ਬਣਦੇ ਨੇ, ਇਨਵੈਂਟਰਸ ਬਣਦੇ ਨੇ, ਜਾਂ ਇੰਡਸਟਰੀ ਆ ਜਿਹੜੀ ਨਵੀਂ ਆਪਾਂ ਕੋਈ ਸਟਾਰਟਅਪ ਕਰਦੇ ਆ। ਕਿਉਂਕਿ ਜਿਹੜੀਆਂ ਵੱਡੀਆਂ ਇੰਡਸਟਰੀਜ਼ ਨੇ ਉਹਨਾਂ ਨੂੰ ਤਾਂ ਪਤਾ ਹੁੰਦੇ, ਉਹਦੇ ਨਟ ਬੋਲਟ ਸਾਰਾ ਕੁਝ ਪਤਾ। ਸੋ ਇਹ ਕੁਝ ਮਿਥਸ ਨੇਗੀਆਂ ਵੀ ਇੱਕ ਸਾਡੇ ਦਿਮਾਗ 'ਚ ਜਦੋਂ ਅਸੀਂ ਪੇਟੈਂਟ ਦਾ ਨਾਂ ਲੈ ਲੈਂਦੇ ਹਾਂ ਵੀ ਅਸੀਂ ਰਜਿਸਟਰ ਕਰਾਉਣਾ, ਸਾਡੇ ਦਿਮਾਗ 'ਚ ਆਉਂਦਾ ਵੀ ਬੜੀਆਂ ਕੰਪਲੈਕਸ ਚੀਜ਼ਾਂ ਪੇਟੈਂਟ ਹੁੰਦੀਆਂ ਨੇ। ਇਸ ਤਰ੍ਹਾਂ ਦਾ ਕੋਈ ਕ੍ਰਾਈਟੇਰੀਆ ਨਹੀਂ, ਸਿਰਫ ਤੁਸੀਂ ਉਹਦਾ ਕ੍ਰਾਈਟੇਰੀਆ ਫੁਲਫਿਲ ਕਰਨਾ। ਬੜੀਆਂ ਸਿੰਪਲ ਚੀਜ਼ਾਂ, ਸੂਈ ਵਰਗੀਆਂ ਚੀਜ਼ਾਂ ਦਾ ਪੇਟੈਂਟ ਹੋਇਆ। ਔਰ ਇਹਦੀ ਕੰਪਲੈਕਸਿਟੀ ਕੋਈ ਕ੍ਰਾਈਟੇਰੀਆ ਨਹੀਂ ਹੈਗਾ। ਇਸੇ ਤਰ੍ਹਾਂ ਉਮਰ ਕੋਈ ਕ੍ਰਾਈਟੇਰੀਆ ਨਹੀਂ, ਕੋਈ ਉਮਰ ਨਹੀਂ, ਕੋਈ ਕੁਆਲੀਫਿਕੇਸ਼ਨ ਨਹੀਂ ਵੀ ਘੱਟੋ ਘੱਟ +2 ਹੋਵੇ ਜੀ, 10ਵੀਂ ਹੋਵੇ ਜੀ, BTech ਕੀਤੀ ਹੋਵੇ ਤਾਂ ਪੇਟੈਂਟ ਹੋਏਗਾ, ਨਹੀਂ ਜੀ। ਸੋ ਇਸ ਤਰ੍ਹਾਂ ਦੀ ਜਿਹੜੀ ਕੋਈ ਚੀਜ਼ ਆ ਉਹ ਨਹੀਂ ਹੈ। ਔਰ ਨਾ ਹੀ ਇਹ ਆ ਵੀ ਅਸੀਂ ਜਿਹੜਾ ਹੈ ਕਿਸੇ ਇੰਸਟੀਚਿਊਟ ਦੇ ਵਿੱਚ ਕੰਮ ਕਰਦੇ ਹੋਈਏ ਤਾਂ ਹੀ ਅਸੀਂ ਪੇਟੈਂਟ ਜਾਂ ਇਹ ਚੀਜ਼ਾਂ ਦੀ ਰਜਿਸਟਰੀ ਕਰਾ ਸਕਦੇ ਹਾਂ। ਤੁਸੀਂ ਇੰਡੀਵਿਜੂਅਲ ਵੀ, ਕੋਈ ਜ਼ਰੂਰੀ ਨਹੀਂ ਤੁਸੀਂ ਯੂਨੀਵਰਸਿਟੀ ਦੇ ਟੀਚਰ ਹੋ, ਯੂਨੀਵਰਸਿਟੀ ਦੇ ਸਟੂਡੈਂਟ ਹੋ, R&D ਇੰਸਟੀਚਿਊਟ 'ਚ ਹੋ, ਤੁਸੀਂ ਜਿਹੜਾ ਇੱਕ ਲੇਮੈਨ ਆ, ਇੱਕ ਹਾਊਸ ਵਾਈਫ ਆ, ਇੱਕ ਜਿਹੜਾ ਘਰੇ ਕੰਮ ਕਰਦਾ, ਉਹ ਵੀ ਕਰਵਾ ਸਕਦਾ। ਬਟ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਪੇਟੈਂਟ ਦੀ ਐਪਲੀਕੇਸ਼ਨ ਦੇਣ ਤੋਂ ਪਹਿਲਾਂ ਇਸ ਨੂੰ ਪਬਲਿਕ ਦੇ ਵਿੱਚ ਡਿਸਕਲੋਜ਼ ਨਹੀਂ ਕਰਨਾ। ਜੇ ਤੁਸੀਂ ਪਬਲਿਕ ਦੇ ਵਿੱਚ ਡਿਸਕਲੋਜ਼ ਕਰ ਦਿੱਤਾ ਐਪਲੀਕੇਸ਼ਨ ਦੇਣ ਤੋਂ ਪਹਿਲਾਂ ਤਾਂ ਉਹ ਪਬਲਿਕ ਪ੍ਰਾਪਰਟੀ ਬਣ ਜਾਏਗੀ।
ਪਹਿਲਾਂ ਤੁਸੀਂ ਐਪਲੀਕੇਸ਼ਨ ਫਾਈਲ ਕਰਨੀ ਆ, ਫਿਰ ਤੁਸੀਂ ਡਿਸਕਲੋਜ਼ ਕਰ ਸਕਦੇ ਹੋ, ਫਿਰ ਆਪਣੀ ਪ੍ਰੋਡਕਟ ਮਾਰਕੀਟ 'ਚ ਭੇਜ ਸਕਦੇ ਹੋ। ਲੇਕਿਨ ਜੇ ਤੁਸੀਂ ਉਲਟਾ ਕਰ ਦਿੱਤਾ ਵੀ ਤੁਸੀਂ ਐਪਲੀਕੇਸ਼ਨ ਸੋਚਿਆ ਬਾਅਦ 'ਚ ਕਰਾਂਗੇ, ਪਹਿਲਾਂ ਪ੍ਰੋਡਕਟ ਮਾਰਕੀਟ 'ਚ ਭੇਜਤੀ ਜਾਂ ਪਬਲਿਸ਼ ਕਰ ਦਿੱਤਾ ਕਿਸੇ ਫੋਰਮ ਦੇ ਵਿੱਚ ਡਾਟਾ, ਕਿਤੇ ਡੈਮੋਨਸਟ੍ਰੇਟ ਕਰ ਦਿੱਤਾ, ਤਾਂ ਇਹ ਰੂਲ ਹੈ ਵੀ ਉਹ ਪਬਲਿਕ ਪ੍ਰਾਪਰਟੀ ਹੋ ਜਾਏਗੀ, ਉਹਦੀ ਨੋਵਲਟੀ ਖਤਮ ਹੋ ਜਾਏਗੀ, ਫਿਰ ਤੁਸੀਂ ਉਹਤੇ ਪੇਟੈਂਟ ਨਹੀਂ ਕਰ ਸਕਦੇ। ਐਪਲੀਕੇਸ਼ਨ ਦੇਣ ਤੋਂ ਬਾਅਦ ਤੁਹਾਨੂੰ ਲੋੜ ਨਹੀਂ ਗ੍ਰਾਂਟ ਦੀ ਵੇਟ ਕਰਨ ਦੀ, ਐਪਲੀਕੇਸ਼ਨ ਫਾਈਲ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਡਿਸਕਲੋਜ਼ ਕਰਨਾ। ਇਹ ਬਹੁਤ ਹੀ ਇੰਪੋਰਟੈਂਟ ਆ। ਔਰ ਆਮ ਜਿਹੜੇ ਨੇ ਬਡਿੰਗ ਜਿਹੜੇ ਇਨੋਵੇਟਰਸ ਨੇ ਜਾਂ ਸਟਾਰਟਅਪਸ ਨੇ, ਉਹ ਇਹ ਗਲਤੀ ਕਰਦੇ ਨੇ, ਉਹ ਪਹਿਲਾਂ ਪ੍ਰੋਡਕਟ ਨੂੰ ਡੈਮੋਨਸਟ੍ਰੇਟ ਕਰ ਦਿੰਦੇ ਨੇ, ਐਡਵਰਟਾਈਜ਼ਮੈਂਟ ਕਰ ਦਿੰਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਕੋਈ ਕਹਿੰਦਾ ਵੀ ਤੁਹਾਡੀ ਇੰਨੀ ਸੋਹਣੀ ਪ੍ਰੋਡਕਟ ਹੈ, ਇਹਨੂੰ ਪੇਟੈਂਟ ਕਰਾ ਲਓ, ਫਿਰ ਜਦੋਂ ਪੇਟੈਂਟ ਕਰਾਉਣ ਜਾਂਦੇ ਨੇ ਤਾਂ ਉਹਨਾਂ ਦਾ ਪੇਟੈਂਟ ਰਿਜੈਕਟ ਹੋ ਜਾਂਦਾ ਕਿਉਂਕਿ ਉਹ ਡਿਸਕਲੋਜ਼ ਕਰ ਦਿੰਦੇ ਨੇ। ਸੋ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਕੰਪੋਨੈਂਟ ਹੈ ਇਸ IPRs ਦੇ ਵਿੱਚ, ਜਿਸ ਦਾ ਤੁਸੀਂ ਧਿਆਨ ਰੱਖਣਾ। ਸੋ ਇਹ ਕੁਝ ਮਿਥ ਸੀਗੀਆਂ। ਹੁਣ ਮੈਂ ਜਿਹੜੀ ਮੇਨ ਇਹਦੇ ਕੰਪੋਨੈਂਟਸ ਨੇ ਉਹ ਮੈਂ ਤੁਹਾਨੂੰ ਜਿਹੜੇ ਵੀ ਕਿਸ ਤਰ੍ਹਾਂ ਦੀ ਅਸੀਂ ਕਰ ਸਕਦੇ ਹਾਂ ਉਹ ਮੈਂ ਦੱਸ ਦਿੱਤਾ ਹੈ। ਟ੍ਰੇਡਮਾਰਕ ਆਪਣਾ ਨਾਂ, ਔਰ ਇਹਦੇ ਵਿੱਚ ਵਰਡ, ਲੈਟਰ, ਕੁਝ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਬਣਾ ਸਕਦੇ ਹੋ, ਕੋਈ ਨਿਊਮਰਲਸ ਹੋ ਸਕਦੇ ਨੇ। ਬਸ ਇੱਕੋ ਚੀਜ਼ ਹੋਣੀ ਚਾਹੀਦੀ ਹੈ, ਉਹ ਡਿਸਕ੍ਰਿਪਟਿਵ ਨਹੀਂ ਹੋਣਾ ਚਾਹੀਦਾ, ਡਿਸੈਪਟਿਵ ਨਹੀਂ ਹੋਣਾ ਚਾਹੀਦਾ। ਡਿਸਕ੍ਰਿਪਟਿਵ ਮੀਨਸ ਜੇ ਮੈਂ ਐਪਲ ਦਾ ਬਿਜ਼ਨਸ ਕਰ ਰਿਹਾ ਤਾਂ ਮੇਰਾ ਜਿਹੜਾ ਟ੍ਰੇਡਮਾਰਕ ਉਹ ਐਪਲ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਮੈਂ ਐਪਲ ਦਾ ਬਿਜ਼ਨਸ ਕਰ ਰਿਹਾ, ਮੈਂ ਆਪਣਾ ਐਪਲ ਰੱਖ ਲਿਆ, ਬਾਕੀ ਵੀ ਤਾਂ ਐਪਲ ਕਹਿ ਕੇ ਵੇਚਣਗੇ ਨਾ ਉਹਨੂੰ, ਬਾਕੀ ਕੀ ਕਹਿ ਕੇ ਵੇਚਣਗੇ। ਹਾਂ, ਕੰਪਿਊਟਰ ਦਾ ਐਪਲ ਹੋ ਸਕਦਾ ਜਾਂ ਐਪਲ ਦਾ ਕੰਪਿਊਟਰ ਹੋ ਸਕਦਾ, ਔਰ ਕਿਸੇ ਨਾਲ ਮਿਲਦਾ ਜੁਲਦਾ ਨਹੀਂ ਹੋਣਾ ਚਾਹੀਦਾ। ਉਹ ਕੋਈ ਡਿਸੈਪਟਿਵ ਨਾ ਹੋਵੇ, ਕੋਈ ਰਿਲੀਜੀਅਸ ਸੈਂਟੀਮੈਂਟ ਨਾ। ਸੋ ਇਹ ਫੀਸ ਆ ਜਿਹੜੀ ਰਜਿਸਟਰਡ ਕਰਾਉਣਾ। ਔਰ ਇਸੇ ਤਰ੍ਹਾਂ ਇੰਡਸਟਰੀਅਲ ਡਿਜ਼ਾਈਨ ਹੈ, ਬਾਹਰੀ ਫੀਚਰ ਬੜਾ ਸਿੰਪਲ ਆ ਫਾਈਲ ਕਰਨਾ। ਤੁਸੀਂ ਇੱਕ ਪੇਜ ਦੇ ਉਹਦੇ ਅਲੱਗ-ਅਲੱਗ ਐਂਗਲਸ ਤੋਂ ਫੋਟੋਗ੍ਰਾਫਸ ਲਗਾਓ, ਇੱਕ ਐਪਲੀਕੇਸ਼ਨ 1 ਪੇਜ ਐਪਲੀਕੇਸ਼ਨ ਉਹਦੇ ਵਿੱਚ ਪਾਰਟੀਕੂਲਰ ਭੇਜੋ ਤੇ ਇਸ ਨੂੰ ਤੁਸੀਂ ਰਜਿਸਟਰ ਕਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਆ ਬੋਟਲਸ ਨੇ ਕੋਕਾ ਕੋਲਾ ਦੀਆਂ, ਦੇਖੋ ਹਰ 10 ਸਾਲ ਬਾਅਦ ਜਿਹੜਾ ਇਹਨਾਂ ਦਾ ਸਟਾਈਲ ਆ ਚੇਂਜ ਹੁੰਦਾ। ਡਿਜ਼ਾਈਨਸ ਨੇ ਅਲੱਗ-ਅਲੱਗ ਟਾਈਪ ਦੇ ਜਿਨ੍ਹਾਂ ਨੂੰ ਤੁਸੀਂ ਰਜਿਸਟਰਡ ਕਰ ਸਕਦੇ ਹੋ। ਇਹਦੇ ਵਿੱਚ ਵੀ ਕ੍ਰਾਈਟੇਰੀਆ ਇਹ ਹੈ ਵੀ ਓਰੀਜਨਲ ਹੋਣਾ ਚਾਹੀਦਾ, ਜਿਹੜੇ ਪਹਿਲਾਂ ਵਾਲੇ ਡਿਜ਼ਾਈਨ ਨੇ ਉਸ ਤੋਂ ਉਹ ਡਿਫਰੈਂਟ ਹੋਣਾ ਚਾਹੀਦਾ। ਸੋ ਇਹ ਟੁਆਇਜ਼ ਨੇ, ਇਹ ਫੀਸ ਹੈ ਜਿਹੜੀ ਉਹਦੇ ਵਾਸਤੇ। ਇਸੇ ਤਰ੍ਹਾਂ ਕਾਪੀਰਾਈਟ ਹੈ, ਕਾਪੀਰਾਈਟ ਆਟੋਮੈਟਿਕ ਰਾਈਟ ਹੈ। ਈਵਨ ਜੇ ਤੁਸੀਂ ਰਜਿਸਟਰਡ ਵੀ ਨਹੀਂ ਕਰਾਉਂਦੇ ਤਾਂ ਵੀ ਤੁਹਾਡਾ ਕਾਪੀਰਾਈਟ ਸਟਾਰਟ ਹੋ ਜਾਂਦਾ, ਇਹਨੂੰ ਆਟੋਮੈਟਿਕ ਰਾਈਟ ਕਹਿੰਦੇ ਆ। ਲੇਕਿਨ ਅਸੀਂ ਫਿਰ ਵੀ ਇਹ ਸਲਾਹ ਦਿੰਦੇ ਹਾਂ ਵੀ ਇਸ ਨੂੰ, ਜੇ ਤੁਹਾਡਾ ਕੋਈ ਨਵਾਂ ਵਰਕ ਹੈ ਉਹਨੂੰ ਰਜਿਸਟਰਡ ਕਰਾ ਲਓ, ਕਿਉਂਕਿ ਜੇ ਕੱਲ ਨੂੰ ਕੋਈ ਕਾਪੀ ਕਰਦਾ ਤੁਹਾਡੇ ਕੋਲ ਕੋਈ ਪ੍ਰੂਫ ਹੋਣਾ ਚਾਹੀਦਾ। ਜੇ ਗਵਰਨਮੈਂਟ ਦਾ ਤੁਹਾਡੇ ਕੋਲ ਸਰਟੀਫਿਕੇਟ ਹੈਗੇ ਆ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਡੇ ਕੋਲ ਇੱਕ ਲੀਗਲ ਡਾਕੂਮੈਂਟ ਆ ਜਿਹਦੇ ਬੇਸਿਸ ਤੇ ਤੁਸੀਂ ਓਨਰਸ਼ਿਪ ਆ, ਇਹ ਫੀਸ ਹੈ ਅਲੱਗ-ਅਲੱਗ ਟਾਈਪ ਦੇ ਵਰਕਸ ਦੀ ਜਿਹੜੀ ਤੁਸੀਂ ਕਰ ਸਕਦੇ ਹੋ। ਔਰ ਇਹ ਕਾਪੀਰਾਈਟ ਦੀ ਆ ਹੋਲ ਲਾਈਫ ਆਫ ਦਾ ਆਥਰ, ਜਿਹੜਾ ਬੰਦਾ ਉਹਨੂੰ ਕ੍ਰੀਏਟ ਕਰਦਾ ਉਹਦੀ ਸਾਰੀ ਉਮਰ, ਔਰ ਉਸ ਤੋਂ ਬਾਅਦ ਵੀ 60 ਸਾਲ ਤੱਕ ਜਿਹੜੀ ਆ, ਜੇ ਕਿਸੇ ਨੇ ਬੁੱਕਸ ਜਾਂ ਕੋਈ ਇਸ ਤਰ੍ਹਾਂ ਦੇ ਸੌਫਟਵੇਅਰ ਕੁਝ ਵੀ ਲਿਖਦਾ, 60 ਸਾਲ ਬਾਅਦ ਜਿਹੜੀ ਰਾਇਲਟੀ ਉਹਦੇ ਬੱਚਿਆਂ ਨੂੰ ਜਾ ਸਕਦੀ ਆ। ਸੋ ਕਾਪੀਰਾਈਟ ਔਰ ਟ੍ਰੇਡਮਾਰਕ ਦੇ ਵਿੱਚ ਇਵਨ ਆਫੈਂਸਿਸ ਵੀ, ਕ੍ਰਿਮੀਨਲ ਜਿਹੜੇ ਨੇ ਆਫੈਂਸਿਸ ਨੇ ਜਿਹੜੇ ਉਹ ਹੈਗੇ ਨੇ ਜੇ ਤੁਹਾਡਾ ਕੋਈ ਕਾਪੀ ਕਰਦਾ, ਬੜਾ ਸਟ੍ਰਿਕਟ ਲਾਅ ਹੈ। ਇਸੇ ਤਰ੍ਹਾਂ ਪ੍ਰੋਡਕਟ ਪੇਟੈਂਟਸ ਦੀ ਜਿਹੜੀ ਪ੍ਰੋਡਕਟਸ ਦੀ ਆ ਉਹ ਅਸੀਂ ਕਰ ਸਕਦੇ ਹਾਂ। ਇਹਦੇ ਵਿੱਚ ਕ੍ਰਾਈਟੇਰੀਆ ਇਹੀ ਆ ਵੀ ਨਵਾਂ ਹੋਣਾ ਚਾਹੀਦਾ, ਇਹਦੇ ਵਿੱਚ ਇਨਵੈਂਟਿਵ ਸਟੈਪ ਹੋਣਾ ਚਾਹੀਦਾ। ਇਨਵੈਂਟਿਵ ਨਹੀਂ, ਜਿਹੜੀਆਂ ਪਹਿਲਾਂ ਵਾਲੀਆਂ ਇਨਵੈਂਸ਼ਨਸ ਉਹਨੇ ਉਹਨਾਂ ਤੋਂ ਥੋੜਾ ਜਿਹਾ ਡਿਫਰੈਂਸ ਜਿਹੜਾ ਹੈ, ਇਹ ਵਾਲਾ ਡਿਫਰੈਂਸ ਆ ਜਿਹੜਾ ਉਹ ਹੋਣਾ ਚਾਹੀਦਾ। ਸੋ ਪੇਟੈਂਟ ਦੇ ਵਿੱਚ ਥੋੜਾ ਲੀਗਲ ਟੈਕਨੋ ਲੀਗਲ ਡਾਕੂਮੈਂਟ ਆ, ਐਡਵਾਈਸ ਕਰਦੇ ਹਾਂ ਅਸੀਂ ਵੀ ਕਿਸੇ ਜਿਹੜਾ ਪ੍ਰੋਫੈਸ਼ਨਲ ਆ ਉਹਦੀ ਹੈਲਪ ਲੈਣੀ ਜ਼ਰੂਰੀ ਆ, ਕਿਉਂਕਿ ਪੇਟੈਂਟ ਗ੍ਰਾਂਟ ਡਿਪੈਂਡ ਕਰਦਾ ਵੀ ਤੁਸੀਂ ਉਹਦੇ ਵਿੱਚ ਲਿਖਿਆ ਕਿਵੇਂ ਆ। ਇੱਕ ਤਰੀਕਾ ਉਹਨੂੰ ਲਿਖਣ ਦਾ, ਉਸ ਨੂੰ ਪ੍ਰੋਟੈਕਟ ਕਰਨ ਦਾ ਇੱਕ ਤਰੀਕਾ, ਉਹਦੀ ਬਾਉਂਡਰੀ ਬਣਾਉਣੀ ਪੈਂਦੀ ਆ ਵੀ ਕਿਹੜੀ ਚੀਜ਼ ਤੁਸੀਂ ਪ੍ਰੋਟੈਕਟ ਕਰਨੀ ਆ ਉਸ ਪਾਰਟੀਕੂਲਰ ਪ੍ਰੋਡਕਟ ਦੇ ਵਿੱਚ ਜਾਂ ਪ੍ਰੋਸੈਸ ਦੇ ਵਿੱਚ। ਔਰ ਜਿਹਨੂੰ ਜਰਨਲੀ ਜਿਹੜੇ ਅਸੀਂ ਜੇ ਨਾਰਮਲੀ ਜਾਈਏ ਤਾਂ ਇਹ ਪ੍ਰੋਸੀਜਰ ਹੈ ਜਿਹਦੇ ਵਿੱਚ 2 ਸਾਲ ਦੇ ਵਿੱਚ ਤੁਹਾਨੂੰ ਪੇਟੈਂਟ ਗ੍ਰਾਂਟ ਹੋ ਜਾਂਦਾ, ਲੇਕਿਨ ਤੁਹਾਡੇ ਰਾਈਟਸ ਉਸੇ ਦਿਨ ਸਟਾਰਟ ਹੋ ਜਾਂਦੇ ਨੇ ਜਦੋਂ ਤੁਸੀਂ ਫਾਈਲ ਕਰ ਦਿੰਦੇ ਹੋ। ਔਰ ਫਸਟ ਟੂ ਫਾਈਲ ਰੂਲ ਹੈ, 20 ਸਾਲ ਵਾਸਤੇ ਇਹ ਪੇਟੈਂਟ ਆ ਜਿਹੜਾ ਮਿਲਦਾ। ਇਹ ਫੀਸਾਂ ਨੇ ਪੇਟੈਂਟ ਦੀਆਂ ਜਿਹੜੀਆਂ, ਔਰ ਹਰ ਸਾਲ ਤੁਹਾਨੂੰ ਇਹ ਰਿਨਿਊ ਕਰਾਉਣਾ ਪੈਂਦਾ। ਜੇ ਰਿਨਿਊ ਨਹੀਂ ਕਰਾਉਂਦੇ ਤਾਂ, ਔਰ ਇਸ ਤੋਂ ਬਾਅਦ ਜਿਹੜੀ ਇੰਪੋਰਟੈਂਟ ਮੈਂ ਹੁਣ ਕਨਕਲੂਡ ਕਰਨ ਲੱਗਿਆ ਵੀ ਇਹ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ ਜਦੋਂ ਤੁਸੀਂ ਕੋਈ ਵੀ ਚੀਜ਼ ਰਜਿਸਟਰਡ ਕਰਨੀ ਆ, ਵੀ ਉਹਦਾ ਓਨਰ ਕੌਣ ਆ। ਕੀ ਤੁਹਾਡੇ ਉਹ EMPLOYEE ਨੇ ਕਿਸੇ ਨੇ ਕੀਤੀ ਬਣਾਈ ਆ? ਜੇ EMPLOYEE ਨੇ ਬਣਾਈ ਆ ਤਾਂ ਤੁਸੀਂ ਆਪਣੇ EMPLOYEE, ਹੁਣ ਕੱਲ ਨੂੰ ਤੁਸੀਂ ਸਟਾਰਟਅਪ ਸ਼ੁਰੂ ਕਰਨਾ ਆਪਣਾ ਉਹ ਕਰਨਾ, ਤਾਂ ਤੁਸੀਂ ਜਦੋਂ ਵੀ EMPLOYEE ਰੱਖਣਾ ਤਾਂ ਉਹਦੇ ਨਾਲ ਇੱਕ ਐਗਰੀਮੈਂਟ ਕਰੋ ਵੀ ਜਿਹੜੀ ਇੱਥੇ ਜਦੋਂ ਤੱਕ ਤੇਰੀ EMPLOYMENT ਆ, ਜੇ ਸਾਨੂੰ ਕੋਈ ਤੂੰ ਐਡੀਸ਼ਨ ਦੇਣਾ, ਸਾਡੇ ਪ੍ਰੋਡਕਟ ਦੇ ਵਿੱਚ ਇੰਪਰੂਵਮੈਂਟ ਕਰਨਾ, ਉਸ ਤੇ ਰਾਈਟ ਕੰਪਨੀ ਦਾ ਹੋਏਗਾ। ਅਦਰਵਾਈਜ਼ ਉਹ ਜੇ ਇੰਡੀਵਿਜੂਅਲ ਹੈ ਤੁਹਾਡਾ ਕਹਿ ਕਹੇਗਾ ਮੇਰੀ IP ਹੈ, ਇੰਟੈਲੈਕਚੁਅਲ ਪ੍ਰਾਪਰਟੀ ਹੈ, ਕਿਉਂਕਿ ਉਹਦੀ ਇੰਟੈਲੈਕਚੁਅਲ ਪ੍ਰਾਪਰਟੀ ਹੈ। ਚਾਹੇ ਉਹ ਜਦੋਂ ਤੁਸੀਂ ਰਜਿਸਟਰਡ ਕਰੋਗੇ ਉਹਦੇ ਵਿੱਚ 2 ਕਾਲਮ ਹੋਣਗੇ, ਜੇ ਕੋਈ ਤੁਹਾਡਾ EMPLOYEE ਉਸ ਨੂੰ IP ਨੂੰ ਜਨਰੇਟ ਕਰਦਾ, ਇੱਕ ਹੋਏਗਾ ਐਪਲੀਕੈਂਟ ਦਾ ਮੀਨਸ ਓਨਰ ਦਾ, ਦੂਸਰਾ ਹੋਏਗਾ ਡਿਵੈਲਪਰ ਦਾ ਜਿਹਨੂੰ ਅਸੀਂ ਇਨਵੈਂਟਰ ਕ੍ਰੀਏਟਰ ਕਹਿ ਦਿੰਦੇ ਹਾਂ। ਤਾਂ ਇਨਵੈਂਟਰ ਕ੍ਰੀਏਟਰ ਉਹੀ ਰਹੇਗਾ ਜਿਹੜਾ ਤੁਹਾਡਾ EMPLOYEE ਹੈ, ਉਹਦਾ ਨਾਂ ਐਜ਼ ਐਨ ਇਨਵੈਂਟਰ ਆਏਗਾ।
लेकिन जे तुसीं उहदे नाल एग्रीमेंट साइन कीता होया भी ड्यूरिंग एम्प्लॉयमेंट इफ ही क्रिएट समथिंग विद रिगार्डिंग दिस IP ਤਾਂ ਉਹ ਕੰਪਨੀ ਦਾ ਹੱਕ ਹੋਏਗਾ, ਤਾਂ ਤੁਹਾਡੇ ਕੋਲੇ ਪੂਰਾ ਹੱਕ ਹੋਏਗਾ ਉਸ ਚੀਜ਼ ਨੂੰ ਆਪਣੇ ਨਾਂ ਤੇ ਰਜਿਸਟਰਡ ਕਰਨ ਦਾ। ਹਾਂ ਇਹ ਜ਼ਰੂਰ ਹੈ ਵੀ ਕੁਝ ਕੰਪਨੀਆਂ ਨੇ ਉਹਦੇ ਵਿੱਚ ਉਹਨੂੰ ਕੋਈ ਬੈਨੀਫਿਟਸ ਦਿੰਦੀਆਂ ਨੇ, ਜਿਵੇਂ ਸਾਡੀਆਂ ਇੰਸਟੀਟਿਊਟਸ ਨੇ, ਅਸੀਂ ਕੋਈ ਇੱਥੋਂ ਡਿਵੈਲਪ ਕਰਦੇ ਹਾਂ ਤਾਂ ਸਾਡਾ ਜਿਹੜਾ ਪੇਟੈਂਟ ਆ ਉਹ ਯੂਨੀਵਰਸਿਟੀ ਦੇ ਨਾਂ ਤੇ ਹੁੰਦਾ, ਸਾਡਾ ਨਾਂ ਐਜ਼ ਐਨ ਇਨਵੈਂਟਰ ਆਉਂਦਾ। ਲੇਕਿਨ ਜੋ ਪ੍ਰੋਡਕਟ ਕਮਰਸ਼ੀਅਲਾਈਜ਼ ਹੁੰਦੀ ਆ, ਹਰੇਕ ਇੰਸਟੀਟਿਊਟ ਦੀ ਆਪਣੀ ਆਪਣੀ ਪਾਲਿਸੀ ਆ, ਕੋਈ 50-50 ਸ਼ੇਅਰ ਕਰਦੀ ਹੈ ਇਨਵੈਂਟਰ ਨਾਲ, ਕੋਈ 70 ਇਨਵੈਂਟਰ ਨੂੰ ਦਿੰਦੀ ਆ, 30 ਆਪ ਰੱਖਦੀ ਆ, ਕੋਈ 60 ਇਨਵੈਂਟਰ ਨੂੰ ਦਿੰਦੀ ਆ, 40 ਆਪ ਰੱਖਦੀ ਆ। ਸੋ ਜੇ ਆਪਣੇ EMPLOYEES ਨੂੰ ਇਨਕਰੇਜ ਕਰਨ ਵਾਸਤੇ ਤੁਸੀਂ ਇਸ ਤਰ੍ਹਾਂ ਦਾ ਐਗਰੀਮੈਂਟ ਵੀ ਸਾਈਨ ਕਰ ਸਕਦੇ ਹੋ ਵੀ ਪ੍ਰਾਪਰਟੀ ਸਾਡੀ ਹੋਏਗੀ, ਲੇਕਿਨ ਉਸ ਦੀ ਵੈਲਿਊ ਦਾ ਜਾਂ ਵਨ ਟਾਈਮ ਜਾਂ ਕੁਝ ਵੀ ਹੈ ਜਿਹੜਾ ਵੀ ਤੁਸੀਂ ਐਗਰੀਮੈਂਟ ਸਾਈਨ ਕਰਦੇ ਹੋ ਵੀ ਉਸ ਤੋਂ ਬਾਅਦ ਜਿਹੜਾ ਬੈਨੀਫਿਟ ਸ਼ੇਅਰਿੰਗ ਦਾ ਐਗਰੀਮੈਂਟ ਵੀ ਸਾਈਨ ਕਰ ਸਕਦੇ ਹੋ ਆਪਣੇ EMPLOYEES ਨਾਲ। ਇਹ ਵੀ ਬੜਾ ਇੰਪੋਰਟੈਂਟ ਆ। ਕਲੌਜ਼ ਆ ਜਿਹੜੀਆਂ ਮਲਟੀਨੈਸ਼ਨਲ ਨੇ ਉੱਥੇ ਜਦੋਂ ਕੋਈ ਜੁਆਇਨ ਕਰਦਾ ਇਹ ਕਲੌਜ਼ ਤੇ ਐਗਰੀਮੈਂਟ ਉਹ ਪਹਿਲਾਂ ਉਸ ਤੋਂ ਸਾਈਨ ਲੈਂਦੀਆਂ ਨੇ। ਸੋ ਇਹ ਮੇਰੇ ਕੁਝ ਸੁਝਾਅ ਨੇ ਵੀ ਪਬਲਿਸ਼ ਨਹੀਂ ਕਰਨਾ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਆਪਣੇ ਰਿਕਾਰਡ ਰੱਖੋ ਤਾਂ ਕਿ ਜੇ ਕੱਲ ਨੂੰ ਕੋਈ ਤੁਹਾਡਾ ਪੇਟੈਂਟ ਅਪੋਜ਼ ਕਰਦਾ, ਕੋਈ ਉਸ ਤੇ ਗਲਤ ਓਨਰਸ਼ਿਪ ਕਲੇਮ ਕਰਦਾ, ਉਸ ਨੂੰ ਤੁਸੀਂ ਡਿਫੈਂਡ ਕਰ ਸਕੋ ਪ੍ਰੋਪਰ। ਜੇ ਤੁਸੀਂ ਕੋਈ ਨਵੀਂ ਚੀਜ਼ ਕ੍ਰੀਏਟ ਕਰ ਰਹੇ ਹੋ ਉਹਦੇ ਡਿਵੈਲਪਮੈਂਟ ਦੇ ਜਿੰਨੇ ਰਿਕਾਰਡਸ ਨੇ, ਔਰ ਜੇ ਜਿਹੜਾ ਵੀ ਤੁਸੀਂ IP ਰਜਿਸਟਰਡ ਕਰਾਇਆ ਉਹਦੀ ਰਿਨਿਊਲ ਹੈ ਉਹ ਬੜੇ ਟਾਈਮ ਤੇ ਕਰਵਾ ਲਓ, ਉਹ ਕਰਵਾਉਣੀ ਬਣਦੀ ਹੈ। ਔਰ ਜਦੋਂ ਤੁਸੀਂ ਇੰਡਸਟਰੀ ਸੈਟਅਪ ਵੀ ਕਰ ਲਈ, ਹੋ ਸਕਦਾ ਤੁਹਾਡੇ ਮਹੀਨੇ 'ਚ ਇੱਕ ਰੈਗੂਲਰ ਆ ਜਿਹੜੀ IP ਕ੍ਰੀਏਸ਼ਨ ਆ, ਇੱਕ ਰੈਗੂਲਰ ਫੀਚਰ ਹੈ। ਔਰ ਹਰ ਸਾਲ ਜਾਂ ਹਰ 6 ਮਹੀਨਿਆਂ ਬਾਅਦ ਆਪਣਾ IP ਆਡਿਟ ਜ਼ਰੂਰ ਕਰੋ ਵੀ ਕੀ ਕੋਈ ਨਵੀਂ ਕ੍ਰੀਏਸ਼ਨ ਆਈ ਹੈ। ਜੇ ਨਵੀਂ ਕ੍ਰੀਏਸ਼ਨ ਆਈ ਹੈ ਤਾਂ ਤੁਸੀਂ ਉਸ ਦਾ IP ਜ਼ਰੂਰ ਰਜਿਸਟਰਡ ਕਰੋ। ਸੋ ਥੈਂਕ ਯੂ ਵੈਰੀ ਮਚ। ਸੋ ਮਾਈ ਲਾਸਟ ਮੈਸੇਜ, ਪ੍ਰੋਟੈਕਟ ਯੂਰ IP ਐਂਡ ਰਿਸਪੈਕਟ ਅਦਰਸ IP। ਸੋ ਥੈਂਕ ਯੂ ਵੈਰੀ ਮਚ। थैंक यू सर, थैंक यू वेरी मच। इन डेप्थ मैं कहूँगा सर ने बहुत ही अच्छे तरीके ਦੇ ਨਾਲ डिटेल ਦੇ ਵਿੱਚ ਆਪਣਾ ਵਿਸ਼ਾ ਜਿਹੜਾ ਨਿਭਾਇਆ। मैं समझदा कि ਜਿਹੜੇ ਵੀ ਸਾਡੇ ਨਾਲ ਅੱਜ ਬਰਡਿੰਗ ਇਨੋਵੇਟਰਸ ਜੁੜੇ ਹੋਏ ਨੇ ਉਹਨਾਂ ਨੇ ਬਹੁਤ ਕੁਝ ਸਿੱਖਿਆ ਹੋਏਗਾ ਸਰ ਕੋਲੋਂ, ਔਰ ਜ਼ਰੂਰ ਜੋ ਹਦਾਇਤਾਂ ਔਰ ਜੋ ਤਰੀਕੇ ਦੇ ਨਾਲ ਤੁਸੀਂ ਸਮਝਾਇਆ ਬੱਚੇ ਉਹਨਾਂ ਨੂੰ ਜ਼ਰੂਰ ਫੋਲੋ ਕਰਨਗੇ। ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਰਿਕੁਐਸਟ ਕਰਾਂਗਾ, ਆਈ ਹੋਪ ਡਾਕਟਰ ਮਿਨੀ ਸਿੰਘ ਸਾਡੇ ਨਾਲ ਬਣੇ ਹੋਏ ਨੇ, ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਉਹ ਯੈਸ ਮੈਮ, ਡਾਕਟਰ ਮਿਨੀ ਸਿੰਘ ਸਾਡੇ ਨਾਲ ਐਸੋਸੀਏਟ ਪ੍ਰੋਫੈਸਰ ਡਿਪਾਰਟਮੈਂਟ ਆਫ ਬਾਇਓਟੈਕਨੋਲੋਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜੁੜੇ ਹੋਏ ਨੇ, ਔਰ ਉਹ ਅਗਲੇ 10 ਮਿੰਟ ਵਾਸਤੇ ਸਾਡੇ ਨਾਲ ਆਪਣਾ ਟੌਪਿਕ ਜਿਹੜਾ ਹੈ ਜਰਨੀ ਆਫ ਇਨਵੈਂਟਰ from lab to market ਸਾਡੇ ਨਾਲ ਡਿਸਕਸ ਕਰਨਗੇ। ਡਾਕਟਰ ਮਿਨੀ ਸਿੰਘ ਪਲੀਜ਼। Thank you very much. At the very outset, I'm grateful to Dr. Nilima Diyara for having me on board. In addition, I'd like to pay my gratitude to Dr. Grover and thank you, Dr. Valla, as well as Akash for hosting the event. I've been asked to speak to you about the journey of an inventor from the lab to the market, and precisely the reason why I'm here today is because we have made some significant efforts as Punjab University team, wherein we've been able to bring out certain technologies from the lab, and today they are available in the market. But this journey was definitely not an easy one, and that is also why I think it has been understood by our government organizations, and that is why I'm here sharing with you what that journey has been. So when I assume that I'm talking to a lot of young population who would want to know what were the challenges. And the first one is not just a challenge, but how you have to reorient your mind as a researcher. Because when we are in the laboratory, we're only talking about research experiments, etc. But when you start talking about product development or new product development, the orientation of the researcher needs to change a little bit. When I say it needs to change a little bit, means we have to understand the vein of the requirement. We have to understand the vein of the industry. We have to understand, first of all, the objective behind which we were carrying out that research at the very outset. If we have started at the very outset thinking about certain products somewhere in the near future, then the orientation begins to change automatically. And it's very interesting that the entire research methodology also begins to change. Unlike the conventional methodology, the research methodology towards product development has a whole new wing to it. I realized this, I'm not saying this just from the books, but I realized this when I was actually doing this in the lab. How we had to understand that, you know, if you're carrying out certain experiments, we have to orient them in a certain manner. Because in the lab, we are very happy doing certain experiments. Our focus when we are doing it entirely in the lab is to publish certain work.
But here the focus cannot be that. It cannot be just limited to publishing your work. Therefore, as I said, the methodology as well as the orientation needs to change. So when I say that, I need to say that I'll take the example of the products that we were developing. So we have to bring the research out at the first step from simply shake flask experiments, simply from beakers into prototypes. So when we say prototypes, you have to start understanding how you would like to visualize your product as. So when you say product, is the first thought in the mind that yes, I'm actually going to be developing a product. The second question that we have to answer, or I'd say even a parallel question even before this that comes, is why are we actually doing it? We can't just set out doing something something for long years. The two technologies that are being spoken about, one technology has taken us 9 years to transfer, and the other has taken 6 years. So it's not an easy task. So if you've done something for 6 years, at the end of it, you want to know what was the purpose, why did you do it? So primarily as a researcher, the purpose is for societal benefit. And that is why we've carried out these works and tried to bring them out into the market. The second thing, and a very important thing, is how much faith do you have in your own technology? I had a lot of faith in my technology. Let me talk to you about the healthy product that we have in the market. Deep down, I had a lot of faith that this is something that the society will require a lot. And because there was traditional knowledge associated with it, but there was a lack of technology association with it. So what I was trying to do was I was trying to bring together technology as well as tradition. So there was no way that we could not have faith on it. There were certain scientific ways to look at it, and there was another way to look at it wherein I was bringing in tradition and technology. I will not get into those details, but that was for another day. But this is the kind of faith that we need to have when we set out to develop something that everybody may be looking out to get into. Now, what's interesting was, I'll just share one incident with you. When I was developing this and I had got the prototype ready, I knew that now we've reached a phase where now we can take the next step and we can set our foot into industrial trials to actually get it out from the lab into the market. I approached the government of Punjab and I requested them for helping me out with industrial trials. So it's very interesting. In the initial phases, they did not have the faith. And in one of the meetings, there were about 6 scientists sitting, and there I was putting forth my case. And one of the gentlemen, one of the senior scientists from a very renowned organization said, "Oh yes, this is golden milk, and golden milk is very popular in the West." And the moment somebody said that, suddenly everybody started accepting what we were doing. Now that's something that we need to change also. We've already done it. We have our traditions with us. We don't need somebody to tell us that it's coming from outside. People have accepted it outside, and that's why India has to accept it. So that was also a very big challenge that I did face. But eventually, when I started carrying the prototypes, I did a lot of technology demonstrations. I used to carry my sample, me along with my team, to every possible place, every possible person. I used to tell them, this is what it looks like, this is how it tastes, this is how it affects. Only then could I start breaking the barrier. But once the barrier was broken, there was no looking back, because once the government was convinced, when I say government, the then Food Commissioner, the Food Safety Commissioner, and also the Secretary Agriculture then, Shrikant Singh Pannu, he was the one who was instrumental in helping us, in helping Punjabi University bring out that technology from lab to the market, because it was through his permissions that I could carry out the industrial trials. And carrying out those industrial trials the first time was actually the moment of truth for my entire research team. Now, this was just about pre-COVID times, and this was again the month of June, July, very hot.
We were all working day and night in the lab to make enough sample to carry out an industrial trial. That itself is a daunting task. You're working with lab scale machines, but you're looking at semi-industrial level of the product. So you have to put in a lot of effort goes into all the youngsters who are sitting there. You have to burn your blood. So it just doesn't come easy. So we did the first industrial trials and they came out very successful. Thereafter, we did a lot of analysis of the feedback we got. We improved the product. And then we did the second industrial trial with the final product. And that is when we got the success. Just then, the lockdowns had begun, and Haldi was, something that everybody was wanting to look at. And we had already advertised our technology on the university website, and there were many takers for it. And it was only during the COVID times, all lockdowns had happened, that people approached the vice chancellor, the IPR cell, they wanted the technology. And that's the time when the IPR cell, that's the time Dr. Sush played a very important role. We were working as a team because I did my job as a scientist, but now it was for the IPR and the technology transfer team to take over the second part, that is how do you transfer the technology. That itself is a whole new ball game altogether. That's something that we could talk to you about together at some other occasion. I will wind up by one very important thing, that whatever this process is, you have to be ready to take some risks. I did. I took some risks in my professional career, and believe me, I have paid a very heavy price for it. But I don't mind it, because at the end of the day, when I see the product reaching out to the people, and especially to the children, when children meet me, they say they really like the Haldi milk product. Otherwise, it's very difficult for children to consume rather bitter tasting Haldi milk product. So at the end of the day, it all comes down to a very happy ending for me. With this, I think I will wind up. It was a short, twist message to all of you, saying that it's difficult, but it's possible, and it's very rewarding as well. With this, I will rest my talk. Thank you very much for having me on board. Thank you, ma'am. Thanks a lot. Thank you very much. I hope ਬੱਚਿਆਂ ਨੇ ਮੈਮ ਦੇ ਐਕਸਪੀਰੀਅੰਸ ਤੋਂ ਜ਼ਰੂਰ ਗੱਲ ਜਿਹੜੀ ਹੈ ਉਹ ਸਿੱਖੀ ਹੋਏਗੀ ਕਿ ਓਬਵੀਅਸਲੀ ਮਿਹਨਤ ਕਰਨ ਤੋਂ ਔਰ ਰਿਸਕ ਲੈਣ ਤੋਂ ਅਸੀਂ ਪਿੱਛੇ ਨਹੀਂ ਹਟਣਾ, ਔਰ ਖਾਸ ਕਰਕੇ ਜਿਹੜਾ ਮੈਮ ਤੁਹਾਡਾ ਇੰਡਸਟਰੀਅਲ ਟ੍ਰਾਇਲ ਦਾ ਪੀਰੀਅਡ ਸੀਗਾ ਉਹ ਰੀਅਲੀ ਬੜਾ ਟਫ ਰਿਹਾ ਹੋਣਾ, ਆਈ ਅੰਡਰਸਟੈਂਡ। ਸੋ ਬੱਚੇ ਵੀ ਜ਼ਰੂਰ ਇਸ ਚੀਜ਼ ਤੋਂ ਜਿਹੜਾ ਆ ਉਹ ਸਿੱਖਣਗੇ ਕਿ ਇੰਡਸਟਰੀਅਲ ਟ੍ਰਾਇਲ ਵਾਸਤੇ ਜੋ ਵੀ ਉਹ ਪ੍ਰੋਡਕਟ ਬਣਾਉਣ ਕਦੀ ਆਪਣੀ ਲਾਈਫ ਦੇ ਵਿੱਚ, ਉਹਦੇ ਵਾਸਤੇ ਉਹਨਾਂ ਨੂੰ ਤਿਆਰ ਰਹਿਣਾ ਚਾਹੀਦਾ। ਥੈਂਕ ਯੂ ਮੈਮ, ਥੈਂਕ ਯੂ ਵੈਰੀ ਮਚ। ਨੈਕਸਟ ਮੈਂ ਰਿਕੁਐਸਟ ਕਰਨਾ ਚਾਹਾਂਗਾ ਮਿਸਟਰ ਚਰਨਜੀਤ ਸਿੰਘ ਜੀ, ਜੋ ਸਾਡੇ ਨਾਲ ਗੱਲ ਸ਼ੇਅਰ ਕਰਨਗੇ ਨੈਕਸਟ 5 ਮਿੰਟਸ ਵਾਸਤੇ, ਜਰਨੀ ਫਰੋਮ ਪ੍ਰੋਜੈਕਟ ਟੂ ਪ੍ਰੋਡਕਟ। ਸ਼੍ਰੀ ਚਰਨਜੀਤ ਸਿੰਘ ਜੀ। ਆਈ ਹੋਪ ਸ਼੍ਰੀ ਚਰਨਜੀਤ ਸਿੰਘ ਜੀ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਨੈਕਸਟ ਮੈਂ ਰਿਕੁਐਸਟ ਕਰਨੀ ਚਾਹਾਂਗਾ ਵੀ ਸਾਈ ਤੇਜਾ ਜੀ ਨੂੰ, ਅਗਰ ਤੁਸੀਂ ਵੀ ਸਾਈ ਤੇਜਾ ਜੀ ਅਗਰ ਤੁਸੀਂ ਮੇਰੀ ਆਵਾਜ਼ ਸੁਣ ਪਾ ਰਹੇ ਹੋ ਤਾਂ ਪਲੀਜ਼ ਨੈਕਸਟ 5 ਮਿੰਟਸ ਵਾਸਤੇ ਤੁਸੀਂ ਆਪਣਾ ਐਕਸਪੀਰੀਅੰਸ ਇਸ ਟੌਪਿਕ ਦੇ ਉੱਪਰ ਸਾਡੇ ਨਾਲ ਜੁੜੇ ਸਰੋਤਿਆਂ ਨਾਲ ਜ਼ਰੂਰ ਡਿਸਕਸ ਕਰੋ ਜੀ। You are mute. Me? Yes. Okay. We can't hear you. We can't hear you. So you are mute, I think. No, he's not mute. I think there is some issue with his earphones. Why don't you disconnect your earphones? We can't hear you. Please disconnect them from your laptop. Then kindly you have to select your microphone in your Zoom audio settings.
मीनवाइल मैं सारे साढ़े ਜਿਹੜੇ ਪਾਰਟਿਸਪੈਂਟਸ ਨੇ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਇਸ ਸੈਸ਼ਨ ਤੋਂ ਬਾਅਦ ਅਸੀਂ ਕੁਐਸਚਨ ਆਨਸਰ ਸੈਸ਼ਨ ਰੱਖਿਆ ਹੋਇਆ। ਸੋ ਤੁਸੀਂ ਜੋ ਵੀ ਕੁਐਸਚਨਸ ਸਾਡੇ ਐਕਸਪਰਟਸ ਨੂੰ ਸਾਡੇ ਸਪੀਕਰਸ ਨੂੰ ਪੁੱਛਣਾ ਚਾਹੁੰਦੇ ਹੋ ਉਹ ਰੈਡੀ ਰੱਖੋ ਸੋ ਦੈਟ ਅਸੀਂ ਬਿਨਾਂ ਕਿਸੇ ਸਮੇਂ ਦੇ ਜਿਹੜੀ ਆ ਵੇਸਟ ਹੋਏ ਅਸੀਂ ਸਵਾਲ ਆਪਣੇ ਜਿਹੜੇ ਰੱਖ ਸਕੀਏ ਤੇ ਉਹਨਾਂ ਦਾ ਸੈਟੀਸਫਾਈਡ ਜਵਾਬ ਜਿਹੜਾ ਆ ਆਪਣੇ ਸਪੀਕਰਸ ਕੋਲ ਲੈ ਸਕੀਏ। ਥੈਂਕ ਯੂ। Please unmute. You are again mute, Mr. Teja. Now please. Yeah. Yes sir, please you start sir please. Yeah, am I audible now? Yes. Yeah, you're audible. Oh, fine. Maybe some technical glitch in my laptop. I just connected through my mobile. So let me introduce myself. I'm Sai Teja from GNA University, former incubator of GNA TBI. So we are having a club here, which is called SCI India Club. So we used to take the projects, we used to run automobile projects here as Society of Automobile Engineers. So we used to deal with the projects of SCI India Baha, SCI India Tifan, ADC Aero Design Challenge and all. So I will share my experience in the projects which we have involved. So basically all the things starts from the team project selection. So while we are selecting the project, we should be capable of all the machinery, whether we are having the machinery, the team, the capabilities, the resources are there or not. We should clearly focus on these things, and then we should decide the event. So after deciding the event, next the step is we should proceed for the Gantt chart. So Gantt chart is a thing which we are scheduling all our daily tasks till from starting to the end of the whole project. It includes each and every small steps which we are doing on daily basis. So by completing it in a progressive way, we just need to complete the whole project till by completing each of the tasks. So then next, after the Gantt chart, the team formation. So the team has to be formed based on the team selection and the department and the expertise they are having in each and individual department matters a lot. So while selecting the team, what we do is like we used to conduct the test on test the skills of the students or the expertise of the students on the particular department, whether they're having a proper knowledge on the particular department or not. So based on that, we'll do the team selection. After that, the department formation, or based on the skills which we have told earlier, we'll do the department distribution. Then after that, we'll go for static documentation, which require designing, analysis, and repeat of the modes, and we need to follow some rules and regulations of the rule books. What should be done, what should be included, what are the parameters to be followed. Everything we should follow in that process. So after completing this process, we'll go to the next step is the material procurement for the design, the production of the product. So while doing material procurement, we'll search for the vendors offline and online. We'll test the materials, samples and all. We'll check the material strength, quality and all. So based on that, we'll do the material procurement, and after that, we'll go for the production. So while doing the production, we might face many difficulties like any shortage of the material, any waste of the material, or some kind of machining malfunctioning might happen. All these factors might include. And also after the production, we'll go for the trial phase or the testing phase.
where the final project is done, and we need to test the product till we get the efficient result. So while testing the product, we'll do the improvisation and modification in that product. So if we need the particular result, like if we are achieving a particular result or a particular aim of the project, till then we need to go for the modification and improvisation. So we need to follow all the parameters from starting to ending, and also we should not like there is a design patent for it, we should not cross any design patent, or we should not carry a So, Hello. so are you, is Mr. Teja done? मैम वो डिस्कनेक्ट हो गए हैं आई थिंक दोबारा से. Okay. उनको कोई connectivity issue ही आ रहा है. And let's ask Mr. Charanjit Singh if he's there. I don't know. I also can't see him. So maybe. I don't think, ma'am, he is there yet, ma'am. So then we have two other speakers. We can, they can ask questions if they like, but let's see. Students, you may ask questions if you have. Our speakers are very much there. Or if Divya Kaushik You can raise your hand. from Yes. Patent Information Center, if you would like to say a few words, Divya. A very good evening to everyone, and thank you so much, ma'am. You have been a true mentor to all of us, and today having this event in collaboration with Science and Technology Council. So we hereby are approaching towards the end of World IP Day celebration at Science City. So the program, I have been hearing all the speakers, and it was really overwhelming to hear about the real stories of how the innovations have really gone out of the labs and the efforts the inventors have actually put in to support their research and eventually keeping faith in the technology they have developed, taking it to the right stakeholders, and eventually landing up to the market. So it has been really, I'll say, it has been a experience of sharing all these things with the participants worth in the evening session today. I really thank the organizers to have such a wonderful discussions today, and probably it's like just the beginning. We can have many more sessions at different levels. It's not only for the school and the engineering colleges, but probably the local industry people, the MSME people. If we can just connect with all the stakeholder members of the innovation ecosystem, we could really bring out the change that we all vision for. And of course, last before I give back the platform to Bhala sir, so it is overwhelming to have all my mentors today. Dr. Mini Singh, Dr. Sush, you, it has been like you have been grooming us all to eventually support our state's ecosystem on innovation. And with that, I thank everyone today who has attended the program. And I really wish everyone is taking home a message to be more innovative, to contribute to the ecosystem, to our state, and eventually to our country for becoming Atmanirbhar. Thank you so much, ma'am. Thank you, ma'am. Thanks a lot. Thanks a lot. ਇਸ ਤੋਂ ਪਹਿਲਾਂ ਕਿ ਅੱਜ ਦਾ ਜਿਹੜਾ ਰਿਜ਼ਲਟ ਹੈ ਅਸੀਂ ਉਹਦੀ ਡਿਕਲੇਰੇਸ਼ਨ ਵੀ ਕਰਨੀ ਹੈ। ਪੋਸਟਰ ਮੇਕਿੰਗ ਕੰਪੀਟੀਸ਼ਨ ਹੋਇਆ ਸੀਗਾ ਅੱਜ ਦੇ ਇਵੈਂਟ ਦੇ ਵਿੱਚ। ਅਗਰ ਕਿਸੇ ਬੱਚੇ ਨੇ ਕੋਈ ਵੀ ਕੁਐਰੀ ਕਰਨੀ ਹੈ ਉਹ ਪਲੀਜ਼ ਆਪਣਾ ਜਿਹੜਾ ਹੈਂਡ ਰੇਜ਼ ਕਰ ਸਕਦਾ ਔਰ ਚੈਟ ਬਾਕਸ ਵਿੱਚ ਵੀ ਲਿਖ ਸਕਦਾ ਸਾਨੂੰ, ਸੋ ਦੈਟ ਅਸੀਂ ਜਿਹੜੀ ਹੈ ਉਹ ਕੁਐਰੀ ਆਪਣੇ ਸਪੀਕਰਸ ਨੂੰ ਜਿਹੜੀ ਆ ਉਹ ਦੇ ਸਕੀਏ।
Akash, there is one query from Vishal. Vishal Sharma has query. Yes, sir. Vishal, you may ask, please. विशाल, आवाज आ रही है मेरी? सवाल पूछो अपना। Anybody else? किसी और ने कोई सवाल पूछना तो? विशाल नो साउंड दा इशू आ गया है। मैं रिजल्ट अनाउंस करना फिर मैम, अगर क्वेश्चन कोई नहीं है जी इशू से। जी मैम, थैंक यू। सो वर्ल्ड इंटेलेक्चुअल प्रॉपर्टी डे ਦੇ ਉੱਪਰ पोस्टर मेकिंग कंपटीशन ਜਿਹੜਾ ਹੈ ਉਹ ਕਰਵਾਇਆ ਗਿਆ ਸੀ। ਉਹਦੇ ਤਹਿਤ ਐਪਰੀਸੀਏਸ਼ਨ ਜੋ ਹੈ ਉਹ ਮੈਂ ਪਹਿਲਾਂ ਅਨਾਉਂਸ ਕਰਨੀ ਚਾਹਾਂਗਾ। ਜਸਮੀਨ ਕੌਰ, ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ, ਐਪਰੀਸੀਏਸ਼ਨ ਜਾ ਰਿਹਾ 3rd ਇਹਨਾਂ ਨੂੰ। अगर जसमीन वो कौर, I इतने repeat, बैठे है, अगर वो इतने बैठे है तो प्लीज आस्क देम टू switch on their video. If any of the winners is Yes, sitting, please. Winners, if you are very much there, please switch on your video. The 3rd appreciation goes to Jasmeen Kaur from Desh Bhagat University, Mandi Gobindgarh. I repeat, Jasmeen Kaur, 3rd appreciation, Desh Bhagat University, Mandi Gobindgarh. I can't Second see. appreciation is, Yeah, please go ahead. I can't see her. second appreciation is to Ginny from Government College of Business and Commerce Administration, Chandigarh. Second appreciation goes to Ginny from Government College of Business and Commerce Administration, Chandigarh. I repeat, second appreciation, Ginny from Government College of Business and Commerce Administration, Chandigarh. I can First see appreciation she's logged goes in. to, sorry ma'am. I can see she's there, but she's not switching on the video. Anyway, Okay. First appreciation goes to Jaspreet Kaur from Desh Bhagat University, Mandi Gobindgarh. First appreciation goes to Jaspreet Kaur from Desh Bhagat University, Mandi Gobindgarh. ਬੱਚੇ ਅਗਰ ਤੁਸੀਂ ਆਨਲਾਈਨ ਸਾਡੇ ਨਾਲ ਜੁੜੇ ਹੋਏ ਹੋ, ਪਲੀਜ਼ ਆਪਣੇ ਵੀਡੀਓਜ਼ ਔਨ ਕਰ ਲਓ। Now, 3rd prize goes to Komal Kaur from Shri LBS Arya College, Barnala. 3rd prize goes to Komal Kaur, Shri LBS Arya College, Barnala. Second prize goes to Simranpreet Kaur, College of Horticulture and Forestry, Punjab Agriculture University, Ludhiana. I repeat, Simranpreet Kaur, College of Horticulture and Forestry, PAU, Ludhiana. And first prize goes to Manpreet Kaur, College of Agriculture, PAU, Ludhiana. I repeat, first prize in poster making competition goes to Manpreet Kaur, College of Agriculture, Punjab Agriculture University, Ludhiana. So congratulations all the winners. To all the winners. Now I would request Dr. Palla to deliver vote of thanks. Thank you, Kashi. I'm thankful to our resource persons, firstly to Dr. Balwinder Singh Soch for his knowledgeable talk on basics of IPR for budding innovators, and experience sharing by the research inventors, Dr. Mini Singh and Mr. Teja with the participants. I'm thankful to the Patent Information Center
and Technology Innovation Support Center of Punjab State Council for Science and Technology for their financial support. I am thankful to Director General and Director Science City for their valuable guidance and support. I am thankful to all the participants for their active participation in the event. I am thankful to the media for the coverage of the event. I am thankful to my staff members for their efforts to make this webinar successful. Thank you all. Thank you, sir. Thank you very much. Thank you very much, everybody. Thank you, Thank you, ma'am. Balwinder. Thank you. It's a pleasure. Thank you, Min. Thank you, sir.